ਆਸਾ। ਮਹਲਾ ਚੌਥਾ। ਗੁਰਮੁਖ ਢੂੰਡ ਢੂੰਡਿੰਦਿਆਂ ਹਰ ਸੱਜਣ ਲੱਗਾ ਰਾਮ ਰਾਜੇ। ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਦਾ। ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿਦਾ। ਦੁਰਭਾਗ ਵੱਡੇ ਹਰ ਪਾਇਆ ਨਾਨਕ ਰਸ ਗੁਧਾ ਰਸ ਗੁਧਾ। ਸ਼ਲੋਕ ਮਹਿਲਾ ਪਹਿਲਾ। ਤੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਬੈ ਸੰਤਰ ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਰ। ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਮਹਲਾ ਪਹਿਲਾ। ਵਾਂਚ ਲੈ ਨਚਨ ਗੁਰ ਪੈਰ ਹਲਾਨ ਫਿਰ ਸਿਰ। ਉਡ ਉਡ ਰਾਵਾ ਝੱਟ ਪਾਏ ਵੇਖੈ ਲੋਕ ਹਸੇ ਕਰ ਜਾਏ। ਰੋਟੀਆਂ ਕਾਰਨ ਪੂਰੇ ਤਾ ਆਪ ਛਾੜੇ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ। ਰਾਜੇ ਰਾਮ ਨੇ ਪਾਉ ਨਿਰੰਕਾਰ ਸਤਨਾਮ। ਜਾ ਕਾ ਕੀਆ ਸਭ ਜਹਾਂ ਸੇਵਕ ਸੇਵੈ ਕਰਮ ਚੜਾਓ। ਪਿੰਨੀ ਰਹਿ ਜਿਨਾ ਮਨ ਚਾਓ। ਸਿੱਖੀ ਸਿੱਖਿਆ ਗੁਰ ਵਿਚਾਰ। ਨਦਰੀ ਕਰਮ ਲਗਾਏ ਪਾਰ। ਕੋਲੂ ਚਰਖਾ ਚੱਕੀ ਚੱਕ ਫਲਵਰਲੇ ਬਤਨੰਤ। ਲਾਟੂ ਮਧਾਣੀਆਂ ਨਗਾਹ ਪੰਖੀ ਪਾਉਂਦੀਆਂ ਲੈ ਨਾ ਸਾ। ਸੁਆ ਝਾੜ ਪਵਾਈ ਹੈ ਜਨ ਨਾਨਕ ਭੰਦਿਆਂ ਗਨਤ ਨਾਮ। ਬੰਦਨ ਬੰਦ ਭਵਾਏ ਸੋਏ ਪੈ ਕਰਤ ਨੱਚੇ ਸਭ ਕੋਏ। ਨੱਚ ਨੱਚ ਹਾਸੇ ਚਲੇ ਸੇ ਰੋਏ। ਉੱਡਣਾ ਜਾਹੀ ਸਦਨਾ ਹੋਏ। ਨੱਚਨ ਕੁੱਦਨ ਮਨ ਕਾ ਚਾਓ। ਨਾਨਕ ਜਿਨ ਮਨ ਭਾਉ ਤੇ ਨਾ ਮਨ ਭਾਉ। ਪੌੜੀ ਨਾ ਤੇਰਾ ਨਿਰੰਕਾਰ ਹੈ। ਨਾ ਲਿਐ ਨਰਕ ਨ ਜਾਈਐ। ਜੀਉ ਪਿੰਡ ਸਭ ਦਿਸਦਾ। ਦੇਖਾ ਜੈ ਆਖ ਗਵਾਈ। ਜੇ ਲੋੜੇ ਚੰਗਾ ਆਪਣਾ ਕਰ ਪੁੰਨ ਹੋ ਨੀਚ ਸਦਾਈਐ। ਜੇ ਜਰਵਾਨਾ ਪਰ ਹਰੈ ਜਰ ਵੇਸ ਰੇਤੀ ਆਈਐ। ਕੋਰ ਹੈ ਨਾ ਪ੍ਰਿਯ ਪਾਈਐ ਨਾ ਪ੍ਰਿਯ ਪਾਈਐ। ਸ਼੍ਰੀ ਪੌੜੀ ਨਾਉ ਤੇਰਾ ਨਿਰੰਕਾਰ ਹੈ। ਨਾਏ ਲਈਏ ਨਰਕ ਨ ਜਾਈਐ। ਜੀਉ ਪਿੰਡ ਦਾ ਤੇਦਾ ਦੇਖਾ ਜੇ ਆਗ ਗਵਾਈਐ। ਜੇ ਲੋੜ ਚੰਗਾ ਆਪਣਾ ਕਰ ਪੁਨੋ ਨਿਛਦਾਈਐ। ਜੇ ਜਰਵਾਣਾ ਪਰ ਹਰ ਜਰਵੇਸ਼ ਕ੍ਰੇਤੀ ਆਈਐ। ਕੌਰੇ ਨਾ ਪ੍ਰਿਯ ਪਾਈਐ ਕੌਰੇ ਨਾ ਪ੍ਰਿਯ ਪਾਈਐ। ਪੰਥ ਦਸਾਵਾ ਨਿਤ ਖੜੀ। ਪੰਥ ਦਸਾਵਾ ਨਿਤ ਖੜੀ। ਮੁੰਦ ਜੋਬਨ ਬਾਲੀ ਰਾਮ ਰਾਜੇ। ਹਰ ਹਰ ਨਾਮ ਚਿਤਾਏ ਗੁਰ। ਹਰ ਮਾਰਗ ਚਾਲੀ। ਮੇਰਾ ਮਨ ਤਨ ਨਾਮ ਆਧਾਰ ਹੈ। ਹਾਂ ਮੈਂ ਬਿਖ ਜਾਲੀ। ਜਨ ਨਾਨਕ ਸਤ ਗੁਰ ਮੇਲ ਹਰ। ਹਰ ਮਿਲਿਆ ਬਨ ਵਾਲੀ ਮਿਲਿਆ ਬਨ ਵਾਲੀ। ਸ਼ਲੋਕ ਮਹਿਲਾ ਪਹਿਲਾ। ਮੁਸਲਮਾਨਾ
सिफ्त सरियत पढ़ पढ़ करे विचार बंदे से जे पवे विच बंदी वेखण को दीदार हिंदू सला ही सला दर्शन रूपी अपार तीरथ ना वैरचा पूजा गरवास भयकार जोगी सुन्नत यावन जेते अलख नाम करतार सूखम मूरत नाम निरंजन काया का आकार सत्यामन संतोख बुझै देने के विचार दे दे मंगे सहसा गुणा सोभ करे संसार चोरा जारा ते कुड़ियारा खारा बावेकार एक होंदा खाए चले थाओ तना भी काई का जल तल जिया पुरिया लोवा कराकार ओए जे आखे सो तू है जाने तिना भी तेरी सार नानक भगता बुख सलान सच नाम आधार सदानंद रहे दिन राती गुणवंतियां पाछार महला पहला मिट्टी मुसलमान की पई घुमिया कड़ भांडे टाकियां जल्दी करे पुकार जल जल रोम बपड़ी चढ़ चढ़ महंगया नानक जिन करते कारण किया सो जाने करतार पौड़ी बिन सतगुर किन्नै न पायो बिन सतगुर किन्नै न पाया सतगुर विच आप रखियो कर प्रगट आख सुनाया सतगुर मिलिए सदा मुकत है जिन विच हो मोह चुकाया उत्तम विचार है जिन सच्चे सोच दिलाया जग जीवन दात पाया श्री पौड़ी बिन सतगुर किने ना पायो बिन सतगुर किने ना पाया सतगुर विचार रखें खै प्रगट आग सुनाया सतगुर मिले सदा मुकत जिन विचों मोह चुकाया उत्तम है विचार जिन सच्चे सच लाया जग जीवन दाता पाया जग जीवन दाता पाया गुरमुख प्यारे आए मिल मचरी विछुने राम राजे मेरा मन तन बहुत बैराग्या हर नैन रस पिने मैं हर प्रभ प्यारा दस गुर मिल हर मन मन हाँ मूर्ख कर लाइया नानक हर कमे हर कमे सलो महला पहला हों विच आया हों विच गया हों विच जम्मिया हों विच मुआ हों विच दिता हों विच लिया हों विच खट्टिया हों विच गया हों विच सच्चार कूड़ियार हों विच पाप पुन विचार हों विच नरक सुरग अवतार हों विच हसै हों विच रोवै हों विच भरियै हों विच धोवै हों विच जाति जिनसी खोवै हों विच मूरख हों विच सियाणा मोख मुकति सार न जाना हों विच माया हों विच छाया हों मैं कर कर जंती उपाया हों मैं बुझै तां दर सूझै ज्ञान विहोणा गद गद लूझै ना देखो किवें लिखिया लेख जिहा वेखै तिहा वेख महला दूजा हम एहा जात है हम कर्म कमा है हम एही बंधना फिर जोनी पाहे हम किथो उपजे कित संजम जाए हम एहो हुक्म है बैकत फिरो हम दीर्घ रोग है दारू पीस माहे कृपा करहे दे अपनी ता गुर का शब्द कमाए
ਕਹੈ ਸੁਨੋ ਜਨੋ, ਇਤ ਸੰਜਮ ਦੁਖ ਜਾਏ ਪੌੜੀ ਸੇਵ ਕੀਤੀ ਸੰਤੋਖ। ਜਿਨ ਸਚੋ ਸੱਚ ਧਿਆਇਆ ਓਨੀ ਮੰਦੇ ਪੈਰ ਨ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ ਓਨੀ ਦੁਨੀਆ ਤੋੜੇ ਬੰਧਨਾ। ਅਨ ਪਾਣੀ ਥੋੜਾ ਖਾਇਆ ਬਖਸ਼ਿਸ਼ੀ ਅਗਲਾ, ਨਿਤ ਦੇਵੈ ਚੜ੍ਹੈ ਸਵਾਇਆ। ਵਡਿਆਈ ਵੱਡਾ ਪਾਇਆ, ਵੱਡਾ ਪਾਇਆ ਸ੍ਰੀ ਵਾਹਿਗੁਰੂ। ਪੌੜੀ ਸੇਵ ਕੀਤੀ ਸੰਤੋਖ, ਜਿਨ ਸੱਚੋ ਸਤਿ ਆਇਆ, ਉਨੀ ਮੰਦੇ ਪੈਰ ਨਾ ਰੱਖ ਕੇ ਸੁਕ੍ਰਿਤਮ ਕਮਾਇਆ। ਉਨੀ ਦੁਨੀਆ ਤੋੜੇ ਬੰਧਨਾਂ, ਨ ਪਾਣੀ ਥੋੜਾ ਖਾਇਆ। ਤੂੰ ਬਖਸ਼ਿਸ਼ੀ ਅਗਲਾ, ਨਿਤ ਦੇਵ ਜਿਹੜੇ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਗੁਰ ਅੰਮ੍ਰਿਤ ਪਿੰਨੀ ਦੇਹੋਰੀ, ਗੁਰ ਅੰਮ੍ਰਿਤ ਪਿੰਨੀ ਦੇਹੋਰੀ। ਅੰਮ੍ਰਿਤ ਬੁਰਕੇ ਰਾਮ ਰਾਜੇ, ਜਿਨਾ ਗੁਰ ਬਾਣੀ ਮਨ ਪਾਈਆ। ਅੰਮ੍ਰਿਤ ਛਕ ਛਕੇ ਗੁਰ ਤੁਖੈ ਹਰ ਪਾਇਆ। ਚੁਕੇ ਤਕ ਤਕੇ ਹਰ ਜਨ ਹਰ ਹਰ ਹੋਇਆ। ਨਾਨਕ ਹਰ ਇਕੇ ਹਰ ਇਕੇ। ਸਲੋਕ ਮਹਿਲਾ ਪਹਿਲਾ। ਪੁਰਖਾਂ ਬਿਰਖਾ ਤੀਰਥਾਂ ਤੱਟਾਂ ਮੇਘਾਂ ਖੇਤਾਂ, ਦੀਪਾ ਲੋਵਾ ਮੰਡਲਾ, ਖੰਡਾ ਵਰਬੰਡਾ ਡਜੇ ਰਜਤ ਗੁਜਾ। ਖਾਣੀ ਸਹਿਤ ਜਾਣ ਸੋ ਮਿਤ ਜਾਣੈ ਨਾਨਕਾ, ਸਰਾ ਮੇਰਾ ਜਨਤਾ। ਨਾਨਕ ਜੰਤ ਪਾਏ ਕੈ ਸੰਭਾਲੇ ਸਭਨਾ। ਜਿਨ ਕਰਤੈ ਕਰਣਾ ਕੀਆ, ਚਿੰਤਾ ਵੀ ਕਰਨੀ ਤਾ। ਸੋ ਕਰਤਾ ਚਿੰਤਾ ਕਰੇ, ਜਿਨ ਉਪਾਇਆ ਜਗ। ਤਿਸ ਜੋ ਹਾਰੀ ਸਵਸਤ ਤਿਸ, ਤਿਸ ਦੀ ਬਾਣ ਭਗ। ਨਾਨਕ ਸੱਚੇ ਨਾਮ ਬਿਨ ਕਿਆ ਟਿਕਾ, ਕਿਆ ਤਗੂ ਮਹਿਲਾ ਪਹਿਲਾ। ਲਖ ਨਕੀਆਂ ਚੰਗਿਆਈਆਂ, ਲਖ ਪੁੰਨਾ ਪਰਵਾਨ। ਲਖ ਤਪੋ ਪਰ ਤੀਰਥਾਂ ਸਹਿਜ ਜੋਗ ਬੇਬਾਨ। ਲਖ ਸੁਰਤਨ ਸੰਗਰਾਮ, ਰਣ ਮੈਂ ਛੁਟ ਹੈ ਪ੍ਰਾਨ। ਲਖ ਸੁਰਤੀ ਲਖ ਗਿਆਨ ਗਿਆਨ, ਪੜੀਏ ਪਾਠ ਪੁਰਾਣ। ਜਿਨ ਕਰਤੇ ਕਰਨਾ ਕੀਆ, ਲਿਖਿਆ ਵਨ ਜਾਨ। ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸਾਨ। ਪੌੜੀ ਸੱਚਾ ਸਾਹਿਬ ਇੱਕ ਦੂਜਨ ਸੱਚੋ ਸੱਚ ਵਰਤਾਇਆ। ਜਿਸ ਤੋਂ ਦੇ ਤਿਸ ਮਿਲੇ ਸੱਚ ਕਾ, ਤਿਨੀ ਸੱਚ ਕਮਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਕਾਹੇ ਆਇਆ ਸ੍ਰੀ ਵਾਹਿਗੁਰੂ। ਪੌੜੀ ਸੱਚਾ ਸਾਹਿਬ ਏਕ ਤੋ, ਜਿਨ ਸੱਚੋ ਸਤ ਵਰਤਾਇਆ। ਜਿਸ ਤੂੰ ਦੇ ਤਿਸ ਮਿਲ ਸਤਾ, ਤਿਨੀ ਸੱਚ ਕਮਾਇਆ। ਸਤਿਗੁਰ ਮਿਲੇ ਸਤ ਪਾਇਆ, ਜਿਨ ਕੈ ਹਿਰਦੈ ਸਤ ਵਸਾਇਆ। ਮੂਰਖ ਸਤ ਨਾ ਜਾਣੀ, ਮਨ ਮੁਖੀ ਜਨਮ ਗਵਾਇਆ। ਵਿਦ ਦੁਨੀਆ ਕਾ ਆਇਆ, ਵਿਦ ਦੁਨੀਆ ਕਾ ਆਇਆ।
ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਧਾਰਾ, ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਦੋਰਾ, ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਮਨ ਰੇ ਛਾੜ ਭਰਮ ਪ੍ਰਗਟ ਹੋਏ ਨਾਚੋ, ਆ ਮਾਇਆ ਕੇ ਡਾਂਡੇ। ਮਨ ਰੇ ਛਾੜ ਭਰਮ ਪ੍ਰਗਟ ਹੋਏ ਨਾਚੋ, ਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰ ਪੈ, ਸਤਿਕ ਸਾਤੇ ਪਾਣੇ। ਸੂਰ ਕੇ ਸਨਮੁਖ ਰਨ ਤੇ ਡਰ ਪੈ, ਸਤਿਕ ਸਾਤੇ ਪਾਣੇ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਦੋਰਾ, ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਧਾਰਾ, ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਕਾਮ ਕ੍ਰੋਧ ਮਾਇਆ ਕੇ ਲੀਨੇ, ਆਬਿਦ ਜਗਤ ਬਿਗੂਤਾ, ਆਬਿਦ ਜਗਤ ਬਿਗੂਤਾ। ਕਾਮ ਕ੍ਰੋਧ ਮਾਇਆ ਕੇ ਲੀਨੇ, ਆਬਿਦ ਜਗਤ ਬਿਗੂਤਾ। ਆਬਿਦ ਜਗਤ ਬਿਗੂਤਾ। ਕਹਿ ਕਬੀਰ ਰਾਜਾ ਰਾਮ ਨ ਛੋਡੋ,
ਸਗਲ ਉੱਚ ਤੇ ਉੱਚਾ, ਸਗਲ ਉੱਚ ਤੇ ਉੱਚਾ। ਕਹਿ ਕਬੀਰ ਰਾਜਾ ਰਾਮ ਨਾ ਛੋਡੋ, ਸਗਲ ਉੱਚ ਤੇ ਉੱਚਾ, ਸਗਲ ਉੱਚ ਤੇ ਉੱਚਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਦੋਰਾ, ਡਗਮਗ ਛਾੜ ਦੇ ਮਨ ਬੋਰਾ, ਛਾੜ ਦੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਦੋਰਾ, ਡਗਮਗ ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ। ਡਗਮਗ ਡਗਮਗ ਛਾੜ ਰੇ ਮਨ ਬੋਰਾ, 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 ਛਾੜ ਰੇ ਮਨ ਬੋਰਾ। ਆਸਾ ਮਹਲਾ ਚੌਥਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ ਰਾਮ ਰਾਜੇ, ਗੁਰ ਸਤਿਗੁਰ ਸੱਚਾ ਸ਼ਾਹ ਹੈ। ਸਿੱਖ ਦੇ ਹਰ ਰਾਸੇ, ਤਨ ਤਨ ਵਣਜਾਰਾ ਵਣਜ ਹੈ, ਗੁਰ ਸ਼ਾਸ ਬਾਸੇ। ਜਨ ਨਾਨਕ ਗੁਰਤ ਨੀ ਪਾਇਆ, ਜਿਨ ਤੁਰ ਲਿਖਤ ਨੀ ਲਾਟ ਲਿਖਾਸੇ, ਲਿਖਾ। ਸਲੋਕ ਮਹਿਲਾ ਪਹਿਲਾ। ਪਲ ਪਲ ਗੱਡੀ ਲੱਦੀਆਂ, ਪਲ ਪਲ ਭਰੀਆਂ ਸਾਥ, ਪਲ ਪਲ ਬੇੜੀ ਪਾਈਐ, ਪਲ ਪਲ ਗੱਡੀਆਂ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲਿਖੈ ਇੱਕ ਗੱਲ, ਹੋਰ ਹੋ ਮੈਂ ਝਕਣਾ ਚਾਖ। ਮਹਲਾ ਪਹਿਲਾ। ਲਿਖ ਲਿਖ ਪੜਿਆ ਤਿਤ ਕੜਿਆ, ਬਹੁ ਤੀਰਥ ਭਵਿਆ ਤੇ ਤੋ ਲਵਿਆ। ਬਹੁ ਭੇਖ ਕੀਆ ਦੇਹੀ ਦੁਖ ਦਿਆ, ਸੌਵੇ ਜੀਆ ਆਪਣਾ ਕੀਆ। ਅਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ। ਬਸਤਰ ਨਾ ਪਹਿਰੇ ਐਨਸ ਕਹਿਰੇ, ਮੋਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ। ਪਾਗੋ ਪੈਤਾਨਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰਛਾਈ ਪਾਈ। ਮੂਰਖ ਅੰਧੇ ਪਤ ਗਵਾਈ, ਵਿਨ ਨਾਮੈ ਕਿਛ ਥਾਏ ਨਾ ਪਾਈ। ਰਹੇ ਬਿਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੈ ਸੋ ਸੁਖ ਪਾਏ, ਹਰਿ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ, ਆਸ ਅੰਦੇਸ ਤੇ ਨਹਿ ਕੇਵਲ। ਹਉਮੈ ਸ਼ਬਦ ਜਲਾਏ, ਪੌੜੀ ਭਗਤ ਤੇਰੇ ਮਨ ਪਾਵਦੇ। ਦਰ ਸੋਹਨ ਕੀਰਤ ਗਾਵਦੇ, ਨਾਨਕ ਕਰਮਾ ਬਾਹਰੇ। ਦਰ ਢੋ ਨਾ ਲਹਿਣੀ ਕਾਮਦੇ, ਇੱਕ ਮੋਹ ਨ ਬੂਝਣ ਆਪਣਾ। ਅਨਹੋਦਾ ਆਪ ਬਣਾਏ ਦੇ, ਹਉ ਢਾਡੀ ਕਾ ਨਿਜ ਜਾ। ਹੋਰ ਉੱਤਮ
ਆਤਮ ਜਾਤ ਸਦਾਇਂਦੇ ਤਿਨ ਮੰਗਾ ਜੇ ਤੁਝ ਤੇ ਆਂਦੇ ਤੁਝ ਤੇ ਆਂਦੇ ਸ੍ਰੀ ਵਾਹਿਗੁਰੂ। ਪੌੜੀ ਭਗਤ ਰੇ ਮਨ ਪਾਉਂਦੇ ਦਰਸ਼ਨ ਕੀਰਤ ਗਾਉਂਦੇ ਨਾਨਕ ਕਰਮਾ ਬਰਦ ਟੋਨਾ ਲੈ ਨੀਤਾ ਹੁੰਦੇ ਇੱਕ ਮੁੱਲਾ ਬੁਝੜਾ ਬਣਾਉਂਦਾ ਆਪ ਬਣਾਉਂਦੇ ਉਹ ਢਾਡੀ ਕਾ ਨੀਤ ਜਾਤ ਜਸ ਦਾਇਂਦੇ ਤਿਨ ਮੰਗਾ ਜੇ ਤੁ ਤੇ ਆਂਦੇ ਤਿਨ ਮੰਗਾ ਜੇ ਤੁ ਤੇ ਆਂਦੇ ਸੱਚ ਸ਼ਾਹ ਮਾ ਤੂੰ ਧਣੀ ਸੱਚ ਸ਼ਾਹ ਮਾਰਾ ਤੂੰ ਧਣੀ ਸਭ ਜਗਤ ਬਣਜਾਰਾ ਰਾਮ ਰਾਜੇ ਸਭ ਪਾਂਡੇ ਤੁਦੇ ਸਾਜਿਆ ਵਿੱਚ ਵਸਤ ਹਰ ਖਾਰਾ ਜੋ ਭਾਵੇਂ ਪਾਂਡੇ ਵਿੱਚ ਵਸਤ ਸਾ ਨਿਕਲੇ ਕਿਆ ਕੋਈ ਕਰੇ ਵਿਚਾਰਾ ਜਨ ਨਾਨਕ ਕੋ ਹਰ ਬਖਸ਼ਿਆ ਹਰ ਭਗਤ ਭੰਡਾਰਾ ਭਗਤ ਭੰਡਾਰਾ। ਸਲੋਕ ਮਹਿਲਾ ਪਹਿਲਾ। ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ ਕੂੜ ਸੋਇਨਾ ਕੂੜ ਰੂਪਾ ਕੂੜ ਬੈਨਣਹਾਰ ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ ਕੂੜ ਮੀਆਂ ਕੂੜ ਬੀਬੀ ਖਪ ਹੋਏ ਖਾਰ ਕੂੜ ਕੁੜੇ ਨੇ ਹੋ ਲੱਗਾ ਵਿਸਰਿਆ ਕਰਤਾਰ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂ ਨਾਨਕ ਵਖਾਣੇ ਬੇਨਤੀ ਤੁਧ ਬਾਜ ਕੂੜੋ ਕੂੜ ਮਹਿਲਾ ਪਹਿਲਾ। ਸੱਚ ਤਾਂ ਪਰ ਜਾਣੀਐ ਜਰ ਦੇ ਸੱਚਾ ਹੋਵੇ ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਦੋਏ ਸੱਚ ਤਾਂ ਪਰ ਜਾਣੀਐ ਜਾ ਸੱਚ ਕਰੇ ਪਿਆਰ ਨਾਉ ਸੁਣ ਮਨ ਰਹਸਿਐ ਤਾ ਪਾਏ ਮੋਖ ਦੁਆਰ ਸੱਚ ਤਾਂ ਪਰ ਜਾਣੀਐ ਜਾ ਜੁਗਤ ਜਾਣੇ ਜੀਓ ਧਰਤ ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਓ ਸੱਚ ਤਾਂ ਪਰ ਜਾਣੀਐ ਜਾ ਸਿੱਖ ਸੱਚੀ ਲੈ ਦਇਆ ਜਾਣੇ ਜੀ ਕੀ ਕਿਛ ਗੁਣ ਦਾਨ ਕਰੇ ਸੱਚ ਤਾਂ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ ਸਤਿਗੁਰੂ ਨੂੰ ਪੁੱਛ ਕੇ ਬੈਰਹਿ ਕਰੇ ਨਿਵਾਸ ਸੱਚ ਸਭ ਨਾ ਹੋਏ ਦਾਰੂ ਪਾਪ ਕੱਢੇ ਤੋਏ ਨਾਨਕ ਵਖਾਣ ਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ ਦਾਨ ਮਹੀਂਦਾ ਤਲੀਖਾ ਜੇ ਮਿਲੇ ਤਾਂ ਮਸਤਕ ਲਾਈਏ ਥੋੜਾ ਲਾਲਚ ਛੱਡੀਏ ਓ ਇੱਕ ਮਨ ਅਲਖ ਦਿਆਈਏ ਫਲ ਦੇਵੇ ਹੋ ਪਾਈਐ ਜਿਵੇਂ ਹੀ ਕਾਰ ਕਮਾਈਐ ਜੇ ਹੋਵੇ ਪੁਰਬ ਲਿਖਿਆ ਤਾਂ ਦੂਰ ਕਿਨਾ ਦੀ ਪਾਈਐ ਮਤ ਥੋੜੀ ਸੇਵ ਗਵਾਈਐ ਸ੍ਰੀ ਵਾਹਿਗੁਰੂ। ਪੌੜੀ ਦਾਨ ਮਹਿੰਡਾ ਤਲਿਕਾ ਜੇ ਮਿਲੇ ਤਾਂ ਮਸਤਕ ਲਾਈਐ ਕੂੜਾ ਲਾਲਾ ਛੱਡੀਐ ਹੋਈ ਕਮਲਕਤੀ ਆਈਐ ਫਲ ਤੇ ਪਾਈ ਜੇ ਵੀ ਕਰ ਕਮਾਈਐ ਜੇ ਹੋਵੇ ਪੁਰ ਲਿਖਿਆ ਤਾ ਤੁਕਤ ਨਾ ਦੀ ਪਾਈਐ ਮਤ ਥੋੜੀ ਸੇਵ ਗਵਾਈਐ ਮਤ ਥੋੜੀ ਸੇਵ ਗਵਾਈਐ। ਹਮ ਕਿਆ ਗੁਣ ਤੇਰੇ ਵਿਥਰ ਸੁਆਮੀ ਤੂੰ ਅਪਰਿਆ ਪਰੋ ਰਾਮ ਰਾਜੇ ਹਰ ਨਾਮ ਸਲਾਹੇ ਦਿਨ ਰਾਤ ਇਹ ਆਸ ਹਮ ਮੂਰਖ ਕਿਛੂ ਨ ਜਾਣਹਾ ਜਿਵ ਪਾਵੇ ਪਾਰੋ ਜਨ ਨਾਨਕ ਹਰ ਕਾ ਦਾਸ ਹੈ ਹਰ ਦਾਸ ਪਨਹਾਰੋ ਪਨਹਾਰੋ। ਸਲੋਕ ਮਹਿਲਾ ਪਹਿਲਾ। ਸੱਚ ਕਾਲ ਕੂੜ ਵਰਤਿਆ ਕਲ ਕਾਲਕ ਬੇਤਾਲ ਬਿਓ ਬੀਜ ਬਤਲੇ ਗਏ ਅਬਿਓ ਗਵੇਦਾਰ ਜੇ ਕੋਈ ਤਾ ਗਵੈ ਰੁੱਤੇ ਹੋ ਰੁਤ ਹੋਏ
ਨਾਨਕ ਪਾਹੈ ਬਾਰਾ ਕੋਰੇ ਰੰਗ ਨਾ ਸੋਏ। ਪੈ ਵਿੱਚ ਕੁੰਭ ਚੜਾਈਐ ਸਰਮ ਪਾਹੁ ਤਨ ਹੋਏ। ਨਾਨਕ ਭਗਤੀ ਜੇ ਰਪੈ ਕੂੜੈ ਸੋਇ ਨ ਕੋਏ ਮਹਿਲਾ ਪਹਿਲਾ। ਲੱਭ ਪਾਪ ਦੋਇ ਰਾਜਾ ਮੈਂ ਤਾਂ ਕੂੜ ਹੋਆ ਸਿਕਦਾਰ। ਕਾਮ ਨੇਮ ਸਦ ਪੁੱਛੀਐ ਬਹਿ ਬਹਿ ਕਰੇ ਵਿਚਾਰ। ਅੰਧੀ ਰਹਿਤ ਗਿਆਨ में होनी पाहे पर मुरदार। ਗਿਆਨੀ ਨੱਚੇ ਵਾਜੇ ਵਾਵੇ ਰੂਪ ਕਰੇ ਸਿੰਗਾਰ। ਉੱਚੇ ਕੁਕਹਿ ਵਾਦਾ ਗਾਵੇ ਜੋਧਾ ਕਾ ਵਿਚਾਰ। ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੇ ਪਿਆਰ। ਧਰਮੀ ਧਰਮ ਕਰੈ ਗਵਾਵੇ ਮੰਗੈ ਮੁਖ ਦੁਆਰ। ਜਤੀ ਸਦਾ ਮੈਂ ਜੁਗਤ ਨ ਜਾਣੈ ਛੱਡ ਬਹਿ ਕਰ ਬਾਰ। ਸਭ ਕੋ ਪੂਰਾ ਆਪੇ ਹੋਵੇ ਘਟ ਨ ਕੋਈ ਆਖੈ। ਪਤ ਪਰਵਾਣਾ ਪਿਛੇ ਪਾਈਏ ਤਾ ਨਾਨਕ ਕੋ ਲਿਆ ਜਾਪੈ। ਵਦਿਸ ਵਜਕ ਨਾਨਕਾ ਸਦਾ ਵੇਖੈ ਸੋਏ। ਸਭਨੀ ਛਾਲਾ ਮਾਰਿਆ ਕਰਤਾ ਕਰੇ ਸੋਏ। ਅੱਗੇ ਜਾਤ ਨ ਜੋਰ ਹੈ ਅੱਗੇ ਜਿਉ ਨਵੇਂ। ਜਿਨਕੀ ਲੇਖੈ ਪਤ ਪਵੈ ਚੰਗੇ ਸੇਈ ਕੇ। ਔੜ ਤੁਰ ਕਰਮ ਜਿਨਾ ਕੋ ਤੁਧ ਪਾਇਆ ਤਾ ਤਿਨੇ ਖਸਮ ਤੇ ਆਇਆ। ਨਾ ਜਨਤਾ ਕੈ ਵਸ ਕਿਛ ਨਾਹੀ ਤੁਧ ਵੇਖੀ ਜਗਤ ਪਾਇਆ। ਨਾਨ ਤੂੰ ਮੇਲ ਲਾਇਕ ਆਪੋ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ ਜਿੱਥੈ ਤੁਧ ਆਪ 부ਝਾਇਆ। ਸਹਿਜ ਹੀ ਸਚ ਸਮਾਇਆ ਸਚ ਸਮਾਇਆ ਸ੍ਰੀ ਸਮਾ। ਪੌੜੀ ਤੁਰ ਕਰਮ ਜਿਨਾ ਕੋ ਤੁਧ ਪਾਇਆ ਤਾ ਤਿੰਨੀ ਕਸਮ ਤੇ ਆਇਆ। ਐਨਾ ਜਨਤਾ ਕੇ ਵਸ ਕਿਸ ਨੇ ਤੁਧ ਵੇਖ ਜਗਤ ਪਾਇਆ। ਇਕ ਨਾਨੋ ਤੁ ਮਿਲ ਕਾ ਪੋ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣੇ ਜਿੱਥੇ ਤੁਧ ਆਪ 부ਝਾਇਆ। ਸਹਿਜੇ ਹੀ ਸਮਾਇਆ ਸਹਿਜੇ ਹੀ ਸਮਾਇਆ। ਜਿਉ ਪਾਵੈ ਤਿਉ ਰਾਖ ਲੈ। ਹਮ ਸ਼ਰਨ ਪ੍ਰਭ ਆਏ RAM ਰਾਜੇ। ਹਮ ਭੂਲ ਵਿਗਾੜੈ ਦਿਨ ਸਿਰਾਤ। ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ। ਤੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕੱਢਿਆ। ਹਰ ਪੈਜ ਰਖਾਏ ਪੈਜ ਰਖਾ। ਸ਼ਲੋਕ ਮਹਿਲਾ ਪਹਿਲਾ। ਦੁਖਦਾਰੂ ਸੁਖ ਰੋਗ ਭਇਆ ਜਾ ਸੁਖ ਦਾਮ ਨਾ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਰਾ। ਜਾਤ ਮੈਂ ਜੋਤ ਜੋਤ ਮੈਂ ਜਾਤਾ। ਅਕਲ ਕਲਾ ਭਰਪੂਰ ਰਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ। ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ। ਜੋ ਕਿਛ ਕਰਨਾ ਸੋ ਕਰ ਲਿਆ। ਮਹਲਾ ਦੂਜਾ। जोग शब्दं ज्ञान शब्दं वेद शब्दं ब्राह्मण है। खत्री शब्दं सूर शब्दं शूद्र शब्दं प्राकृत है। सर्व शब्दं एक शब्दं जेको जाने भयो। नानक ताका दास है सोई रंजन दे महला दूजा। हे कृष्ण सर्व देवा देव देवा तात्मा। आत्मा बास दे वस जे को जाने भयो। नानक ताका दास है सोई निरंजन देव महला पहला। कुंभे बधा जल रहे जल बिन कुंभ न हो। ज्ञान का बधा मन रहे। गुर बिन ज्ञान न होए पौड़ी पड़िया होवे गुनाहगार। ता ओमी साध न मारिए जिहा काले काल ना। देवे हो नाव पचारिए ऐसी कला न खेलिए। जित दुर्गा गया हारिए पड़िया अते ओमिया विचार। अगे विचारिए मोच ले सोगे मारिए अगे मारिए श्री ਪੌੜੀ ਪੜਿਆ ਵੇ ਗੁਨੇਗਾਰ ਤੋਂ ਵੀ ਸਾਧ ਨਾ ਮਾਰੀਐ। ਜਿਹਾ ਕਾਲੇ ਕਾਲਣਾ ਤੇ ਉਹ ਨਾ ਪਚਾਰੀਐ।
ਐਸੀ ਕਲ ਨਾ ਖੇਡੀਐ ਤਿਦਰ ਕੇ ਗਿਆ ਹਾਰੀਐ ਪੜਿਆ ਤੇ ਉਮੀਆਂ ਵਿਚਾਰ ਕੇ ਵਿਚਾਰੀਐ ਮੋਚਲੇ ਸੋਗੇ ਮਾਰੀਐ ਸੋਗੇ ਮਾਰੀਐ। सूरे से आगे आखिए दरगाह पावे साची मानो। सूरे से आगे आखिए दरगाह पावे साची मानो। दरगाह पावे साची मानो। दरगाह पावे साची मानो। सूरे से आगे आखिए दरगाह पावे साची मानो। सूरे से आगे आखिए दरगाह पावे साची मानो। मारन मन सा सूरे हक है। मारन मन सा सूरे हक है। मारन मन सा सूरे हक है। जो होए मरण परवानो। जो होए मरण परवानो। सूरे से आगे आखिए। सूरे से आगे आखिए दरगाह पावे साची मानो। दरगाह पावे साची मानो। दरगाह पावे साची मानो। दरगाह पावे साची मानो। सूरे से आगे आखिए दरगाह पावे साची मानो। सूरे से आगे आखिए दरगाह पावे साची मानो। दरगाह मान पावे पत स्यों जावे। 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 आगे दुख ना लागे। आगे दुख न लागे। कर एक त्यावे ता फल पावे। कर एक त्यावे
ਜਿਤ ਸੇਵੈ ਭਾਉ ਭਾਗੈ, ਜਿਤ ਸੇਵਿਐ ਭਾਉ ਭਾਗੈ, ਜਿਤ ਸੇਵਿਐ ਭਾਉ ਭਾਗੈ, ਜਿਤ ਸੇਵਿਐ ਭਾਉ ਭਾਗੈ। ਸੂਰੇ ਸੇ ਆਗੈ ਪਾਵੈ ਸਾਚੀ ਮਾਣੋ, ਸੂਰੇ ਸੇ ਆਗੇ ਆਖੀਐ, ਦਰਗਾਹ ਪਾਵੈ ਸਾਚੀ ਮਾਣੋ, ਦਰਗਾਹ ਪਾਵੈ ਸਾਚੀ ਮਾਣੋ, ਦਰਗਾਹ ਪਾਵੈ ਸਾਚੀ ਮਾਣੋ, ਆਗ ਆਖੀਐ, ਦਰਗਾਹ ਪਾਵੈ ਸਾਚੀ ਮਾਣੋ। ऊंचा नहीं कहना मन में रहना, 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 आपे जाने जानो, आपे जाने जानो, मरण मुनसा सुरया हक है, मरण मुनसा सूर्या हक है, मरण मुनसा सुरया हक है, मरण मुनसा सूर्या हक है, जो होए मर है परमानो, जो जो होए मरह परवानो, जो होए मर है परवानो, जो मरह परवानो, जो होए मर है परवानो, जो होए मर है परवानो, सूरे से आगे आखिए, दरगाह पावै साची मानो, सूरे से आगे आखिए, दरगाह पावै साची मानो, दरगाह पावै साची मानो, दरगाह पावै साची मानो, सूरे से आगे आखिए, दरगाह पावै साची मानो, सूरे से आगे आखिए, दरगाह पावै साची मानो, दरगाह पावै साची मानो, दरगाह पावै साची मानो। वाहिगुरू। ਆਸਾ ਮਹਲਾ ਚੌਥਾ। ਜਿਨ ਮਸਤਕ ਤੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ RAM ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਣਿਆ।
ਹਰ ਲਧਾ ਰਤਨ ਪਦਾਰਥੋ, ਫਿਰ ਬਾਹੜ ਨ ਚੱਲਿਆ, ਜਨ ਨਾਨਕ ਨਾਮ ਆਰਾਧਿਆ। ਆਰਾਧ ਹਰ ਮਿਲਿਆ, ਹਰ ਮਿਲਿਆ। ਸਲੋਕ ਮਹਿਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਤਿ ਗ੍ਰਥ ਬਾਹੁ, ਜੁਗ ਜੁਗ ਫੇਰ ਵਟਾਈਐ, ਗਿਆਨੀ ਬੁਝੈ ਤਾਇ। ਸਤ ਜੁਗਰਤ ਸੰਤੋਖ ਕਾ ਧਰਮ ਅਗੈ ਰਥਵਾ, ਤ੍ਰੇਤੈ ਰਤ ਜਤੈ ਕਾ ਜੋਰ ਅਗੈ ਰਥਵਾ। ਦੁਆਪੁਰ ਤਪੈ ਕਾ ਸਤ ਅਗੈ ਰਥਵਾ, ਕਲ ਜੁਗ ਰਥ ਅਗਨ ਕਾ ਕੂੜ ਅਗੈ ਰਥਵਾ। ਮਹਿਲਾ ਪਹਿਲਾ। ਸਾਮ ਕਹੈ ਸਤੰਬਰ ਸੁਆਮੀ, ਸਚ ਮੈਂ ਆਛੇ ਸਾਚ ਰਹੈ, ਸਭ ਕੋ ਸਚ ਸਮਾਵੈ। ਰਿਗ ਕਹੈ ਰਹਿਆ ਭਰਪੂਰ, ਰਾਮ ਨਾਮ ਦੇਵਾ ਮੈਸੂ। ਨਾਲੈ ਪ੍ਰਛਤ ਜਾਹੇ, ਨਾਨਕ ਤਉ ਮੁਖ ਕਿਰਪਾ। ਜੁਜ ਮੈਂ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ। ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮਹਿ ਰੰਗ ਕੀਆ। ਕਲ ਮਹਿ ਬੇਦ ਅਥਰਬਨ ਹੁਆ, ਨਾ ਖੁਦਾਈ ਅੱਲਹੁ ਭਇਆ। ਨੀਲ ਬਸਤ ਲੈ ਕਪੜੇ ਪਹਿਰੇ, ਤੁਰਕ ਪਠਾਨੀ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ, ਪੜ੍ਹੇ ਗੁਣ ਹੈ ਤਿਨ ਚਾਰ ਵਿਚਾਰ। ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੁਖ ਅੰਤਰ ਪਾਏ। ਪੌੜੀ ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ। ਜਿਤ ਮਿਲਿਆ ਖਸਮ।
ਸਤਿਗੁਰ ਭੇਟਿਆ ਹਰ ਨਾਮ ਤਰਾਏ ਨਾਮ ਤਰਾ। ਸਲੋਕ ਮਹਿਲਾ ਪਹਿਲਾ। ਦਇਆ ਕਪਾ ਸੰਤੋਖ ਸੂਤ ਦਿਤ ਗੰਢੀ ਸਤਵਟ। ਇਹੋ ਜਨੇਊ ਜੀ ਕਾ ਤਾ ਪਾਂਡੇ ਘਤ। ਨਾ ਇਹ ਟੁੱਟੇ ਨਾ ਮਰ ਲਗੇ ਨਾ ਜਲੇ ਨਾ ਜਾਏ। ਤਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਚੋਕੜ ਮੁੱਲਣ ਆਇਆ ਬਹਿ ਚੋਕੇ ਪਾਇਆ। ਸਿੱਖਾ ਕੰਨ ਚੜਾਈਆਂ ਗੁਰ ਬ੍ਰਾਹਮਣ ਥਿਆ। ਉਹ ਮੁਆ ਉਹ ਚੜ ਪਿਆ ਵੇ ਤੱਗਾ ਗਿਆ ਮਹਿਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾ। ਤਗ ਕਪਾਹ ਕੱਤੀਏ ਬਾਮਨ ਵਟਿਆਏ ਕੋ ਬਕਰਾਰ ਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਪੀ ਫਿਰ ਪਾਈਐ ਹੋਰ ਨਾਨਕ ਤਗ ਨਾ ਟੁੱਟਈ। ਜੇ ਤਗ ਹੋਵੇ ਜੋਰ ਮਹਲਾ ਪਹਿਲਾ ਨਾ ਮੰਨੀਏ ਪਤ ਉਪਜੇ ਸਾਲਾ ਹੀ ਸਤ ਸੂਤ। ਦਰਗਾਹ ਅੰਦਰ ਪਾਈਐ ਤਗਨਾ ਟੁੱਟ ਸਬੂਤ ਮਹਲਾ ਪਹਿਲਾ। ਤਗਨਾ ਇੰਦਰੀ ਤਗਨਾ ਨਾਰੀ ਬਲਗੇ ਦੁਖ ਭਵੈ ਨਿਤ ਦਾੜੀ। ਤਗਨਾ ਪੈਰੀ ਤਗਨਾ ਹੱਥੀ ਤਗਨਾ ਜੇਵਾ ਤਗਨਾ ਅੱਖੀ। ਵੇ ਤਗਾ ਪੇ ਵਤੈ ਵਟ ਧਾਗੇ ਅਵਰਾ ਖਤੈ। ਲੈ ਪਹਾੜ ਕਰੇ ਬਿਆ ਕੜ ਕਾਗਲ ਦੱਸੇ ਰਾਹ। ਸੁਣ ਵੇਖੋ ਲੋਕਾ ਵਿਡਾ। ਮਨ ਦਾ ਨਾਉ ਸੁਜਾਨ ਪੋੜੀ ਸਾਹਿਬ ਹੋ ਦਿਆਲ। ਕਿਰਪਾ ਕਰੇ ਤਾਂ ਸਾਈ ਕਰ ਕਰਾਏ ਸੀ ਸੋ ਸੇਵਕ ਸੇਵਾ ਕਰੇ। ਜਿਸਨੂੰ ਹੁਕਮ ਮਨਾਏ ਸੀ ਹੁਕਮ ਮਨੈ ਹੋਵੇ ਪਰਵਾਨ। ਤਾ ਖਸਮੇ ਕਾ ਮਹਿਲ ਬਾਜ਼ੀ ਖਸਮੇ ਪਾਵੈ ਸੋ ਕਰੇ। ਮਨ ਚੰਦਿਆ ਸੋ ਬਲਬਾਜ਼ੀ ਤਾ ਦਰਗਾਹ ਪੈਦਾ ਡਾਸੀ ਬੈਠਾ ਡਾਸੀ। ਵਾਹਿਗੁਰੂ ਜੀ। ਪੌੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ ਸੋ ਸੇਵਕ ਸੇਵਾ ਕਰੇ ਜਿਸਨੂੰ ਕਮ ਮਨਾਏ ਸੀ। ਹੁਕਮ ਨੇ ਪ੍ਰਵਾਨ ਤਾਂ ਕਸਮੇ ਕਾ ਮੈਲ ਪਾਏ ਸੀ। ਕਸਮੇ ਪਾਵੇ ਸੋ ਕਰੇ ਮਨ ਚੰਦਿਆ ਸੋ ਪਲ ਪਾਏ ਸੀ। ਤਾਂ ਦਰਗਹਿ ਪੈਂਦਾ ਜਾਏ ਸੀ ਤਾਂ ਦਰਗਹਿ ਪੈਂਦਾ ਜਾਏ ਸੀ। ਕੋਈ ਗਾਵੇ ਰਗ ਨਾਦੀ ਬੇਦੀ ਬਹੁ ਭਾਤ ਕਰ। ਨਹੀਂ ਹਰ ਹਰ ਪੀਜੈ ਰਾਮ ਰਜ ਜਿਨਾ ਅੰਤਰ ਕਪਟ ਵਿਕਾਰ ਹੈ। ਤਿਨਾ ਰੋਏ ਕਿਆ ਕੀਜੈ ਹਰ ਕਰਤਾ ਸਭ ਕਿਛ ਜਾਣਦਾ। ਸਿਰ ਰੋਗ ਹੱਥ ਦੀਜੈ ਜਿਨਾ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ। ਹਰ ਭਗਤ ਹਰ ਲੀਜੈ ਜਿਨਾ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ। ਸਲੋਕ ਮਹਿਲਾ ਪਹਿਲਾ। ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰ ਨਾ ਜਾਏ। ਧੋਤੀ ਟਿੱਕਾ ਤੇ ਜਪ ਮਾਲੀ ਦਾਨ ਮਲਿਛਾ ਕਾਈ। ਅੰਤਰ ਪੂਜਾ ਆਪਣੇ ਕਤੇ ਪਾ ਸੰਜਮ ਤੁਰਕਾ ਭਾਈ। ਛੋੜੀ ਲੈ ਪਾਖੰਡਾ ਨਾਮ ਲੈ ਜਾਏ ਤਰੰਦਾ ਮਹਿਲਾ ਪਹਿਲਾ। ਮਾਨਸ ਖਾਣੇ ਕਰੇ ਨਿਵਾਦ ਛੁਰੀ ਵਗਾਇਨ ਤਿੰਗਲਤਾ। ਤਿਨਕਰ ਬ੍ਰਾਹਮਣ ਪੁਰਹੇ ਨਾਦ ਉਨਾ ਪਿਆਵੈ ਓਈ ਸਾਗ। ਕੂੜੀ ਰਾਸ ਕੂੜਾ ਵਾਪਾਰ ਕੂੜ ਬੋਲ ਕਰੇ ਆਹਾਰ। ਸ਼ਰਮ ਧਰਮ ਕਾ ਡੇਰਾ ਦੂਰ ਨਾਨਕ ਕੂੜ ਰਹਾ ਭਰਪੂਰ। ਮੱਥੇ ਟਿਕਾ ਤੇੜ ਧੋਤੀ ਕਖਾਈ ਹੱਥ ਛੁਰੀ ਜਗਤ ਕਾ ਸਾਈ। ਨੀਲ ਬਸਤਰ ਪੈਰ ਹੋਵੇ ਪ੍ਰਵਾਨ ਮਲੇਜ ਧਾਨ ਲੈ ਪੁਜੇ ਪੁਰਾਣ। ਅਭਾਖਿਆ ਕਾ ਪੁੱਠਾ ਬੱਕਰਾ ਖਾਣਾ ਚੌਕੇ ਉੱਪਰ ਕਿਸੇ ਨਾ ਜਾਣਾ। ਡੇਕੇ ਚੌਕਾ ਕੱਢੀ ਕਾਰ ਉੱਪਰ
ਪਰਾਏ ਬੈਠੇ ਕੁੜਿਆ, ਮਤ ਪਿਟੈ ਵੇ ਮਤ ਪਿਟੈ, ਇਹੋ ਅਨ ਸਾਡਾ ਫਿਟੈ। ਤਨ ਫਿਟੈ ਫੇੜ ਕਰੇ ਮਨ ਜੁਠੈ, ਚੁਲੀ ਪੁਰਹੀਨ ਕਹੋ ਨਾਨਕ ਸਚ ਧਿਆਈਐ। ਸਚ ਹੋਵੇ ਤਾਂ ਸੱਚ ਪਾਈਏ ਭੋੜ ਚਿੱਤੇ ਅੰਧ ਸਭ ਕੋ। ਵੇਖ ਨਦਰੀ ਹੇਠ ਚਲਾਉਂਦਾ ਆਪੇ ਦੇ ਵਡਿਆਈਆਂ, ਆਪੇ ਹੀ ਕਰਮ ਕਰਾਂਦਾ ਵੱਡੋ ਵੱਡਾ ਵੱਡ ਮੇਦਨੀ। ਸਿਰੈ ਸਿਰ ਕੰਡੇ ਲਾਂਦਾ ਨਦਰ ਪੱਠੀ ਜੇ ਕਰੇ ਸੁਲਤਾਨਾ। ਕਾਉ ਕਰਾਂਦਾ ਧਰਮ ਗਨ ਪਿਖ ਨਾ ਪਾਇਦਾ, ਪਿਖ ਨਾ ਪਾਇਦਾ। ਸ੍ਰੀ ਵਾਹਿਗੁਰੂ। ਪੌੜੀ ਜਿੱਥੇ ਅੰਦਰ ਸਭ ਕੋ ਵਿਗਨਦਰੀਏ ਹੇਠ ਚਲਾਇੰਦਾ, ਆਪੇ ਦੇਵੜਿਆਂ ਆਪੇ ਹੀ ਕਰਮ ਕਰਾਇੰਦਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਦੰਦੇ ਲਾਇੰਦਾ, ਨਦਰ ਪੱਠੀ ਜੇ ਕਰ ਸੁਲਤਾਨਾ ਕਾਉ ਕਰਾਇੰਦਾ। ਦਰ ਮੰਗਣ ਭਿਖ ਨਾ ਪਾਇੰਦਾ, ਦਰ ਮੰਗਣ ਭਿਖ ਨਾ ਪਾਇੰਦਾ। ਏਤੀ ਮਾਰ ਤੈ ਕੀ ਨਾ ਆਇਆ, ਤੈ ਕੀ ਦਰਦ ਨਾ ਆਇਆ। ਏਤੀ ਮਾਰ ਪਈ ਕਰਨਾ, ਏਤੀ ਮਾਰ ਪਈ ਕਰ ਲਾਣੈ। ਤੈ ਕੀ ਦਰਦ ਨਾ ਆਇਆ, ਤੈ ਕੀ ਦਰਦ ਨਾ ਆਇਆ। ਖੁਰਾਸਾਨ ਖਸਮਾਂ ਨਾ ਕੀਆ, ਖੁਰਾਸਾਨ ਖਸਮਾਂ ਨਾ ਕੀਆ। ਹਿੰਦੁਸਤਾਨ ਡਰਾਇਆ, ਹਿੰਦੁਸਤਾਨ ਡਰਾਇਆ।
ਸਭਨਾ ਕਾ ਸੋਈ। ਕਰਤਾ ਤੂੰ ਸਭਨਾ ਕਾ ਸੋਈ। ਜੇ ਸਕਤਾ ਸਕਤੇ ਕੋ ਮਾਰੇ, ਤਾਂ ਮਨ ਰੋਸ਼ਨ ਹੋਈ, ਤਾਂ ਮਨ ਰੋਸ਼ਨ ਹੋਈ। ਇਤੀ ਮਾਰ ਪਈ ਕਰ ਲਾਣ, ਇਤੀ ਮਾਰ ਪਈ ਕਰ ਲਾਣ। ਤੈਂ ਕੀ ਦਰਦ ਨ ਆਇਆ, ਨਾ ਆਇਆ, ਤੈਂ ਕੀ ਦਰਦ ਨ ਆਇਆ। ਸਕਤਾ ਸੀ ਮਾਰੇ ਪੈ ਵਗੈ, ਸਕਤਾ ਸੀ ਮਾਰੇ ਪੈ ਵਗੈ। ਖਸਮੈ ਸਾਪੁਰ ਸਾਈ, ਖਸਮੈ ਸਾਪੁਰ ਸਾਈ। ਰਤਨ ਵਿਗਾੜ ਵਿਗੋਏ ਕੁੰਤੀ, ਰਤਨ ਵਿਗਾੜ ਵਿਗੋਏ ਕੁੱਤੀ। ਮੋਇਆ ਸਾਰ ਨਕਾਈ, ਮੋਇਆ ਸਾਰ ਨ ਕਾਈ। ਆਪੇ ਜੋੜ ਵਿਛੋੜੇ ਆਪੇ, ਆਪੇ ਜੋੜ ਵਿਛੋੜੇ ਆਪੇ। ਵੇਖ ਤੇਰੀ ਵਡਿਆਈ, ਵੇਖ ਤੇਰੀ ਵਡਿਆਈ। ਏਤੀ ਮਾਰ ਪਈ ਕਰ ਲਾਣ, ਏਤੀ ਮਾਰ ਪਈ ਕਰ ਲਾਣ। ਤੈਂ ਕੀ ਦਰਦ ਨ ਆਇਆ, ਨਾ ਆਇਆ, ਤੈਂ ਕੀ ਦਰਦ ਨ ਆਇਆ। ਜੇ ਕੋ ਨਾਉ ਤਰਾਏ ਵੱਡਾ, ਜੇ ਕੋ ਨਾਉ ਤਰਾਏ ਵੱਡਾ। ਸਾਧ ਕਰੇ ਮਨ ਪਾਣੇ, ਸਾਧ ਮੇਰੇ ਮਨ ਭਾਣੇ। ਮਰ ਮਰ ਜੀਵੈ ਤਾਂ ਕਿਛ ਪਾਇਆ। ਜੇ ਕੋ ਨਾਉ ਤਰਾਏ ਵੱਡਾ, ਜੇ ਕੋ ਨਾਉ ਤਰਾਏ ਵੱਡਾ। ਸਾਧ ਕਰੇ ਮਨ ਪਾਣੇ, ਸਾਧ ਕਰੇ ਮਨ ਭਾਣੇ। ਖਸਮੈ ਨਦਰੀ ਕੀੜਾ ਆਵੇ, ਖਸਮੈ ਨਦਰੀ ਕੀੜਾ ਆਵੇ। ਜੇਤੇ ਚੁਗੇ ਦਾਣੇ, ਜੇਤੇ ਚੁਗੇ ਦਾਣੇ। ਮਰ ਮਰ ਜੀਵੈ ਤਾਂ ਕਿਛ ਪਾਇਆ।
ਆਸਾ ਮੱਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਖ ਸਿਆਣੇ ਰਾਮ ਰਾਜੇ। ਜੇ ਬਾਹਰੋਂ ਪੁਨ ਚੁੱਕ ਬੋਲਦੇ, ਭੀਖਰੇ ਹਰ ਭਾਣੇ। ਹਰ ਸੰਤਾਂ ਨੂੰ ਹੋਰ ਥਾਉ ਨਹੀਂ, ਹਰ ਮਾਨ ਨਿਮਾਣੇ। ਜਨ ਨਾਨਕ ਨਾਮ ਦਿਵਾਨ ਹੈ, ਹਰ ਤਾਣ ਸਤਾਣੇ ਤਾਣ ਸਤਾਣੇ। ਸ਼ਲੋਕ ਮਹਲਾ ਪਹਿਲਾ। ਜੇ ਮੁਹਾ ਕਾ ਘਰ ਮੁਹੈ, ਘਰ ਮੁਹੈ ਪਿਤਰੀ ਦੇ। ਅਗੈ ਵਸਿ ਜਾਣੀਐ, ਪਿਤਰੀ ਚੋਰ ਕਰੇ। ਵੱਡਿਆਂ ਤੇ ਦਲਾਲ ਕੇ ਮੁਸਪੀਏ ਕਰੇ। ਨਾਨਕ ਅੱਗੇ ਸੋ ਮਿਲੈ, ਜੇ ਖੱਟੇ ਕਾਲੇ ਦੇ। ਮਹਲਾ ਪਹਿਲਾ। ਜੋ ਜੋ ਰੁਸ ਨਾਵਨੀ ਆਵੇ ਵਾਰੋ ਵਾਰ। ਜੁਠੇ ਜੁਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੁੱਚੇ ਇਹ ਨਾ ਆਖੀਐ, ਬੈਂਦ ਪਿੰਡਾ ਧੋਏ। ਸੁੱਚੇ ਸਈ ਨਾਨਕਾ, ਜਿਨ ਮਨ ਵਸਿਆ ਸੋਏ ਪੋੜੇ ਤੁਰ ਪਲਾਨੇ ਪਾਉਣ ਵੇਗ। ਹਰ ਰੰਗੀ ਹਰ ਸਵਾਰਿਆ, ਕੋਠੇ ਮੰਡਪ ਮਾੜੀਆਂ। ਲਾਏ ਬੈਠੇ ਕਰ ਪਸਾਰਿਆ, ਚੀਜ਼ ਕਰਨ ਮਨ ਭਾਵਦੇ। ਹਰ ਬੂਝਨ ਨਾਹੀ ਹਾਰਿਆ, ਕਰ ਫਰਮਾਇਸ਼ ਖਾਇਆ। ਇੱਕ ਮਹਿਲਤ ਮਨ ਵਸਾਰਿਆ, ਜਰ ਆਈ ਜੋ ਬਨ ਹਾਰਿਆ, ਜੋ ਬਨ ਹਾਰਿਆ। ਸ੍ਰੀ ਵਾਹਿਗੁਰੂ। ਪੌੜੀ ਤੁਰੇ ਪਲਾਣੇ ਪੌਣ ਵੇਗਾ ਰੰਗਿਆ ਸਵਾਰਿਆ। ਕੋਠੇ ਮੰਡਪਾੜੀਆਂ ਲੈ ਬੈਠੇ ਕਰ ਪਸਾਰਿਆ। ਚੀਜ਼ ਕਰਨ ਭਾਵਦਰ ਬੁਝਾ ਨਹੀਂ ਹਾਰਿਆ। ਕਰ ਫਰਮਾਇਸ਼ ਖਾਇਆ, ਵੇਖ ਮੈਲ ਤੇ ਮਨ ਵਿਸਾਰਿਆ। ਜਰਾਈ ਜੋ ਬਨ ਹਾਰਿਆ, ਜਰਾਈ ਜੋ ਬਨ ਹਾਰਿਆ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਤੁਰ ਮੁਖ ਲਾ। ਗੁਰ ਸਿਖਾ ਕੀ ਕਾਲ ਥਾਏ ਪਈ, ਜਿਨ ਹਰ ਨਾਮ ਤੇ ਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ ਪੂਜ ਕਰਾਵਾ। ਸ਼ਲੋਕ ਮਹਲਾ ਪਹਿਲਾ। ਜੇਕਰ ਸੂਤਕ ਮੰਨੀਐ, ਸਬਦੈ ਸੂਤਕ ਹੋਏ। ਗੋਹੇ ਤੇ ਲੱਕੜੀ ਅੰਦਰ ਕੀੜਾ ਹੋਏ। ਜਿਤੇ ਦਾਣੇ ਅੰਨ ਕੇ, ਜੀਆਂ ਬਾਜ ਨਾ ਕੋਏ। ਪਹਿਲਾ ਪਾਣੀ ਜਿਉ ਹੈ, ਜਿਤ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਨਾਨਕ ਸੂਤਕ ਏਵ ਨਾ ਉਤਰੈ, ਗਿਆਨ ਉਤਾਰੇ ਤੋਏ। ਮਹਿਲਾ ਪਹਿਲਾ। ਮਨ ਕਾ ਸੁਤਕ ਲੋਭ ਹੈ, ਜੇਵਾ ਸੁਤਕ ਕੂੜ। ਅੱਖੀ ਸੁਤਕ ਵੇਖਣਾ, ਪਰ ਤੇਰੇ ਪਰ ਧਨ ਰੂਪ। ਕੰਨੀ ਸੁਤਕ ਕੰਨ ਪੈ, ਲੱਤ ਬਾਰੀ ਖਾਹੇ। ਨਾਨਕ ਹੰਸਾ ਆਦਮੀ, ਬੱਧੇ ਜੰਪੁਰ ਜਾਏ। ਮਹਲਾ ਪਹਿਲਾ। ਸਭੋ ਸੂਤਕ ਭ੍ਰਮ ਹੈ, ਦੂਜਾ ਲੱਗੇ ਜਾਏ। ਜੰਮਣ ਮਰਨਾ ਹੁਕਮ ਹੈ, ਬਾਣ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ, ਦਿਦੋਂ ਨਿਜਕ ਸਬਾਏ। ਨਾਨਕ ਜਨੀ ਗੁਰਮੁਖ ਬੁਝਿਆ। ਤਿਨਾ ਸੂਤਕ ਨਾਏ ਪੌੜੀ, ਸਤਿਗੁਰੂ ਵੱਡਾ ਕਰ ਸਲਾਹੀ ਹੈ। ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮਿਲੇ ਤਾਂ ਨਦਰੀ ਆਈਆਂ। ਜਾ ਤਿਸ ਪਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਤਾਲੇ, ਵਿੱਚੋਂ ਮਾਰ ਕੱਢੀਆਂ ਬੁਰਾਈਆਂ। ਤੈ ਤੁਠੈ ਨੌਨਦ ਪਾਈਆਂ, ਨੌਨਦ ਪਾਈਆਂ। ਸ੍ਰੀ ਵਾਹਿਗੁਰੂ। ਪੌੜੀ ਸਤਿਗੁਰ ਵੱਡਾ ਕਰ ਸਲਾਈਐ। ਜਿਸ ਵਿੱਚ ਵਡਿਆ ਵਡਿਆਈਆਂ, ਸਹਿ ਮਿਲੇ ਤਨ ਦਰਿਆਈਆਂ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ।
ਕਰ ਹੁਕਮ ਮਸਤਕ ਹੱਥ ਤਰਫ ਚੋਂ ਮਾਰ ਕੱਢਿਆ ਬਰਿਆਈਆਂ, ਸਾਡ ਉਠਾਨੋਂ ਨਿਪਾਈਆਂ, ਗੁਰਸਿੱਖਾ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ, ਕਰ ਸੇਵੈ ਪੂਰਾ ਸਤਿਗੁਰੂ, ਭੁਖ ਜਾਏ ਲੈ ਮੇਰੀ, ਗੁਰਸਿੱਖਾਂ ਕੀ ਭੁਖ ਸਭ ਗਈ, ਤਿੰਨ ਪਿਛੇ ਹੋਰ ਖਾਏ ਕਨੇਰੀ, ਜਨ ਨਾਨਕ ਹਰ ਪੁਨ ਬੀਜਿਆ, ਫਿਰ ਟੋਟ ਨਾ ਆਵੇ ਹਰ ਪੁਨ ਕੇਰੀ। ਸਲੋਕ ਮਹਿਲਾ ਪਹਿਲਾ। ਪਹਿਲਾਂ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ, ਸੁੱਚੇ ਅੱਗੇ ਰੱਖਿਓਨ ਕੋਈ ਨਾ ਫਿੱਟਿਓ ਜਾਏ, ਸੁੱਚਾ ਹੋਏ ਕਾ ਜਿਵਿਆ ਲੱਗਾ ਪੜਨ ਸਲੋਕ, ਹੱਥੀ ਜਾਏ ਸੱਟਿਆ ਕਿਸੇ ਲੱਗਾ ਦੋ, ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ, ਪੰਜਵਾ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ, ਪਾਪੀ ਸਿਉ ਤਨ ਗੱਡਿਆ ਠੋਕਾ ਪਈਆਂ ਤਿੱਤ, ਜਿਤ ਮੁਖ ਨਾਮ ਨਾ ਉਚਰੈ ਬਿਨਾ ਵੈਰਸ ਖਾਏ, ਨਾਨਕ ਕੇ ਜਾਣੀਐ ਤਿਤ ਮੁਖ ਤੁਕਾ ਪਾਏ। ਮਹਿਲਾ ਪਹਿਲਾ। ਭੰਡ ਜੰਮੀਏ ਭੰਡ ਨਿਮੀਏ ਭੰਡ ਮੰਗਣ ਵਿਆਹ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ, ਭੰਡੋ ਹੀ ਭੰਡ ਉਪਜੇ ਭੰਡੇ ਬਾਜ ਨਾ ਕੋਏ, ਨਾਨਕ ਭੰਡੇ ਬਾਹਰਾ ਏਕੋ ਸਚਾ ਸੋਏ, ਜਿਤ ਮੁਖ ਸਦਾ ਸਲਾਹੀ ਹੈ ਪਾਗਰ ਤੀਚਾਰ, ਨਾਨਕ ਤੇ ਮੁਖ ਉਜਲੇ, ਤਿਤ ਸੁਚੇ ਦਰਬਾਰ ਪਉਣੀ ਸਭ ਕੋ ਆਖ ਆਪਣਾ, ਜਿਸ ਨਾਹੀ ਸੋ ਚੁਣ ਕੱਢਿਐ ਕੀਤਾ ਆਪ ਆਪਣਾ, ਆਪੇ ਹੀ ਲੇਖਾ ਸੰਡੀਐ ਜਾਰਣਾ ਨਾਹੀ ਐਤ ਜਗ ਤਾਂ ਕਾਇਤ, ਗਰਭ ਹੰਡੀਐ ਮੰਦਾ ਕਿਸੈ ਨਾ ਆਖੀਐ, ਪੜ੍ਹ ਅੱਖਰ ਇਹੋ ਬੁਝੀਐ, ਮੂਰਖ ਨਾ ਰੁਜੀਐ ਨਾ ਰੁਜੀਐ। ਸ੍ਰੀ ਵਾਹਿਗੁਰੂ ਜੀ। ਪੌੜੀ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਤੁਮ ਕੱਢੀਐ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਐ, ਜਾ ਰਹਿਣਾ ਨਹੀਂ ਐਤ ਜਗਤਾਂ ਕੈਤ ਕਰ ਭੰਡੀਐ, ਮੰਦਾ ਕਿਸੇ ਨਾ ਆਖੀਐ ਪੜ ਖਰੇ ਬੁਝੀਐ, ਮੂਰਖੇ ਲਾਲਾ ਲੁਜੀਐ ਮੂਰਖੇ ਲਾਲਾ ਲੁਜੀਐ। ਗੁਰਸਿੱਖਾ ਮਨ ਵਧਾਈਆ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਕੋਈ ਕਰ ਗਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰਸਿੱਖਾ ਮਨ ਮਿਠਾ, ਹਰ ਦਰਗਾਹ ਗੁਰਸਿੱਖ ਪਹਿਨਾਈਐ, ਜਿਨਾ ਮੇਰਾ ਸਤਿਗੁਰ ਤੁਠਾ, ਨਾਨਕ ਹਰ ਹਰ ਹੋਇਆ, ਹਰ ਹਰ ਮਨ ਮੁਠਾ ਮਨ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕਾ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ, ਫਿੱਕਾ ਦਰਗਾ ਸੱਟੀਏ ਮੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਹਾੜਾਂ ਲੈ ਸਜਾਏ, ਅੰਦਰੋਂ ਝੁੱਠੇ ਪੈਜ ਬਾਹਰ ਦੁਨੀਆ ਅੰਦਰ ਫੈਲ, 68 ਦੇ ਰਤ ਦੇ ਨਾਵੇਂ ਉਤਰੈ ਨਾਏ ਮੈਲ, ਜਿਨ ਪਟੇ ਅੰਦਰ ਬਾਹਰ ਗੁੱਦੜਤੇ ਭਲੇ ਸੰਸਾਰ, ਤਿੰਨੇ ਲਗਾ ਰਬ ਸੇਤੀ ਦੇਖਨੇ ਵਿਚਾਰ, ਰੰਗ ਹੱਸੇ ਰੰਗ ਰੋਵੇ ਜਪ ਵੀ ਕਰ ਜਾਹੇ, ਪਰਵਾਹ ਨਹੀਂ ਕਿਸੈ ਕੇਰੀ ਬਾਜ ਸੱਚੇ ਨਾਏ, ਦਰਬਾਰ ਉੱਪਰ ਖਰਚ ਮੰਗਤ ਮੈਂ ਦਿੱਤਾ ਖਾਹੇ, ਦੀਵਾਰੇ ਕੋ ਕਲਮ ਕਾਮਾ ਤੁਮਾ ਮੇਲ, ਡੱਲੇ ਲਿਖਾ ਪੀਰ ਛੁੱਟੇ ਨਾਨਕ ਜਪੇ, ਪੌੜੀ ਆਪੇ ਹੀ ਕਰਨਾ ਕਿਉ ਕਲ ਆਪੇ ਹਿਤ ਤਾਰੀਐ, ਦੇਖੇ ਕੀਤਾ ਆਪਣਾ ਦਰ ਕੱਚੀ ਪੱਕੀ ਸਾਰੀਐ, ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਐ, ਜਿਸ ਤੇ ਜੀ ਪ੍ਰਾਣ ਹੈ ਕਿਉ ਸਾਹਿਬ ਬਨੋ ਵਿਸਾਰੀਐ, ਆਪਨ ਹੱਥੀ ਆਪਣਾ ਆਪੇ ਹੀ ਕਾ ਸਵਾਰੀਐ। ਪੌੜੀ
ਜੀ ਆਪੇ ਹੀ ਕਰਣਾ ਕਿਉ ਕਲਾ ਪੇ ਹੀ ਤੇ ਧਾਰੀਐ। ਦੇਖੇ ਕੀਤਾ ਆਪਣਾ ਤਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚਲ ਸੀ ਸਭ ਕੋ ਆਈ ਵਾਰੀਐ। जिसके जी प्राण है को साय मन विसारिए। आपन हाथी अपना पे काज सवारिए। जिनके चोले रतड़े प्यारे कंत तिना कै पास। कंत तिना कै पास। जिनके चोले रतड़े प्यारे पास। कंत तिना कै पास। तूड़ तिना की जे मिले जी। तूड़ तिना की जे मिले जी। कहो नानक की अरदास। कहो नानक की अरदास। अंत तिना कै पास। अंत तिना कै पास। जिनके चोले रतड़े प्यारे कै पास। कंत तिना कै पास। एहो तान माया पाहया प्यारे। एहो तान माया पाहया प्यारे। लीतड़ा लब रंगाए। लीतड़ा लब रंगाए। मेरा कंत न पावे चोलड़ा प्यारे। मेरा कंत न पावे चोलड़ा प्यारे। क्यों धन से जय जाए। क्यों धन से जय जाए। क्यों धन से जय जाए। कंत तिना कै पास। कंत तिना कै पास। जिनके चोले
ਸਦ ਕੁਰਬਾਨ ਜਾਉ, ਹਉ ਸਦ ਕੁਰਬਾਨ ਜਾਉ, ਹਉ ਸਦ ਕੁਰਬਾਨ ਜਾਉ, ਅੰਤ ਤਿਨਾ ਕੈ ਪਾਸ, ਦੌੜ ਤਿਨਾ ਕੈ ਪਾਸ, ਜਿਨ ਕੇ ਚੋਲੇ ਰਤਨੇ ਪਿਆਰੇ, ਦੌੜ ਤਿਨਾ ਕੈ ਪਾਸ, ਤਿਨਾ ਕੈ ਪਾਸ, ਕਾਇਆ ਰੰਗਣ ਜੇਥੀਏ ਪਿਆਰੇ, ਕਾਇਆ ਰੰਗਣ ਜੇਥੀਏ ਪਿਆਰੇ, ਪਾਈਐ ਨਾਮ ਮਜੀਠ, ਪਾਈਐ ਨਾਮ ਮਜੀਠ, ਰੰਗਣ ਵਾਲਾ ਜੇ ਰੰਗੇ ਸਾਹਿਬ, ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨ ਡੀਠ, ਐਸਾ ਰੰਗ ਨ ਡੀਠ, ਐਸਾ ਰੰਗ ਨ ਡੀਠ, ਅੰਤ ਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਜਿਨ ਕੇ ਚੋਲੇ ਰਤਨੇ ਪਿਆਰੇ, ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਜਨ ਗਏ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਤਿਨਾ ਕੈ ਪਾਸ, ਤਿਨਾ ਕੈ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਤੋੜ ਤਿਨਾ ਕੀ ਜੇ ਮਿਲੇਗੀ, ਤੋੜ ਤਿਨਾ ਕੀ ਜੇ ਮਿਲੇਗੀ, ਕਹੋ ਨਾਨਕ ਕੀ ਅਰਦਾਸ, ਕਹੋ ਨਾਨਕ ਕੀ ਅਰਦਾਸ, ਅਰਦਾਸ, ਕਹੋ ਨਾਨਕ ਕੀ ਅਰਦਾਸ, ਅੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਜਿਨ ਕੇ ਚੋਲੇ ਰਤਨੇ ਪਿਆਰੇ, ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ,
ਤੰਤ ਤਿਨਾ ਕੈ ਪਾਸ, ਤੰਤ ਤਿਨਾ ਕੈ ਪਾਸ। ਵਾਹਿਗੁਰੂ। ਆਸਾ ਮਹਲਾ ਚੌਥਾ। ਜਿਨ੍ਹਾਂ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਜਗਾਵੇ ਰਾਮ ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਤੇ ਆਵੈ। ਜੋ ਹਰ ਹਰ ਨਾਮ ਤੇ ਆਏਂਦੇ, ਤਿਨ ਜਮ ਨੇੜ ਨ ਆਵੈ। ਜਨ ਨਾਨਕ ਕੋ ਹਰ ਕਿਰਪਾ ਕਰ, ਨਿਤ ਜਪੈ ਹਰ ਨਾਮ, ਹਰ ਨਾਮ ਧਰਾਵੈ। ਸ਼ਲੋਕ ਮਹਿਲਾ ਦੂਜਾ। ਏਕ ਨਹੀਂ ਆਸ਼ਕੀ ਦੂਜਾ ਲੱਗੇ ਜਾਏ, ਨਾਨਕ ਆਸ ਕਾਂਢੀਐ ਸਦੀ ਰਹਿ ਸਮਾਏ। ਚੰਗਾ ਚੰਗਾ ਕਰਮ ਨੇ ਮੰਦਾ ਮੰਦਾ ਹੋਏ, ਆ ਸਕਿਓ ਨਾ ਆਖੀਐ, ਜੇ ਲੇਖੈ ਵਰਤੈ ਸੋਏ ਮਹਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਕੁਥਾ ਜਾਏ। ਨਾਨਕ ਦੋਵੇਂ ਕੂੜੀਆਂ, ਥਾਏ ਨ ਕਾਈ ਪਾਏ ਪੌੜੀ। ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾਕਾਲ ਬੁਰੀ ਕਿਉ ਕਹਲੀਐ। ਮੰਦਾ ਮੂਲ ਨ ਕੀਚੈ, ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਮ ਨਾਰੀਐ, ਦੇਵੇ ਹਾਂ ਪਾਸਾ ਡਾਲੀਐ। ਕਿਛ ਲਾਹੇ ਉਪਰ ਕਾਲੀਐ, ਉਪਰ ਕਾਲੀਐ। ਸ੍ਰੀ ਵਾਹਿਗੁਰੂ। ਪੌੜੀ ਜਿਸ ਸੇਵੀਏ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਏ ਆਪਣਾ, ਸਾ ਕਾਲ ਪ੍ਰਗੋ ਕਾਲੀਐ। ਮੰਦਾ ਮੂਲਾ ਕੀ ਚੀਜ਼ ਨਿਮਦਰ ਨੇ ਆਲੀਐ। ਜੋ ਸਾਹਿਬ ਨਾਲ ਨਹਾਰੀਐ, ਤੇ ਵੇ ਆਪਾਸਾ ਢਾਲੀਐ। ਕਿਸੇ ਲਾਇ ਉਪਰ ਕਾਲੀਐ, ਕਿਸੇ ਲਾਇ ਉਪਰ ਕਾਲੀਐ। ਜਿਨ ਗੁਰਮੁਖ ਨਾਮ ਤੇ ਆਇਆ, ਤਿਨਾ ਫਿਰ ਬਿਗਨ ਨਾ ਹੋਈ ਰਾਮ ਰਾਜੇ। ਜਿਨੇ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨੇ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਨਾਮ ਲਿਆ ਹਰ ਸੋਈ। ਹਰ ਸ਼ਲੋਕ ਮਹਲਾ ਦੂਜਾ। ਚਾਕਰ ਲੱਗੇ ਚਾਕਰੀ, ਨਾਲੇ ਬਰਬਾਦ। ਗੱਲਾਂ ਕਰੇ ਗਣੇਰੀਆਂ, ਕਸਮ ਨ ਪਾਏ ਸਾਧ। ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ। ਮਾਂ ਨਾਨਕ ਜਿਸਨੂੰ ਲੱਗਾ, ਤਿਸ ਮਿਲੈ ਲੱਗਾ ਸੋ ਪਰਵਾਣ। ਜੋ ਜੀ ਹੋਏ ਸੋ ਉਗਵੇ, ਮੁਕਾ ਤੇ ਆਵਾਓ। ਵਿਜੈ ਬਿਖ ਮੰਗੈ ਅੰਮ੍ਰਿਤ ਵੇਖੋਇਓ ਨਿਆ। ਨਾਲ ਆਣੇ ਦੋਸਤੀ, ਕਦੇ ਨ ਆਵੇ ਰਾਸ। ਜਿਹਾ ਜਾਣੈ ਤਿਉ ਵਰਤੈ ਵੇਖੋ ਕੋ ਨਿਰਜਾਸ। ਅਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਸਾਹਿਬ ਸੇਤੇ ਹੁਕਮ ਨ ਚੱਲੈ, ਕਹੀ ਬਣੈ ਅਰਦਾਸ। ਕੂੜ ਕਮਾਨ ਕੂੜ ਹੋਵੇ, ਨਾਨਕ ਸਿਫਤ ਵਿਗਾਸ। ਨਾਲ ਆਣੇ ਦੋਸਤੀ, ਵੱਡਾ ਰੁਸਨੇ ਹੋ। ਪਾਣੀ ਅੰਦਰ ਲੀਕਿਆ, ਤਿਸ ਦਾ ਥਾਵ ਨਾ ਥੇ। ਹੋਏ ਆਣਾ ਕਰੇ ਕਮ ਨ ਸਕੇ ਰਾਸ। ਜੇ ਕਦ ਚੰਗੀ ਕਰੇ, ਦੂਜੀ ਵੀ ਵੇਰਾਸ। ਤੋੜੀ ਚੱਕਰ ਲੱਗੇ ਚਾਕਰੀ, ਤੇ ਤੱਲੇ ਖਸਮੇ ਵਾਏ। ਹੋਰ ਮਤ ਦਿਸਣੋ ਅਗਲੀ ਆਵਜੋ ਵਿਦੁਣਾ ਖਾਏ। ਖਸਮੈ ਕਰੈ ਬਰਾਬਰੀ, ਫਿਰ ਗਰਤ ਅੰਦਰ ਪਾਏ। ਜਗਵਾਏ ਅਗਲਾ ਮੁਹੇ ਮੂੰਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਨਾ, ਤਿਸ ਕਈਐ ਸ਼ਾਵਾ। ਨਾਨਕ ਹੁਕਮ ਨਾ ਚੱਲੇ, ਨਾਲ ਖਸਮ ਚਲੇ ਹਰਦਾ, ਚਲੇ ਹਰਦਾ। ਪੌੜੀ ਚਾਕਰ ਲੱਗੇ ਚਾਕਰੀ, ਜੇ ਚੱਲੇ ਕਸਮੇ ਪਾਏ। ਗੁਰਮਤਿ ਇਸ ਨੂੰ ਅਗਲਿਓ ਵਜੋ ਧੂਣਾ ਖਾਏ। ਕਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜੋ ਗੋਏ ਅਗਲਾ ਮੋਹ ਪਾਣਾ ਖਾ। ਜਿੱਦਾਂ ਦਿੱਤਾ ਖਾਵਣਾ, ਤਿਸ ਕਈਐ ਸਾਬਾਸ। ਨਾਨਕ ਹੁਕਮ ਨਾ ਚੱਲੀ, ਨਾਲ ਕਸਮ ਚਲੇ ਅਰਦਾਸ। ਜਿਨ ਅੰਤਰ ਗੁਰ ਮੁਖ ਪ੍ਰੀਤ ਹੈ,
ਤਿਨ ਹਰ ਰਖਨ ਹਰ ਰਾਮ ਰਾਜੇ, ਤਿਨ ਕੀ ਨਿੰਦਾ ਕੋਈ ਕਿਆ ਕਰੇ। ਜਿਨ ਹਰ ਨਾਮ ਪਿਆਰਾ, ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਜਖ ਮਾਰਾ। ਜਨ ਨਾਨਕ ਨਾਮ ਧਿਆਇਆ, ਹਰ ਰਖਨ ਹਾਰਾ ਰਖਨ ਹਾਰਾ। ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾ ਸਾਹਿਬ ਤੁਠੈ ਜੋ ਮਿਲੈ। ਮਹਲਾ ਦੂਜਾ। ਏਕ ਨਹੀਂ ਚਾਕਰੀ ਜਿਤ ਭਾਉ ਖਸਮ ਨਾ ਜਾਏ, ਨਾਨਕ ਸੇਵ ਕਾਢੀਐ। ਜਸੇਤੀ ਖਸਮ ਸਮਾਏ ਪੌੜੀ, ਨਾਨਕ ਅੰਤ ਨ ਜਾਪਣੀ। ਹਰ ਕਾ ਕੇ ਪਰਵਾਰ ਆਪ ਕਰਾਏ ਸਭ, ਫਿਰ ਆਪ ਕਰਾਏ ਮਾਰ। ਕਿਤਨਾ ਗਲੀ ਜੰਜੀਰੀਆਂ, ਇੱਕ ਤੁਰੀ ਕੜੈ ਬਿਸਿਆਰ। ਆਪ ਕਰਾਏ ਕਰਿਆ ਹਉ ਕੈਸਿਓ ਕਰੀ ਪੁਕਾਰ, ਨਾਨਕ ਕਰਨਾ ਜਿਨ ਕੀਆ। ਫਿਰ ਤਸਹੀ ਕਰ ਨਿਸਾਰ ਕਰ ਨਿਸਾਸ। ਵਾਹਿਗੁਰੂ। ਪੌੜੀ ਨਾਨਕ ਨਾ ਜਾਪੀ ਤਾਕੇ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇੱਕ ਨਾ ਗਲੀ ਜੰਜੀਰੀਆਂ ਇੱਕ ਦਿਨ ਵਿਸਿਆਰ। ਆਪ ਕਰਾਏ ਕਰੇ ਆਪੋ ਕੈਸੋ ਕਰੀ ਪੁਕਾਰ। ਨਾਨਕ ਰਾਣਾ ਜਿਨ ਕੀਆ, ਫਿਰ ਤਿਸੇ ਹੀ ਕਰਨੀ ਸਾਰ। ਗਗਨ ਦਮਾਮਾ ਬਾਜਿਓ, ਪਰੇ ਨਿਸ਼ਾਨ ਕਾ। ਖੇਤ ਜੋ ਮਾਂਡੇ ਸੂਰਮਾ, ਅਬ ਜੂਜਨ ਕੋ ਦਾ। ਅਬ ਜੂਜਨ ਕੋ ਦਾ। ਗਗਨ ਦਮਾਮਾ ਬਾਜਿਓ, ਪਰੇ ਨਿਸ਼ਾਨ ਕਾ। ਖੇਤ ਜੋ ਮਾਂਡੇ ਸੂਰਮਾ, ਅਬ ਜੂਜਨ ਕੋ ਦਾ। ਅਬ ਜੂਜਨ ਕੋ ਦਾ। ਗਗਨ ਦਮਾਮਾ ਬਾਜਿਓ, ਪਰੇ ਨਿਸ਼ਾਨ ਕਾ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾ। ਅਬ ਜੂਜਨ ਕੋ ਦਾ। ਸੂਰਾ ਸੋ ਪਹਿਚਾਨਿਐ, ਜੋ ਲਰ ਦੀਨ ਕੇਤ। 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 ਪੁਰਜਾ ਪੁਰਜਾ ਕਟ ਮਰੈ, ਕਬ ਹੋਣਾ ਛਾੜੈ ਕੇ। ਪੁਰਜਾ ਪੁਰਜਾ ਕਟ ਮਰੈ, ਕਬ ਹੋਣਾ ਛਾੜੈ ਕੇ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨ ਕਾ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾ। ਅਬ ਜੂਜਨ ਕੋ ਦਾ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨ ਕਾ। ਖੇਤ ਜੋ ਮਾਂਡੇ ਸੂਰਮਾ, ਅਬ ਜੂਜਨ ਕੋ ਦਾ। ਅਬ ਜੂਜਨ ਕੋ ਦਾ। ਅਬ ਜੂਜਨ ਕੋ ਦਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕਹੇ। ਪੁਰਜਾ ਪੁਰਜਾ ਕਟ ਮਰੈ, ਕਬੂ ਨ ਛਾੜੈ ਖੇਤ। ਕਬੂ ਨ ਛਾੜੈ ਖੇਤ, ਕਬੂ ਨ ਛਾੜੈ ਖੇਤ। ਬੋਲੇ ਸੋ ਨਿਹਾਲ।
ਸਿਰ ਤਰ ਤਲੀ ਗਲੀ ਮੈਂ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਰ ਨ ਕੀਜੈ ਸਿਰ ਦੀਜੈ ਕਾਰ ਨ ਕੀਜੈ ਸਿਰ ਦੀਜੈ ਕਾਰ ਨ ਕੀਜੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਪਹਿਲਾ ਮਰਨ ਕਬੂਲ जीवन की छड़िया वो सबला की रेन का तो आओ हमारे पास तो आओ हमारे पास तो आओ हमारे पास बोले सो निहाल सति श्री अकाल बोले सो निहाल सति श्री अकाल गगन दमामा बाजो पਰਿਓ ਨਿਸ਼ਾਨ ਕਾ ਖੇਤ ਜੋ ਮਾਂਡਿਓ ਸੂਰਮਾ ਅਬ ਜੂ ਜਨ ਕੋ ਦਾ ਅਬ ਜੂ ਜਨ ਕੋ ਦਾ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨ ਕਾ ਖੇਤ ਜੋ ਮਾਂਡਿਓ ਸੂਰਮਾ ਅਬ ਜੂ ਜਨ ਕੋ ਦਾ अब जूझन को दा अब जूझन को दा हर जुग जुग भगत पाया पैज रखदा आया राम राजे हर नाकस दुष्ट हर मारिया प्रहलाद तराया अंकारिया निंद का पिछ तेरे नाम देओ मुख लाया जन नानक ऐसा हर सेविया अंत ले छड़ाया जन नानक ऐसा हर सेविया ਸ਼ਲੋਕ ਮਹਿਲਾ ਪਹਿਲਾ ਆਪੇ ਭਾਂਡੇ ਸਾਜਨ ਆਪੇ ਪੂਰਨ ਦੇ ਇਕ ਨੀ ਦੁੱਧ ਸਮਾਈਐ ਚੁੱਲ੍ਹੇ ਰਹਿਣ ਚੜੇ ਇਕ ਨਿਹਾਲੇ ਪੈ ਸਵਨੀ ਕੋ ਪਰ ਰਹਿਣ ਖੜੇ ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ ਮਹਿਲਾ ਦੂਜਾ ਆਪੇ ਸੱਜ ਕਰਿਆ ਜਾਏ ਪਿਰਖੇ ਆਪ ਤਿਸ ਵਿੱਚ ਜੰਤ ਬਾਕੈ ਦੇਖੇ ਥਾ ਉਥਾ ਕਿਸ ਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪੋੜੀ ਵਡੇਕੀਆਂ ਵਡਿਆਈਆਂ ਕਿਛ ਕਹਿਣ ਨਾ ਜਾਏ ਸੋ ਕਰਤਾ ਕਦਰ ਕਰੀਮ ਦੇ ਜੀਆਂ ਦੇ ਜਗ ਸੰਭਾਏ ਸਾਈ ਕਰ ਕਮਾਵਣੀ ਤੁਰ ਛੋਡੀ ਤਨੇ ਪਾਏ ਨਾਨਕ ਕੀ ਬਾਹਰੀ ਹੋਰ ਦੂਜੀ ਨਾਹੀ ਜਾਏ ਸੋ ਕਰੇ ਸਰ ਜਾਏ ਰਾਜਾ ਰਾਜਾ ਸਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਪੌੜੀ ਵਡੇਕੀਆਂ ਵਡਿਆਈਆਂ ਕਿਸ ਕਹਿਣਾ ਕਹਿ ਨਾ ਜਾਏ ਸੋ ਕਰਤਾ ਕਾਦਰ ਕਰੀਮ ਦੇ ਜੀ ਆਰ ਜਗ ਸੰਭਾਏ ਸਾਈ ਕਰ ਕਮਾਉਣੀ ਤੂੰ ਛੱਡ ਨੇ ਪਾਏ ਨਾਨਕੇ ਕੀ ਵਰਜੀ ਨਾਈ ਜਾਏ ਸੋ ਕਰੇ ਜਿਤ ਸਿਰ ਜਾਏ ਸੋ ਕਰੇ ਜਿਤ ਸਿਰ ਜਾਏ ਸੁਧ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਸ ਜਿੱਥੇ ਸਭ ਦੁੱਖ ਜਾਏ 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 ਸ਼੍ਰੀ ਹਰਿ ਕ੍ਰਿਸ਼ਨ ਤੇ ਆਈਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ
ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਹਾਂ ਪਾਤਸ਼ਾਹ, ਨੇ ਚਲ ਚੋਰ ਛੱਤ। ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਰੰਗ ਪਰੰਗ ਨੇਕ ਜਾਪਨ ਕਰਤਬਾ, ਜੀਆਂ ਦਾ ਜਿਉ ਸਭ ਕੁਛ ਜਾਣ ਲਾ, ਸਭ ਕੁਛ ਤੇਰੇ ਵਸ ਤੇਰਾ ਕਰ ਭਲਾ, ਤੇਰੇ ਕਾਰਨ ਵਧਾਏ ਤੁਧ ਘਰ, ਮਨਮਤ ਤੇਜ ਆਪਣਾ ਆਪ ਜਾਰੀ, ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾ ਤੁਧ ਆਗੈ ਬਿਨਵਤਾ, ਬਿਨਵਤਾ ਬਿਨਵਤਾ। ਵੱਡੀਆਂ ਵੱਡਾ ਪਾਰ ਤੇਰਾ ਮਰਤਬਾ, ਰੰਗ ਪਰੰਗਾਂ ਨੇ ਨਾ ਜਾਪਨ ਕਰਤਬਾ, ਜੀਆਂ ਅੰਦਰ ਜਿਉ ਸਭ ਕਿਛ ਜਾਣ ਲਾ, ਸਭ ਕਿਛ ਤੇਰਾ ਬਸ ਤੇਰਾ ਘਰ ਭਲਾ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਮਾਨ ਮਹਤਾ ਤੇ ਜਾਪਣਾ ਪੁਜਰ, ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸ਼ਲੋਕ ਪਾਵਨ ਗੁਰੂ ਪਾਣੀ ਪਿਤਾ, ਮਾਤਾ ਤਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ, ਚੰਗਿਆਈਆਂ ਬੁਰਾਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਤੇ ਆਇਆ, ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ, ਜਿਨੀ ਨਾਮ ਤੇ ਆਇਆ, ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਜਿਸਨੂੰ ਮਤਿ ਆਵੇ, ਸੋ ਸਤਿਗੁਰ ਮਹੇ ਸਮਾਨਾ, ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰੂ
सेवक जन मानै परतख गुरु निस्तारे। वाणी बिरलो विचारसी जे को गुरमुख होए। एह वाणी महापुरख की निज कर वासा होए। गौड़ी महला पहला सतगुर मिलै सो मरण दिखाए। मरण रहन रस अंतर पाए। गर्भ निवार गगनपुर पाए। मरण लिखाए आए नहीं रहना। हर जप जाप रहन हर शरणा। रहाओ सतगुर मिलै तां दुबदा भागै। कमल विगास मन हर प्रभ लागै। जीवत मरै महारस आगै। सतगुर मिले सच संजम सूचा। गुर की पौड़ी ऊंचो ऊंचा। करम मिलै जम का पौ मूचा। गुर मिले मिल अंक समाया। कर कृपा कर महल दिखाया। नानक हाँ मैं मार मिलाया। गुर मिले मिल अंक समाया। कर कृपा कर महल दिखाया। नानक हाँ मैं मार
ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਜੋ ਗੌੜੀ ਰਾਗ ਅੰਦਰ ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਮੁਖ ਤੋਂ ਉਚਾਰਨ ਹੋਇਆ। 153 ਅੰਗ ਤੇ ਦਰਜ ਹੈ। ਇਸ ਸ਼ਬਦ ਦੀ ਵਿਚਾਰ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਆਪ ਜੀ ਨੂੰ ਸਰਵਣ ਕਰਵਾਉਣਗੇ। ਇੱਕ ਦਿਨ ਦਾ ਉਹਨਾਂ ਦਾ ਸਮਾਂ ਹੈ ਸਾਡੇ ਪਾਸ। ਪ੍ਰਬੰਧਕ ਸੇਵਾਦਾਰਾਂ ਵੱਲੋਂ ਬਾਬਾ ਜੀ ਦਾ ਧੰਨਵਾਦ। ਅੰਮ੍ਰਿਤ ਸੰਚਾਰ ਅੱਜ 11 ਵਜੇ ਹੋਵੇਗਾ। ਕੇਸੀ ਇਸ਼ਨਾਨ ਕਰਕੇ ਪਹੁੰਚੋ, ਗੁਰੂ ਵਾਲੇ ਬਣੋ। ਸ਼੍ਰੋਮਣੀ ਭਗਤ ਕਬੀਰ ਜੀ ਦਾ ਅੱਜ ਪਵਿੱਤਰ ਜਨਮ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੂੰ ਸਮੂਹ ਨਾਨਕ ਨਾਮ ਲੇਵਾ ਸੰਸਾਰ ਨੂੰ ਲੱਖ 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 ਵਧਾਈਆਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਕੱਲ੍ਹ 5 ਤਰੀਕ ਨੂੰ ਹੈ, ਜੋ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਮਜਨੂ ਕਾ ਟਿੱਲਾ ਵਿਖੇ ਮਨਾਇਆ ਜਾਵੇਗਾ। ਭਗਤ ਕਬੀਰ ਜੀ ਦਾ ਪਵਿੱਤਰ ਜਨਮ ਦਿਹਾੜਾ ਅੱਜ ਇਸੇ ਅਸਥਾਨ 'ਤੇ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 10:30 ਵਜੇ ਤੱਕ ਮਨਾਇਆ ਹੈ। ਅੱਜ 1984 ਦੇ ਵਿੱਚ ਜੋ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਜੋ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਰੱਖੇ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ 10 ਵਜੇ ਭੋਗ ਪੈਣਗੇ। 10 ਤੋਂ 12 ਗੁਰੂ ਦਰਬਾਰ ਦੇ ਵਿੱਚ ਵਿਸ਼ੇਸ਼ ਦੀਵਾਨ ਸਜੇਗਾ, ਕੀਰਤਨ ਹੋਏਗਾ, ਪੰਥਕ ਵਿਚਾਰਾਂ ਹੋਣਗੀਆਂ। 12 ਵਜੇ ਸੰਗਤੀ ਅਰਦਾਸ ਹੋਵੇਗੀ। ਆਪਣਾ ਕੌਮੀ ਫਰਜ਼ ਜਾਣਦੇ ਹਾਂ, ਆਪ ਜੀ ਜ਼ਰੂਰ ਹਾਜ਼ਰੀਆਂ ਭਰੋ। ਗੁਰੂ ਘਰ ਦੀ ਸੇਵਾ ਦੇ ਵਿੱਚ ਗੁਰੂ ਕੇ ਲੰਗਰਾਂ ਵਾਸਤੇ ਰਸਦ, ਕੜਾ ਪ੍ਰਸ਼ਾਦ ਦੀ ਦੇਗ ਵਾਸਤੇ ਦੇਸੀ ਘਿਓ, ਬਾਲਾ ਸਾਹਿਬ ਹਸਪੀਟਲ ਵਾਸਤੇ ਬੈੱਡ ਤੋਂ ਲੈ ਕੇ ਕੋਈ ਵੀ ਸੇਵਾ ਆਪ ਜੀ ਭੇਜ ਸਕਦੇ ਹੋ। ਇਮਾਰਤ ਦੀ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਕਰਵਾ ਰਹੇ ਹਨ। ਘਰਾਂ ਦੇ ਵਿੱਚ ਪੰਜਾਬੀ ਬੋਲਿਆ ਕਰੋ, ਬੱਚਿਆਂ ਨੂੰ ਗੁਰਮੁਖੀ ਪੜ੍ਹਾਓ ਤਾਂ ਕਿ ਸਾਡੇ ਬੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨੀ ਲੱਗ ਸਕਣ। ਆਪਣੇ ਨਾਵਾਂ ਦੇ ਨਾਲ ਵੀ ਸਿੰਘ ਅਤੇ ਕੌਰ ਸ਼ਬਦ ਲਿਖਿਆ ਕਰੋ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਮੇਰਾ ਹਰ ਸਿੱਖ ਜੇ ਪੁਰਖ ਹੈ ਤਾਂ ਸਿੰਘ ਲਿਖੇ, ਜੇ ਇਸਤਰੀ ਹੈ ਤਾਂ ਕੌਰ ਲਿਖੇ। ਸੋ ਸਾਨੂੰ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ। ਅਗਲੇ ਸਮੇਂ ਲਈ ਗੁਰਬਾਣੀ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪੁ ਆਦਿ ਸਚ ਜੁਗਾਦਿ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ।
ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣਾਈ। ਪ੍ਰਗਟ ਭਾਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੁ ਵਾਹੁ ਗੋਬਿੰਦ ਸਿੰਘ ਆਪੇ ਘੁਰ ਚੇਲਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰ ਤਖ ਗੁਰੂ ਨਿਸਤਾਰੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਮੈਂ ਨਾਹੀ ਕਛ ਹਉ ਨਹੀਂ, ਕਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ, ਸਦਨਾ ਜਨ ਤੋਰਾ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੁ ਨ ਛਾਡੈ ਖੇਤ। ਜਿਸ ਮਰਨੈ ਤੇ ਜਗ ਡਰੈ, ਮੇਰਾ ਮਨ ਆਨੰਦ। ਮਰਨੇ ਹੀ ਤੇ ਪਾਈਐ, ਪੂਰਨ ਪਰਮਾਨੰਦ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਜੁਗ ਜੁਗ ਟਲ ਚਬਰ ਛਤਰ ਤਖਤ ਦੇ ਮਾਲਕ, ਗੁਰਦਾ ਗੱਦੀ ਉੱਪਰ ਸੁਭਾਇਮਾਨ 10 ਪਾਤਸ਼ਾਹੀਆਂ ਦੀ ਆਤਮਕ ਜੋਤ। ਸਰਬ ਮਨੁੱਖਤਾ ਦੇ ਸਾਂਝੇ ਰਹਿਬਰ, ਸਰਬ ਮਾਨਵਤਾ ਦੇ ਮਾਰਗ ਦਰਸ਼ਕ, ਸਰਕਾਰੇ ਕੁਲ ਆਲਮ ਹਜੂਰੇ ਅਨਵਰ ਪਾਤਸ਼ਾਹ। ਬਾਣੀ ਗੁਰੂ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਵਿਖੇ ਜੁੜ ਬੈਠ ਕੇ ਔਰ ਲਾਈਵ ਟੈਲੀਕਾਸਟ ਦੇ ਮਾਧਿਅਮ ਰਾਹੀਂ ਆਪੋ ਆਪਣੇ ਘਰਾਂ ਵਿੱਚ ਦੇਸ਼ ਵਿਦੇਸ਼ ਵਿੱਚ ਬੈਠ ਕੇ ਸਤਿਗੁਰਾਂ ਦੇ ਪਾਵਨ ਦਰਬਾਰ ਨਾਲ ਜੁੜ ਬੈਠੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਸਰਬੱਤ ਸੰਗਤਾਂ ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਬੜੇ ਅਦਬ ਸਤਿਕਾਰ ਨਾਲ ਸਤਿਗੁਰਾਂ ਨੂੰ ਸੀਸ ਝੁਕਾਓ ਅਤੇ ਸਾਰੀਆਂ ਸੰਗਤਾਂ ਬੁਲੰਦ ਆਵਾਜ਼ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਸੁਭਾਗਾ ਸਮਾਂ ਗੁਰੂ ਚਰਨਾਂ ਵਿੱਚ ਜੁੜ ਬੈਠਣ ਦਾ ਪ੍ਰਾਪਤ ਹੋਇਆ ਹੈ। ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਅੰਮ੍ਰਿਤ ਵੇਲੇ ਤੋਂ ਸਤਿਗੁਰ ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦਿਦਾਰੇ ਬਖਸ਼ ਰਹੇ ਨੇ। ਵਾਹਿਗੁਰੂ ਮੰਤਰ ਦੇ ਜਾਪ, ਗੁਰਬਾਣੀ ਦੇ ਜਾਪ, ਸ਼ਬਦ ਕੀਰਤਨ, ਸ੍ਰੀ ਆਸਾ ਕੀ ਵਾਰ ਦੇ ਹਜ਼ੂਰੀ ਰਾਗੀ ਸਿੰਘ ਸਾਹਿਬਾਨਾਂ ਦੀ ਰਸਨਾ ਤੋਂ ਆਪ ਸਰਬੱਤ ਸੰਗਤਾਂ ਨੇ ਸਰਵਣ ਕੀਤੇ ਹੈ। ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਧੁਰ ਕੀ ਬਾਣੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰਨ ਸਰਵਣ ਕਰਨ ਦਾ ਸਾਨੂੰ ਸੁਨਹਿਰੀ ਸਮਾਂ ਪ੍ਰਾਪਤ ਹੋ ਰਿਹਾ। ਸਤਿਗੁਰਾਂ ਦੀ ਇਹ ਮਨੋਹਰ ਗੁਰਬਾਣੀ, ਮਨੋਹਰ ਕਥਾ ਔਰ ਸੁਨਹਿਰੀ ਸਮਾਂ
ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਵੱਡੀ ਬਖਸ਼ਿਸ਼ ਤੇ ਰਹਿਮਤ ਹੈ, ਕਿਉਂਕਿ ਸਮਾਂ ਤੇ ਸਵਾਸ ਸਫਲੇ ਹੋ ਜਾਂਦੇ, ਉਮਰ ਉਹਾ ਵਿੱਚ ਲੇਖੇ ਜੋ ਯਾਦ ਸਾਈਂ ਚ ਗੁਜਰੇ। ਸਾਈਂ ਘੜੀ ਸੁਲੱਖਣੀ ਸਹੁ ਨਾਲ ਵਿਹਾਵੈ। ਤੇ ਜੋ ਪਾਵਨ ਸ਼ਬਦ ਦੀ ਵਿਚਾਰ ਨਾਲ ਅੱਜ ਆਪਾਂ ਜੁੜਨਾ ਹੈ, ਆਪ ਜੀ ਨੇ ਸਤਿਗੁਰਾਂ ਦੇ ਪਾਵਨ ਸਥਾਨ ਦੇ ਮੁੱਖ ਗ੍ਰੰਥੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਦੀ ਰਸਨਾ ਤੋਂ ਪਾਵਨ ਸ਼ਬਦ ਦਾ ਜਾਪ ਸਰਵਣ ਕੀਤਾ, ਜਿਸ ਦੀ ਕਥਾ ਵਿਚਾਰ ਅੱਜ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰ ਰਹੇ ਹੈ। ਜਿਵੇਂ ਸਤਿਗੁਰਾਂ ਦੀ ਰਹਿਮਤ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਆਓ ਸਰਬੱਤ ਸੰਗਤਾਂ ਸਤਿਗੁਰਾਂ ਦੀ ਪਾਵਨ ਇਸ ਸ਼ਬਦ ਦੀ ਕਥਾ ਵਿਚਾਰ ਨਾਲ ਜੁੜ ਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਿਆਂ ਕਰਨ ਦਾ ਯਤਨ ਕਰੀਏ। ਸਿੰਘ ਸਾਹਿਬ ਜੀ ਨੇ ਦੱਸਿਆ ਕਿ ਅੱਜ ਸ਼੍ਰੋਮਣੀ ਭਗਤ ਕਬੀਰ ਜੀ ਦਾ ਵੀ ਜਨਮ ਦਿਹਾੜਾ, ਅਵਤਾਰ ਦਿਵਸ ਹੈ। ਮੈਂ ਆਪ ਸਰਬੱਤ ਸੰਗਤਾਂ ਨੂੰ ਸ਼੍ਰੋਮਣੀ ਭਗਤ ਕਬੀਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਦਿੰਦਾ ਹਾਂ, ਜਿਹੜੇ ਭਗਤੀ ਲਹਿਰ ਦੇ ਸਿਰਜਕ ਹੋਏ। ਜੋ ਪੰਡਿਆਂ ਦਾ ਗੜ ਸੀ, ਤਾ ਦੇ ਵਿੱਚ ਪੰਡਿਆਂ ਪਾ ਕੇ ਇਹ ਸ਼ੂਦਰ ਹੈ, ਇਹ ਵੈਸ਼ ਹੈ, ਇਹ ਖੱਤਰੀ ਹੈ, ਇਹ ਬ੍ਰਾਹਮਣ ਹੈ। ਤੇ ਜੋ ਵਰਤਾਰਾ ਵਰਤਿਆ ਤੁਸੀਂ ਸਾਰੇ ਹੀ ਜਾਣਦੇ ਹੋ। ਜਿਹੜੇ ਇਤਿਹਾਸ ਨੂੰ ਪੜ੍ਹਦੇ, ਹਿਸਟਰੀ ਨੂੰ ਪੜ੍ਹਦੇ ਹੋ, ਜਾਂ ਜਿਨ੍ਹਾਂ ਨੇ ਭਗਤਾਂ ਦਾ ਜੀਵਨ ਪੜ੍ਹਿਆ ਕਿ ਕਿਸ ਤਰ੍ਹਾਂ ਫਿਰ ਉਹਨਾਂ ਭਗਤਾਂ ਨੇ, ਚਾਹੇ ਉਹ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਉਹਨਾਂ ਨੇ ਜਿਹੜੀ ਜਾਤ ਪਾਤ ਛੂਆ ਛਾਤ ਜੋ ਚੱਲ ਰਹੀ ਸੀ ਉਸ 'ਤੇ ਕਰਾਰੀ ਚੋਟ ਮਾਰੀ। ਜੋ ਪਰਮਾਤਮਾ ਦਾ ਰੱਬੀ ਗਿਆਨ, ਸਰਬ ਸਾਂਝੀਵਾਲਤਾ ਦਾ ਗਿਆਨ, ਸਾਰੀ ਮਨੁੱਖਤਾ ਦਾ ਉਹਨਾਂ ਭਗਤਾਂ ਨੇ ਗੁਰਮੁਖ ਪਿਆਰਿਓ ਵਰਤਾਇਆ। ਭਾਵੇਂ ਇਹ ਸਾਰਾ ਵਰਤਾਰਾ ਵਰਤਦਿਆਂ ਉਹਨਾਂ ਨੂੰ ਅਨੇਕਾਂ ਕਸ਼ਟ ਝੱਲਣੇ ਪਏ, ਅਨੇਕਾਂ ਮੁਸੀਬਤਾਂ 'ਚੋਂ ਲੰਘਣਾ ਪਿਆ। ਹੁਣ ਭਗਤ ਕਬੀਰ ਜੀ ਬਾਬਤ ਅਸੀਂ ਪੜ੍ਹਦੇ ਕਿਵੇਂ ਉਹਨਾਂ ਨੂੰ ਬੰਨ੍ਹ ਕੇ ਹਾਥੀ ਅੱਗੇ ਸਿੱਟਿਆ ਗਿਆ। ਜਦੋਂ ਭਗਤ ਕਬੀਰ ਜੀ ਦੀ ਜੀਵਨ ਸਾਖੀ ਪੜ੍ਹਾਂਗੇ ਤੇ ਸਾਨੂੰ ਇਸ ਗੱਲ ਦਾ ਗਿਆਨ ਪ੍ਰਾਪਤ ਹੋਵੇਗਾ। ਪਰਮਾਤਮਾ ਨੇ ਇੱਕ ਮਨੁੱਖ ਦੀ ਸਿਰਜਣਾ ਕੀਤੀ ਹੈ, ਜੀਵ ਦੀ ਸਿਰਜਣਾ ਕੀਤੀ, ਮਨੁੱਖ ਵਿੱਚ ਵੰਡੀਆਂ ਨਹੀਂ ਪਾਈਆਂ। ਕਰਮ ਕਰਕੇ ਕੋਈ ਮਨੁੱਖ ਮਾੜਾ ਹੋ ਸਕਦਾ, ਕਰਮ ਕਰਕੇ ਚੰਗਾ ਹੋ ਜਾਂਦਾ। ਮਾੜੇ ਕਰਮ ਕਰਨ ਵਾਲਾ ਮਾੜਾ, ਚੰਗੇ ਕਰਮ ਕਰਨ ਵਾਲਾ ਚੰਗਾ। ਪਰ ਜਨਮ ਤੋਂ ਕੋਈ ਮਾੜਾ, ਜਨਮ ਤੋਂ ਤਾਂ ਸਾਰੇ ਹੀ ਮਾਂ ਕੀ ਰਕਤ ਪਿਤਾ ਬਿਦ ਧਾਰਾ। ਜਿਸ ਵਸਤੂ ਤੋਂ, ਜਿਸ ਚੀਜ਼ ਤੋਂ ਸਾਰੇ ਬਾਕੀ ਜਿਹੜੇ ਉੱਚ ਜਾਤਾਂ ਵਾਲੇ ਕਹਿੰਦੇ ਸੀ ਉੱਚੀਆਂ ਜਾਤਾਂ ਵਾਲੇ ਆ, ਉਹ ਪੈਦਾ ਹੋਏ, ਤੇ ਜਿਨ੍ਹਾਂ ਨੂੰ ਨੀਵੀਆਂ ਜਾਤਾਂ ਦੇ ਕਿਹਾ ਗਿਆ, ਸ਼ੂਦਰ ਕਿਹਾ ਗਿਆ, ਉਹ ਵੀ ਤਾਂ ਉਸੇ ਵਸਤੂ ਤੋਂ ਪੈਦਾ ਹੋਏ। ਔਰ ਜਿਸ ਰਸਤੇ ਮਾਂ ਦੀ ਕੁੱਖ 'ਚੋਂ ਕਿਸੇ ਬ੍ਰਾਹਮਣ ਨੇ ਜਨਮ ਲਿਆ, ਉਸੇ ਮਾਂ ਦੀ ਕੁੱਖ ਦੇ ਵਿੱਚੋਂ ਹੀ ਜਿਹਨੂੰ ਸ਼ੂਦਰ ਕਹਿੰਦੇ ਸੀ ਉਹਨੇ ਵੀ ਜਨਮ ਲਿਆ, ਕੋਈ ਵੱਖਰਾ ਰਸਤਾ ਨਹੀਂ। ਭਗਤ ਕਬੀਰ ਜੀ ਨੇ ਤਾਂ ਹੀ ਕਾਂਸੀ ਬਨਾਰਸ ਦੀ ਧਰਤੀ 'ਤੇ ਇਸ ਛੂਤ ਛਾਤ ਦੇ ਖਿਲਾਫ, ਜਾਤ ਪਾਤ ਦੇ ਖਿਲਾਫ, ਨਗਾਰੇ ਦੀ ਚੋਟ ਦੇ ਉੱਤੇ, ਡੰਕੇ ਦੀ ਚੋਟ ਦੇ ਉੱਤੇ ਗੁਰਮੁਖ ਪਿਆਰਿਓ ਆਵਾਜ਼ ਦੇ ਕੇ ਜਿਹੜੀ ਲੜਾਈ ਲੜਨਾ ਕੀਤੀ, ਉਹ ਸਾਡੇ ਸਾਹਮਣੇ ਹੈ। ਉਹਨਾਂ ਨੇ ਵੰਗਾਰ ਕੇ ਆਖਿਆ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ। ਕਿ ਇਹ ਬ੍ਰਾਹਮਣ ਮਨੁੱਖਤਾ 'ਚ ਵੰਡੀਆਂ ਨਾ ਪਾ, ਸਰਬ ਸਾਂਝੀ ਵਾਲਤਾ, ਭਾਈਚਾਰੇ, ਪਿਆਰ ਤੇ ਸਤਿਕਾਰ ਦੀ ਗੱਲ, ਸਾਰੇ ਹੀ ਉਹ ਪਰਮਾਤਮਾ ਦੀ ਜੋਤ ਹੈ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਸ ਇੱਕ ਨੂਰ ਪਰਮਾਤਮਾ ਦੀ ਜੋਤ ਤੋਂ ਸੰਸਾਰ ਪੈਦਾ ਹੋਇਆ। ਹਰੇਕ ਮਨੁੱਖ ਦੇ ਅੰਦਰ ਉਹ ਪਰਮਾਤਮਾ ਦੀ ਜੋਤ ਹੈ। ਤੇ ਜਦੋਂ ਉਸੇ ਦੀ ਜੋਤ ਤੋਂ ਸਾਰੇ ਪੈਦਾ ਹੋਏ ਆ, ਤੇ ਫਿਰ ਜਨਮ ਤੋਂ ਉੱਚਾ ਤੇ ਨੀਵਾਂ ਕਿਵੇਂ ਕੋਈ? ਜਨਮ ਤੋਂ ਕੋਈ ਬ੍ਰਾਹਮਣ ਤੇ ਜਨਮ ਤੋਂ ਸ਼ੂਦਰ ਕਿਵੇਂ? ਆਖਿਆ ਕਿ हे ਬ੍ਰਾਹਮਣ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ,
ਤੋ ਆਨ ਬਾਟ ਕਾਹੇ ਨਹੀਂ ਆਇਆ, ਬਾਟ ਨਾਮ ਹੈ ਰਸਤੇ ਦਾ। ਜਿਸ ਮਾਂ ਦੀ ਕੁੱਖ ਰਾਹੀਂ ਸਾਰੇ ਸੰਸਾਰ ਨੇ ਜਨਮ ਲਿਆ, ਸਾਰੇ ਜੀਵਾਂ ਨੇ ਜਨਮ ਲੈਣਾ ਕੀਤਾ, ਪੈਦਾ ਹੋਣਾ ਕੀਤਾ, ਉਸੇ ਕੁੱਖ ਰਾਹੀਂ ਤੂੰ ਸੰਸਾਰ ਵਿੱਚ ਆਉਣਾ ਕੀਤਾ। ਜਾਂ ਤਾਂ ਹੋਵੇ ਕਿ ਮਾਂ ਦੀ ਵੱਖੀ ਪਾੜ ਕੇ ਜਾਂ ਕੋਈ ਹੋਰ ਰਸਤਾ ਚੁਣਿਆ ਹੋਵੇ ਸੰਸਾਰ ਤੇ ਆਉਣ ਦਾ, ਤੇ ਮੰਨ ਲਈਏ ਕਿ ਤੂੰ ਬਾਕੀ ਮਨੁੱਖਾਂ ਨਾਲੋਂ ਵੱਖਰਾ ਹੈ। ਪਰ ਆਖਿਆ ਭਗਤਾਂ ਨੇ ਡੰਕੇ ਦੀ ਚੋਟ ਤੇ ਕਿ ਸਾਰੇ ਮਨੁੱਖ ਇੱਕ ਹੈ, ਸਾਰੇ ਜੀਵ ਇੱਕ ਆ। ਜਨਮ ਤੋਂ ਕੋਈ ਵੀ ਜਨਮ ਜਿਆਤੀ ਸੂਦਰੰਗ ਸੰਸਕਾਰ ਆਦਿ ਜੁਜ ਤੇ ਵੇਦਾ ਅਭਿਆਸ ਵੇਦਾ ਪ੍ਰੇਮ ਬ੍ਰਹਮ ਜਨੰਤੀ ਤੇ ਬ੍ਰਾਹਮਣ ਹੈ। ਜਨਮ ਤੋਂ ਸਾਰੇ ਹੀ ਸੂਦਰ, ਮਾਂ ਕੀ ਰਕਤ ਪਿਤਾ ਬਿਦ ਧਾਰਾ, ਉਸੇ ਵਸਤੂ ਤੋਂ ਸਾਰੇ ਬਣੇ ਹੈ। ਜਨਮ ਕਰਕੇ ਕੋਈ ਵੀ ਉੱਚਾ ਨੀਵਾਂ ਨਹੀਂ, ਕਰਮ ਕਰਕੇ ਚੰਗੇ ਕਰਮ ਕਰਨ ਵਾਲਾ ਉੱਚਾ ਹੈ, ਮਾੜੇ ਕਰਮ ਕਰਨ ਵਾਲਾ ਮਾੜਾ, ਚਾਹੇ ਕਿਸੇ ਧਰਮ ਵਿੱਚ ਕਿਸੇ ਜਾਤ ਗੋਦ ਫਿਰਕੇ ਵਿੱਚ ਪੈਦਾ ਹੋਵੇ। ਭਗਤ ਕਬੀਰ ਜੀ ਨੇ ਜਿਸ ਤਰੀਕੇ ਨਾਲ ਗੁਰਮੁਖ ਪਿਆਰਿਓ ਜਾਤ ਪਾਤ ਦਾ ਖੰਡਨ ਕੀਤਾ, ਛੂਤ ਛਾਤ ਦਾ ਖੰਡਨ ਕੀਤਾ, ਆਪਣੀ ਕਿਰਤ ਕਰਕੇ ਕਮਾਈ ਕਰਕੇ ਆਪਣੀ ਉਪਜੀਵਕਾ ਖੱਡੀ ਬੁਣ ਕੇ ਤੇ ਆਪਣੀ ਉਪਜੀਵਕਾ ਚਲਾਉਣੀ। ਬਹੁਤ ਐਸਾ ਸਮਾਂ ਵੀ ਆਇਆ ਜਦੋਂ ਪੰਡਿਆਂ ਨੇ ਵੈਰ ਵਿਰੋਧ ਕਰਦਿਆਂ ਭਗਤ ਕਬੀਰ ਜੀ ਦੇ ਨਾਲ ਕਈ ਵਰਤਾਰੇ ਇਸ ਤਰ੍ਹਾਂ ਦੇ ਵਰਤਾਉਣੇ ਕੀਤੇ, ਪਰ ਪਰਮਾਤਮਾ ਨੇ ਹਮੇਸ਼ਾ ਭਗਤ ਕਬੀਰ ਜੀ ਦੀ ਬਾਂਹ ਫੜੀ, ਕਿਉਂਕਿ ਹਰ ਜੁਗ ਜੁਗ ਭਗਤ ਉਪਾਇਆ, ਹਰ ਜੁਗ ਜੁਗ ਭਗਤ ਉਪਾਇਆ। ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪਰਮਾਤਮਾ ਆਪ ਹਾਜ਼ਰ ਹੋ ਕੇ ਭਗਤ ਜੀ ਦੇ ਕਾਰਜ ਕਰਦਾ ਰਿਹਾ। ਤਾਂ ਹੀ ਭਗਤ ਜੀ ਕਹਿੰਦੇ, ਨਾ ਹਮ ਕੀਆ ਨਾ ਕਰਾਂਗੇ, ਨਾ ਕਰ ਸਕੇ ਸਰੀਰ, ਕਿਆ ਜਾਨੋ ਕਿਛ ਹਰ ਕੀਆ ਭਇਓ ਕਬੀਰ। ਕਬੀਰ ਕਹਿੰਦੇ ਕੀਤਾ ਪਰਮਾਤਮਾ ਨੇ, ਸੋਭਾ ਮੇਰੀ ਹੋ ਰਹੀ ਹੈ, ਕਿਉਂਕਿ ਪਰਮਾਤਮਾ ਨੇ ਭਗਤ ਦੀ ਬਾਂਹ ਫੜੀ, ਭਗਤ ਦੀ ਪੈਜ ਰੱਖੀ। ਮੈਂ ਬੇਨਤੀ ਕਰਾਂ ਗੁਰਮੁਖ ਪਿਆਰਿਓ, ਜਿਸ ਜਾਤ ਪਾਤ ਤੋਂ ਭਗਤਾਂ ਨੇ ਕੱਢਿਆ, ਗੁਰੂਆਂ ਨੇ ਸਾਨੂੰ ਕੱਢਿਆ, ਜਾਤ ਪਾਤ ਦੇ ਖਿਲਾਫ ਇੱਕ ਸੰਗਤ ਤੇ ਪੰਗਤ ਦਾ ਸਿਧਾਂਤ ਦਿੱਤਾ, ਇੱਕ ਖੰਡੇ ਕੀ ਪਹੁਲ ਦੇ ਕੇ ਸਾਰਿਆਂ ਨੂੰ ਬਰਾਬਰ, ਕੋਈ ਊਚ ਨੀਚ ਨਹੀਂ, ਕੋਈ ਜਾਤ ਪਾਤ। ਜੇ ਪਹਾੜੀ ਰਾਜਿਆਂ ਨੇ ਆਖਿਆ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਕਿ ਸਾਡੇ ਲਈ ਵੱਖਰਾ ਅੰਮ੍ਰਿਤ ਤਿਆਰ ਕਰੋ, ਅਸੀਂ ਨੀਵੀਆਂ ਜਾਤਾਂ ਵਾਲਿਆਂ ਨਾਲ ਅੰਮ੍ਰਿਤ ਨਹੀਂ ਛਕਣਾ, ਇਹ ਕੌਣ ਨੇ, ਇਹਨਾਂ ਨਾਲ ਅਸੀਂ ਅੰਮ੍ਰਿਤ ਛਕੀਏ, ਨੀਵੇਂ ਆ। ਤੇ ਸਤਿਗੁਰਾਂ ਨੇ ਆਖਿਆ ਇਸ ਤਰ੍ਹਾਂ ਨਾ ਕਹੋ, ਇਨਹੀਂ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜਪਤੀ। ਇਹਨਾਂ ਦੀ ਕਿਰਪਾ ਨਾਲ ਮੈਂ ਸਜਿਆ। ਚਾਰ ਪਰ ਇਹ ਗੁਰਮੁਖ ਪਿਆਰਿਓ, ਜਾਤ ਪਾਤ ਦਾ ਕੋੜ ਐਸਾ ਵਧਿਆ, ਕਈ ਲੋਕਾਂ ਦੀ ਸਿਆਸਤ ਇਸ ਗੱਲ ਤੇ ਖੜੀ ਹੈ। ਸਤਿਗੁਰ ਦੀ ਬਾਣੀ ਤੇ ਕਹਿੰਦੀ ਜਾਤ ਪਾਤ ਤੋਂ ਪਰੇ ਹੋਣਾ, ਸਾਰੇ ਬਰਾਬਰ ਆ, ਕਹਿਣ ਮਾਤਰ ਸਭ ਕਹਿੰਦੇ, ਪਰ ਕਈਆਂ ਦੀ ਸਿਆਸਤ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ, ਭਾਈਚਾਰਿਆਂ 'ਚ ਵੰਡ ਕੇ, ਜਾਤਾਂ ਦੇ ਨਾਂ ਤੇ ਵੰਡ ਕੇ ਸਿਆਸਤ ਦੀ ਕੁਰਸੀ ਖੜੀ ਹੁੰਦੀ ਹੈ, ਜਾਤਾਂ ਪਾਤਾਂ ਦੇ ਨਾਂ ਤੇ ਲੜਾ ਕੇ ਸਿਆਸਤ ਦੀ ਕੁਰਸੀ ਖੜੀ ਹੁੰਦੀ ਹੈ ਉਹਨਾਂ ਦੀ। ਤਾਂ ਹੀ ਉਹ ਕੁਰਸੀ ਸਲਾਮਤ ਰਹਿੰਦੀ ਹੈ ਜੇਕਰ ਜਾਤਾਂ ਪਾਤਾਂ 'ਚ ਵੰਡਦੇ ਆ। ਪਰ ਖਿਆਲ ਕਰਨਾ ਗੁਰਮੁਖ ਪਿਆਰਿਓ, ਬਾਹਰੀ ਤੌਰ ਤੇ ਕੁਛ ਵੀ ਹੋਵੇ ਹੈ ਤੇ ਮਾੜਾ, ਪਰ ਜੇ ਧਾਰਮਿਕ ਤੌਰ ਤੇ ਵੀ ਜਾਤਾਂ ਪਾਤਾਂ ਦਾ ਜ਼ਿਕਰ ਹੋਵੇ ਤੇ ਮੈਂ ਸਮਝਦਾ ਗੁਰਬਾਣੀ ਦੇ ਸਿਧਾਂਤ ਦੇ ਖਿਲਾਫ ਆ, ਗੁਰੂ ਦੇ ਸਿਧਾਂਤ ਦੇ ਖਿਲਾਫ ਆ। ਸਾਡੀਆਂ ਸ਼੍ਰੋਮਣੀ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਅਸੀਂ ਦੇਖਦੇ ਹਾਂ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ, ਗੁਰੂ ਘਰਾਂ ਦਾ ਪ੍ਰਬੰਧ ਕਰਨਾ, ਪਰ ਜਿਸ ਵੇਲੇ ਵੋਟ ਸਿਸਟਮ ਦੇ ਰਾਹੀਂ ਕਮੇਟੀਆਂ ਚੁਣੀਆਂ ਜਾਂਦੀਆਂ ਨੇ, ਕੋਈ ਵਿਧਾਨ ਸਭਾ ਦੀ ਚੋਣ ਹੋਵੇ, ਪਾਰਲੀਮੈਂਟ ਦੀ ਚੋਣ ਹੋਵੇ, ਸਰਪੰਚੀ ਦੀ ਚੋਣ ਹੋਵੇ, ਉਹਦੇ 'ਚ ਜਾਤ ਪਾਤ ਦਾ ਜ਼ਿਕਰ ਹੋਵੇ, ਵੋਟ ਬਣਨੀ ਹੋਵੇ, ਗੱਲ ਵੱਖਰੀ ਆ, ਭਾਵੇਂ ਕਿ ਉਹ ਵੀ ਨਹੀਂ ਹੋਣਾ ਚਾਹੀਦਾ। ਪਰ ਇੱਥੇ ਆਰਕਸ਼ਣ ਦੀ ਗੱਲ ਚੱਲਦੀ ਆ, ਰਿਜ਼ਰਵੇਸ਼ਨ ਦੀ ਗੱਲ ਚੱਲਦੀ ਆ, ਅਧਿਕਾਰ ਲੈਣ ਦੀ ਗੱਲ ਚੱਲਦੀ। ਚਲੋ ਉਧਰ ਦਾ ਵਰਤਾਰਾ ਵੱਖਰਾ ਸਿਆਸੀ ਤੌਰ ਤੇ, ਪਰ ਧਾਰਮਿਕ ਤੌਰ ਤੇ ਗੁਰੂ ਘਰ ਦਾ ਪ੍ਰਬੰਧ ਕਰਨਾ, ਤੇ ਉੱਥੇ ਵੀ ਵੋਟ ਫਾਰਮ ਦੇ ਅੰਦਰ, ਵੋਟਰ ਫਾਰਮ ਦੇ ਅੰਦਰ ਜਾਤ ਪਾਤ ਦਾ ਜ਼ਿਕਰ ਹੋਵੇ ਕਿ ਤੂੰ ਕਿਸ ਜਾਤ ਨਾਲ ਸੰਬੰਧ ਰੱਖਦਾ,
ਲਿਖਣਾ ਪੈਂਦਾ ਹੋਵੇ ਕਿ ਜੱਟ ਸਿੱਖ, ਨਾਈ ਸਿੱਖ, ਝੀਵਰ ਸਿੱਖ, ਸੀਂਬਾ ਸਿੱਖ, ਤਾਂ ਮੈਂ ਸਮਝਦਾ ਇਹ ਗੁਰੂ ਦੇ ਸਿਧਾਂਤ ਦੇ ਖਿਲਾਫ ਹੈ। ਜਿੱਥੇ ਗੁਰਬਾਣੀ ਦਾ ਪ੍ਰਕਾਸ਼ ਹੈ, ਗੁਰੂ ਸਾਹਿਬ ਪ੍ਰਕਾਸ਼ ਮਾਨ ਨੇ ਗੁਰਦੁਆਰਾ ਸਾਹਿਬ ਉਹਨਾਂ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ ਹੈ, ਤੇ ਜਿਸ ਜਗ੍ਹਾ ਦਾ ਪ੍ਰਬੰਧ ਜਿੱਥੇ ਗੁਰੂ ਸਾਹਿਬ ਪ੍ਰਕਾਸ਼ਮਾਨ ਹੋ ਕੇ ਜਾਤ ਪਾਤ ਤੋਂ ਉੱਪਰ ਉੱਠਣ ਦਾ, ਜਾਤ ਪਾਤ ਤੋਂ ਦੂਰ ਹੋਣ ਦਾ ਉਪਦੇਸ਼ ਦੇ ਰਹੇ ਆ, ਤੇ ਉਸ ਗੁਰੂ ਘਰ ਦਾ, ਉਸ ਗੁਰੂ ਘਰ ਦੇ ਪ੍ਰਬੰਧ ਦੀ ਸੰਸਥਾ ਦਾ ਵੋਟਰ ਬਣਨਾ ਹੋਵੇ ਤੇ ਉਹਦੇ 'ਚ ਵੀ ਜਾਤ ਦਾ ਜ਼ਿਕਰ ਕਰਨਾ ਪਵੇ, ਉਹਦੇ 'ਚ ਤੇ ਕੇਵਲ ਸਿੱਖ ਹੋਣਾ ਚਾਹੀਦਾ, ਜਾਤ ਪਾਤ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ। ਪਰ ਇਹ ਗੁਰਮੁਖ ਪਿਆਰਿਓ, ਪਿਛਲੇ ਸਮੇਂ ਤੋਂ ਜੋ ਗਿਰਾਵਟਾਂ ਆਈਆਂ ਨੇ, ਮੈਂ ਸਮਝਦਾ ਇਹਨੂੰ ਦੂਰ ਕਰਨ ਦੇ ਵਿੱਚ ਅਸੀਂ ਜਿਹੜਾ ਉਹ ਕਾਮਯਾਬ ਨਹੀਂ ਹੋ ਸਕੇ। ਗੁਰੂ ਦੇ ਸਿਧਾਂਤ ਦੇ ਖਿਲਾਫ ਇਹ ਸਾਰੀਆਂ ਗੱਲਾਂ। ਪਰ ਭਗਤ ਕਬੀਰ ਜੀ ਨੇ ਇਸ ਜਾਤ ਪਾਤ ਤੋਂ ਦੂਰ ਹੋਣ ਵਾਸਤੇ, ਤੇ ਦੇਖੋ ਉਹਨਾਂ ਨੇ ਜੋ ਭਗਤੀ ਕੀਤੀ, ਸਿਮਰਨ ਕੀਤਾ, ਆਪਣੀ ਕਿਰਤ ਕਰਕੇ ਆਪਣੀ ਉਪਜੀਵਕਾ, ਆਪਣੀ ਪਰਿਵਾਰ ਦੀ ਪ੍ਰਤਪਾਲਨਾ, ਸਾਡਾ ਮਾਰਗਦਰਸ਼ਨ ਕੀਤਾ। ਅੱਜ ਜਿਨ੍ਹਾਂ ਦਾ ਜਨਮ ਦਿਹਾੜਾ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਕੁਰੂਕਸ਼ੇਤਰ ਦੀ ਧਰਤੀ ਤੇ ਮੁੱਖ ਸਥਾਨ ਤੇ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਕਿਉਂ ਮਨਾਉਣੇ ਆ ਦਿਹਾੜੇ, ਕਿਉਂ ਉਹਨਾਂ ਦੇ ਦਿਨ, ਉਹਨਾਂ ਦੇ ਜਨਮ ਦਿਹਾੜੇ, ਉਹਨਾਂ ਦੇ ਜੋਤੀ ਜੋਤ ਦਿਹਾੜੇ, ਉਹਨਾਂ ਦੇ ਗੁਰਿਆਈ ਸੰਤਾਂ ਭਗਤਾਂ ਗੁਰਸਿੱਖਾਂ ਦੇ, ਕਿ ਉਹਨਾਂ ਦੇ ਉਪਦੇਸ਼ ਨੂੰ ਅਸੀਂ ਗ੍ਰਹਿਣ ਕਰੀਏ। ਜੋ ਉਹਨਾਂ ਨੇ ਆਪਣੇ ਜੀਵਨ ਕਾਲ 'ਚ ਸਾਨੂੰ ਉਪਦੇਸ਼ ਦਿੱਤਾ, ਜੋ ਉਹਨਾਂ ਨੇ ਰੱਬੀ ਬਾਣੀ, ਜੋ ਇਲਾਹੀ ਇਲਹਾਮ ਹੋਇਆ, ਅਸੀਂ ਉਹਨੂੰ ਹਿਰਦੇ 'ਚ ਵਸਾਈਏ। ਸੋ ਭਗਤ ਕਬੀਰ ਜੀ ਜਿਨ੍ਹਾਂ ਨੇ ਗੁਰਮੁਖ ਪਿਆਰਿਓ ਇਸ ਜਾਤ ਪਾਤ ਦਾ ਖੰਡਨ ਕੀਤਾ, ਜੋ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ, ਤਾਂ ਇਹਨਾਂ ਉਲਾਮਤਾਂ ਕੁਰੀਤੀਆਂ ਤੋਂ ਦੂਰ ਹੋਣਾ ਚਾਹੀਦਾ। ਕਿਉਂਕਿ ਅਵਲ ਅੱਲਾ ਨੂਰ ਉਪਾਇਆ, ਪਰਮਾਤਮਾ ਦੀ ਜੋਤ ਵਿੱਚੋਂ, ਉਹਦੇ ਨੂਰ ਵਿੱਚੋਂ ਸੰਸਾਰ ਪੈਦਾ ਹੋਇਆ। ਇਹ ਜਾਤ ਪਾਤ ਦਾ ਕੂੜ ਵੱਢਿਆ ਜਾਣਾ ਚਾਹੀਦਾ, ਜਾਤ ਪਾਤ ਦੀਆਂ ਲੜਾਈਆਂ ਖਤਮ ਹੋਣੀਆਂ ਚਾਹੀਦੀਆਂ। ਸਾਰਾ ਜੋ ਮਨੁੱਖ ਜਾਤ ਹੈ, ਸਾਰੀ ਮਨੁੱਖ ਜਾਤ ਉਹ ਇੱਕ ਹੈ। ਤੇ ਕਬੀਰ ਸਾਹਿਬ ਨੇ ਗੁਰਮੁਖ ਪਿਆਰਿਓ ਇਸ ਭਗਤੀ ਲੈਣ ਦੇ ਅੰਦਰ ਜੋ ਆਨੰਦ ਦੀ ਪ੍ਰਾਪਤੀ ਕੀਤੀ, ਜੋ ਪਰਮਾਤਮਾ ਨਾਲ ਇਕਮਿਕ ਹੋਣਾ ਕੀਤਾ, ਉਹਨਾਂ ਦੀ ਆਪਣੀ ਬਾਣੀ ਦੇ ਅੰਦਰ ਬਚਨ ਪੜ੍ਹੀਏ। ਅਬ ਤੋਂ ਜਾਏ ਚੜੇ ਸਿੰਘਾਸਣ, ਮਿਲ ਹੈ ਸਾਰੰਗ ਪਾਨੀ, ਆਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ, ਗੱਜ ਕੇ ਆਖੋ ਸਤਨਾਮ। ਆਰਾਮ ਤੇ ਕਬੀਰ ਇੱਕ ਹੋ ਗਏ। ਅਬ ਤੋਂ ਜਾਏ ਚੜੇ ਸਿੰਘਾਸਣ, ਇਹ ਬ੍ਰਹਮ ਗਿਆਨ ਦਾ ਸਿੰਘਾਸਣ ਹੈ, ਆਤਮਾ ਪਰਮਾਤਮਾ ਦੇ ਮਿਲਾਪ ਦਾ ਸਿੰਘਾਸਣ ਹੈ, ਜੀਵ ਈਸ ਦੀ ਏਕਤਾ ਦਾ ਸਿੰਘਾਸਣ ਹੈ। ਅਬ ਤੋਂ ਜਾਏ ਚੜੇ ਸਿੰਘਾਸਣ, ਮਿਲ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਰਾਮ ਤੇ ਕਬੀਰ ਇੱਕ ਹੋ ਗਏ। ਸੋ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਭਗਤ ਕਬੀਰ ਜੀ ਦੇ ਜਨਮ ਦਿਹਾੜੇ ਦੀਆਂ। ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੈ। ਸ਼੍ਰੋਮਣੀ ਭਗਤ ਇਸ ਲਈ ਕਿਹਾ ਜਾਂਦਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਦਰ ਜਿਨ੍ਹਾਂ ਰਾਗਾਂ 'ਚ ਭਗਤ ਕਬੀਰ ਜੀ ਦੀ ਬਾਣੀ ਦਰਜ ਹੈ, ਗੁਰੂਆਂ ਦੀ ਬਾਣੀ ਤੋਂ ਬਾਅਦ ਸਭ ਤੋਂ ਪਹਿਲਾਂ ਭਗਤ ਕਬੀਰ ਜੀ ਨੂੰ ਜਗ੍ਹਾ ਦਿੱਤੀ ਗਈ ਹੈ। ਬਾਕੀ ਭਗਤ ਕੋਈ ਘੱਟ ਨਹੀਂ, ਸਾਰੇ ਭਗਤ ਸਨਮਾਨਯੋਗ ਹੈ, ਜਿਹੜੇ ਪਰਮਾਤਮਾ ਨਾਲ ਇਕਜੁੱਟ ਹੋ ਗਏ, ਇਕਜੋਤ ਹੋ ਗਏ। ਉਹਨਾਂ ਨੂੰ ਦਰਜਾ ਬਦਰਜਾ ਨਹੀਂ ਵੰਡਿਆ ਜਾ ਸਕਦਾ, ਸਾਰੇ ਇੱਕ ਰੂਪ ਹੈ, ਪਰਮਾਤਮਾ ਦੇ ਨਾਲ ਮਿਲ ਗਏ। ਚਾਹੇ ਉਹ ਭਗਤ ਨਾਮਦੇਵ ਜੀ ਹੈ, ਭਗਤ ਰਵਿਦਾਸ ਜੀ ਹੈ, ਭਗਤ ਧੰਨਾ ਜੀ ਹੈ, ਜਿਹੜੇ ਪਰਮਾਤਮਾ ਦੇ ਨਾਲ ਜੁੜ ਕੇ ਇੱਕ ਰੂਪ ਹੋ ਗਏ ਆ, ਉਹ ਸਾਰੇ ਹੀ ਪਰਮਾਤਮਾ ਦੇ ਰੂਪ, ਸਾਰਿਆਂ ਦਾ ਬਰਾਬਰ ਦਾ ਸਨਮਾਨ ਹੈ। ਆਓ ਗੁਰਮੁਖ ਪਿਆਰਿਓ, ਭਗਤ ਜੀ ਦਾ ਜਨਮ ਦਿਹਾੜਾ, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ 'ਚ ਦਰਜ ਆ, ਤੇ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੀ ਬਾਣੀ ਦੇ ਰਾਹੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰੀਏ, ਤਾਂ ਹੀ ਭਗਤਾਂ ਦੇ ਦਿਨ ਮਨਾਏ, ਉਹਨਾਂ ਨੂੰ ਯਾਦ ਕੀਤਾ ਸਾਡਾ ਸਫਲ ਹੈ। ਅੱਜ ਦਾ ਜੋ ਪਾਵਨ ਸ਼ਬਦ, ਜੋ ਸਤਿਕਾਰਯੋਗ ਸਿੰਘ ਸਾਹਿਬ ਜੀ ਦੀ ਰਸਨਾ ਤੋਂ ਆਪ ਜੀ ਨੇ ਪਾਠ ਸਰਵਣ ਕੀਤਾ, ਜਿਸ ਦੀ ਕਥਾ ਵਿਚਾਰ ਦੇ ਨਾਲ ਅਸੀਂ ਜੁੜਨਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ 153 ਅੰਗ ਦੇ ਉੱਪਰ ਗੌੜੀ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਸਿੱਖ ਧਰਮ ਦੀ ਆਰੰਭਤਾ ਕਰਨ ਵਾਲੇ, ਸਿੱਖ ਪੰਥ ਦੇ ਮੋਢੀ
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਓ ਸਾਰੇ ਮਨੋਬਿਰਤੀਆਂ ਨੂੰ ਇਕਾਗਰਚਿਤ ਕਰਕੇ ਸਤਿਗੁਰਾਂ ਦੀ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ। ਰਹਾਉ ਦੀਆਂ ਤੁਕਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਜੋ ਉਪਦੇਸ਼ ਬਖਸ਼ਿਆ, ਇਸ ਸ਼ਬਦ ਦਾ ਕੇਂਦਰੀ ਭਾਵ ਜੋ ਸਾਨੂੰ ਬਖਸ਼ਿਸ਼ ਕੀਤਾ, ਮਨੋਬਿਰਤੀਆਂ ਦੀ ਇਕਾਗਰਤਾ ਦੇ ਵਾਸਤੇ ਆਓ ਸਾਰੀਆਂ ਸੰਗਤਾਂ ਮਿਲ ਕੇ ਇੱਕ ਵਾਰ ਉਚਾਰਨ ਕਰੋ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਮਰਨ ਲਿਖਾਏ ਆਏ ਨਹੀਂ ਰਹਿਣਾ, ਹਰ ਜਪ ਜਾਪ ਰਹਿਣ ਹਰ ਸਰਨਾ ਰਹਾਉ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਚਨ ਕਰਦੇ, ਭਾਈ ਮਰਨ ਲਿਖਾ ਕੇ ਸੰਸਾਰ ਵਿੱਚ ਆਏ, ਸੰਸਾਰ ਤੇ ਸਦਾ ਨਹੀਂ ਰਹਿਣਾ। ਅੱਜ ਤੱਕ ਕੋਈ ਵੀ ਸੰਸਾਰ ਤੇ ਸਦਾ ਨਹੀਂ ਰਿਹਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਪਿਆਰੇ ਦਿਆਲ ਸਿੰਘ ਜੀ ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ ਆਪ ਜੋਤੀ ਜੋਤ ਸਮਾਉਣ ਦਾ ਬਚਨ ਕਰ ਰਹੇ ਹੋ। ਮਹਾਰਾਜ ਅਸੀਂ ਦਰਸ਼ਨ ਕਿਸ ਦੇ ਕਰਾਂਗੇ, ਬਚਨ ਕਿਸ ਦੇ ਸੁਣਾਂਗੇ। ਆਪ ਜੀ ਦੀ ਤੇ ਦੁਨਿਆਵੀ ਆਰਜ਼ਾ ਹੀ ਬਹੁਤ ਥੋੜੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਤੇ ਕੁਝ ਵੀ ਉਮਰ ਨਹੀਂ। ਆਪ ਜੀ ਸੱਚੇ ਪਾਤਸ਼ਾਹ ਸਾਨੂੰ ਵਿਛੋੜਾ ਨਾ ਦਿਓ। ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਪਿਆਰੇ ਦਿਆਲ ਸਿੰਘ ਜੀ ਦੁਨੀਆ ਤੇ ਕੋਈ ਐਸੀ ਮਿਸਾਲ ਦਿਓ, ਕੋਈ ਪੀਰ ਪੈਗੰਬਰ ਔਲੀਆ ਅਵਤਾਰ ਸਰੀਰ ਕਰਕੇ ਸੰਸਾਰ ਤੇ ਸਦਾ ਰਿਹਾ ਹੋਵੇ। ਸਰੀਰ ਤੇ ਜੋ ਉਪਜਿਆ ਉਹਨੇ ਵਿਣਸਣਾ, ਜੋ ਬਣਿਆ ਉਹਨੇ ਭਜਣਾ, ਜੋ ਜਨਮਿਆ ਉਹਨੇ ਮਰਨਾ। ਸਰੀਰ ਸਦਾ ਨਹੀਂ ਰਹਿੰਦਾ। ਮੇਲ ਸਰੀਰਨ ਕੋ ਬਣਿਓ ਬਿਸਰਨ ਹੈ ਇਨ ਅੰਤ, ਮਿਲੇ ਨਾ ਬਿਸਰੇ ਸੇ ਸਦਾ ਜਿਨ ਔਰ ਨਾਮ ਸੋ ਮੰਤ। ਆਖਿਆ ਸਰੀਰਾਂ ਦਾ ਮੇਲ ਤੇ ਬਣਿਆ, ਅਖੀਰ ਵਿਛੋੜਾ ਹੋਣਾ। ਜਿਹੜੇ ਸ਼ਬਦ ਨਾਲ ਮਿਲ ਗਏ ਆ, ਜਿਹੜੇ ਉਸ ਵਾਹਿਗੁਰੂ ਦੇ ਨਾਮ ਨਾਲ ਲੀਨ ਹੋ ਗਏ ਆ, ਉਹਦੇ ਸ਼ਬਦ ਵਿੱਚ, ਉਹਦੀ ਜੋਤ ਵਿੱਚ ਲੀਨ ਹੋ ਗਏ, ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ। ਮਿਲੇ ਨਾ ਬਿਸਰੇ ਸੇ ਸਦਾ ਜਿਨ ਔਰ ਨਾਮ ਸੋ ਮੰਤ। ਜਿਨ੍ਹਾਂ ਹਿਰਦੇ 'ਚ ਨਾਮ ਮੰਤਰ ਵਸਾ ਲਿਆ, ਪਰਮਾਤਮਾ ਦਾ ਨਾਮ, ਪਰਮਾਤਮਾ ਨਾਲ ਇਕਮਿਕ ਹੋ ਗਏ, ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ। ਸਰੀਰ ਸਦਾ ਨਹੀਂ ਰਹਿੰਦਾ। ਜੋ ਵੀ ਸੰਸਾਰ ਤੇ ਆਇਆ ਜੀਵਨ ਤੇ ਬਾਅਦ ਵਿੱਚ ਮਿਲਿਆ, ਪਹਿਲਾਂ ਮੌਤ ਲਿਖੀ ਹੈ। ਸਤਿਗੁਰਾਂ ਦੀ ਬਾਣੀ ਦੇ ਬਚਨ ਨੇ, ਮਰਨ ਲਿਖਾਏ ਮੰਡਲ ਮਹਿ ਆਏ। ਪਹਿਲਾਂ ਮੌਤ ਫਿਰ ਜੀਵਨ। ਪਹਿਲਾਂ ਸਵਾਸਾਂ ਦੀ ਪੂੰਜੀ ਤੈਅ ਹੋ ਗਈ ਹੈ, ਇਸਨੇ ਕਿੰਨੇ ਸਵਾਸ ਸੰਸਾਰ ਤੇ ਲੈਣੇ ਆ। ਤਾਂ ਹੀ ਗੁਰਮੁਖੋ ਅਸੀਂ ਸੰਸਾਰ ਤੇ ਆ ਕੇ ਸਵਾਸਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਵੱਧਦੇ ਨਹੀਂ। ਜਿੰਨੇ ਪਰਮਾਤਮਾ ਨੇ ਦਿੱਤੇ ਆ ਓਨੇ ਹੀ ਭੁਗਤਣੇ ਆ। ਜਾਣ ਦਾ ਬਹਾਨਾ ਕੋਈ ਬਣ ਜੇ, ਬਿਮਾਰੀ ਬਣ ਜੇ, ਦੁਰਘਟਨਾ ਬਣ ਜਾਏ, ਸਹਿਜ ਸੁਭਾਅ ਕਾਰਨ ਕੋਈ ਵੀ ਬਣੇ, ਜਿੰਨੇ ਪਰਮਾਤਮਾ ਨੇ ਸਵਾਸ ਦਿੱਤੇ ਆ, ਚਾਹੇ ਬਚਪਨ 'ਚ ਪੂਰੇ ਹੋ ਗਏ, ਜਵਾਨੀ 'ਚ ਪੂਰੇ ਹੋ ਗਏ, ਜਾਂ ਬੁਢੇਪੇ 'ਚ ਜਾ ਕੇ ਪੂਰੇ ਹੁੰਦੇ ਆ। ਜਦੋਂ ਪਰਮਾਤਮਾ ਦੇ ਦਿੱਤੇ ਸਵਾਸ ਪੂਰਨ ਹੋ ਗਏ, ਸੰਸਾਰ ਤੋਂ ਜਾਣਾ। ਇਹ ਵਧਨੇ ਨਹੀਂ, ਇਹ ਘਟਣੇ ਨਹੀਂ। ਨਾ ਵੱਢਣ ਘਟਣ ਤਿਲ ਸਾਰ, ਨਾ ਇਹ ਵੱਢਣੇ ਆ ਨਾ ਘਟਣੇ। ਤਾਂ ਹੀ ਸਤਿਗੁਰਾਂ ਨੇ ਆਖਿਆ, ਇਹਨਾਂ ਸਵਾਸਾਂ ਨੂੰ ਸਫਲਿਆਂ ਕਰ, ਵਿਅਰਥ ਨਾ ਗਵਾ। ਸਵਾਸ ਤੈਨੂੰ ਓਨੇ ਜਿੰਨੇ ਪਰਮਾਤਮਾ ਨੇ ਦਿੱਤੇ ਆ, ਓਨੇ ਹੀ ਭੁਗਤਣੇ ਆ, ਓਨੇ ਹੀ ਭੋਗਣੇ ਆ। ਤਾਂ ਹੀ ਆਖਿਆ, ਸਾਸ ਸਾਸ ਸਿਮਰੋ ਗੋਬਿੰਦ। ਹਰ ਸਵਾਸ ਦੇ ਨਾਲ ਸੋ ਪਰਮਾਤਮਾ ਦਾ, ਗੋਬਿੰਦ ਦਾ ਜਾਪ ਕਰ। ਉਸ ਅੱਲਾ ਰਾਮ ਖੁਦਾ ਵਾਹਿਗੁਰੂ ਨੂੰ ਯਾਦ ਕਰ, ਕਿਉਂਕਿ ਜਿੰਨੇ ਸਵਾਸ ਪਰਮਾਤਮਾ ਨੇ ਦਿੱਤੇ ਓਨੇ ਹੀ ਭੁਗਤਣੇ ਆ। ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਘਟਾ ਨਹੀਂ ਸਕਦੀ। ਕਿੰਨੇ ਦੁਸ਼ਮਣ ਹੋਣ, ਪਰਮਾਤਮਾ ਦੇ ਦਿੱਤੇ ਸਵਾਸ ਭੁਗਤਣੇ ਆ। ਕੋਈ ਸਵਾਸਾਂ ਦੀ ਪੂੰਜੀ ਖੋਹ ਨਹੀਂ ਸਕਦਾ। ਤੇ ਕਿੰਨੇ ਗੁਰਮੁਖ ਪਿਆਰੇ ਸ਼ਕਤੀਸ਼ਾਲੀ ਸਰਮਾਏਦਾਰ ਲੋਕ ਮਿੱਤਰ ਹੋਣ, ਉਹ ਵਧਾ ਨਹੀਂ ਸਕਦੇ। ਜਦੋਂ ਪਰਮਾਤਮਾ ਵੱਲੋਂ ਟੁੱਟ ਗਈ ਜਿਨ ਕੀ ਚੀਰੀ ਦਰਗਾਹ ਪਾਟੀ, ਤਿੰਨਾ ਮਰਨਾ ਭਾਈ। ਜਦੋਂ ਪਰਮਾਤਮਾ ਨਾਲੋਂ ਟੁੱਟ ਗਈ, ਭਾਵੇਂ ਪ੍ਰਾਈਮ ਮਿਨਿਸਟਰ ਦੇ ਨਾਲ, ਚੀਫ ਮਿਨਿਸਟਰ ਦੇ ਨਾਲ, ਪ੍ਰੈਜ਼ੀਡੈਂਟ ਦੇ ਨਾਲ ਬ੍ਰੇਕਫਾਸਟ, ਲੰਚ ਤੇ ਡਿਨਰ ਸਾਂਝਾ ਕਿਉਂ ਨਾ ਹੋਵੇ, ਉਹਨਾਂ ਨੇ ਵੀ ਬਾਹੋਂ ਫੜ ਕੇ ਨਹੀਂ ਰੱਖ ਲੈਣਾ ਵੀ ਜਮੋਂ ਛੱਡ ਜਾਓ, ਇਹ ਤਾਂ ਸਾਡਾ ਮਿੱਤਰ ਆ, ਦੋਸਤ ਆ, ਫਰੈਂਡ ਆ ਸਾਡਾ। ਜਦੋਂ ਪਰਮਾਤਮਾ ਵੱਲੋਂ ਟੁੱਟ ਗਈ, ਉਦੋਂ ਤੇ ਉਹਨਾਂ ਨੇ ਵੀ ਨਹੀਂ ਰਹਿਣਾ। ਉਦੋਂ ਤੇ ਧਨੰਤਰ ਵੈਦ ਵਰਗਿਆਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ। ਦੁਨੀਆ ਦੇ ਸਿਆਣੇ ਮਨੁੱਖ ਅਫਲਾਤੂ ਵਰਗਿਆਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ।
ਤੇ ਸਤਿਗੁਰ ਰਹਾਉ ਦੀਆਂ ਤੁਕਾਂ ਦੇ ਵਿੱਚ ਬਚਨ ਕਰ ਰਹੇ, ਭਾਈ ਮਰਨ ਲਿਖਾਏ ਆਏ ਨਹੀਂ ਰਹਿਣਾ। ਸੰਸਾਰ ਤੇ ਮਰਨ ਲਿਖਾ ਕੇ ਆਏ ਆ, ਸੰਸਾਰ ਤੇ ਸਰੀਰਕ ਰੂਪ ਦੇ ਵਿੱਚ ਸਦਾ ਨਹੀਂ ਰਹਿਣਾ। ਪੰਜ ਤੱਤਾਂ ਦਾ ਸਰੀਰ ਆ, ਪੰਜਾਂ ਤੱਤਾਂ 'ਚ ਲੀਨ ਹੋ ਜਾਣਾ। ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਸੰਸਾਰ ਤੇ ਰਿਹਾ ਕੋਈ ਨਹੀਂ, ਰਹਿਣਾ ਕਿਸੇ ਨਹੀਂ। ਰਹਿ ਜਾਂਦੀਆਂ ਯਾਦਾਂ ਗੁਰਮੁਖ ਪਿਆਰਿਓ, ਚੰਗੇ ਦੀਆਂ ਚੰਗਿਆਈਆਂ ਕਰਕੇ ਤੇ ਬੁਰੇ ਦੀਆਂ ਬੁਰਾਈਆਂ ਕਰਕੇ। ਚੰਗੇ ਨੂੰ ਚੰਗਾ ਕਹਿ ਕੇ ਯਾਦ ਕੀਤਾ ਜਾਂਦਾ, ਬੁਰੇ ਨੂੰ ਬੁਰਾ ਕਹਿ ਕੇ ਯਾਦ ਕੀਤਾ ਜਾਂਦਾ। ਤਾਂ ਹੀ ਸਤਿਗੁਰ ਸੰਤ ਭਗਤ ਰੱਬ ਦੇ ਪਿਆਰੇ ਸਾਨੂੰ ਇਹੀ ਸਮਝਾਉਂਦੇ ਆ ਕਿ ਚੰਗਾ ਕਰਕੇ ਸੰਸਾਰ ਤੋਂ ਜਾ। ਜੇ ਚੰਗਾ ਕਰਕੇ ਸੰਸਾਰ ਤੋਂ ਜਾਏਗਾ, ਨਾਲੇ ਤੇਰਾ ਜੀਵਨ ਸਫਲਾ ਹੋਏਗਾ। ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਨਾਲੇ ਸੰਸਾਰ ਸੋਭਾ ਕਰੇਗਾ ਕਿ ਬੜਾ ਚੰਗਾ ਸੀ, ਬੜਾ ਚੰਗਾ ਸੀ, ਬੜਾ ਘਾਟਾ ਪਿਆ। ਚੰਗਿਆਈਆਂ ਤੇ ਬੁਰਾਈਆਂ ਜਿਹੜੀਆਂ ਪਰਮਾਤਮਾ ਦੇ ਦਰ ਤੇ ਵੀ ਵਾਚੀਆਂ ਜਾਂਦੀਆਂ, ਚੰਗਿਆਈਆਂ ਬੁਰਾਈਆਂ ਵਾਚੈ ਧਰਮ ਖਾਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸ ਕਰਕੇ ਸਤਿਗੁਰ ਕਹਿੰਦੇ ਰਿਹਾ ਕੋਈ ਨਹੀਂ, ਰਹਿਣਾ ਕਿਸੇ ਨਹੀਂ। ਮਰਨ ਲਿਖਾਏ ਮੰਡਲ ਮੈਂ ਆਏ, ਪਹਿਲਾਂ ਮੌਤ ਫਿਰ ਜੀਵਨ। ਮਰਨ ਲਿਖਾਏ ਆਏ ਨਹੀਂ ਰਹਿਣਾ, ਨਹੀਂ ਰਹਿਣਾ ਸੰਸਾਰ ਤੇ ਕਿਸੇ ਨੇ। ਬੜੇ ਬੜੇ ਪੀਰ ਪੈਗੰਬਰ ਆਏ, ਬੜੇ ਬੜੇ ਔਲੀਏ ਅਵਤਾਰ, ਸਰੀਰ ਕਰਕੇ ਕੋਈ ਨਹੀਂ ਰਿਹਾ। ਬੜੇ ਬੜੇ ਰਾਜੇ ਮਹਾਰਾਜੇ ਆਏ ਸੰਸਾਰ ਤੇ। ਲਖੋੜੀ ਕਰੋੜੀ ਕੀਏ ਬੇਸੁਮਾਰ, ਨਾ ਰਹੇਂਗੇ ਕਰੋੜੀ ਨਾ ਰਹੇਂਗੇ ਹਜ਼ਾਰ। ਕੋਈ ਸੰਸਾਰ ਤੇ ਨਹੀਂ। ਚਲਿਓ ਜੁਆਰੀ ਦੋਵੇਂ ਹੱਥ ਝਾੜ, ਦੋਵੇਂ ਹੱਥ ਝਾੜ ਸੰਸਾਰ ਤੋਂ ਚੱਲਦੇ ਬਣੇ। ਤੇ ਸਤਿਗੁਰ ਕੀ ਕਹਿੰਦੇ ਆ, ਭਾਈ ਜਦੋਂ ਰਹਿਣਾ ਹੀ ਨਹੀਂ ਸੰਸਾਰ ਤੇ, ਤਾਂ ਫਿਰ ਹਰੀ ਦਾ ਜਾਪ ਕਰ। ਹਰ ਜਪ ਜਾਪ, ਉਹ ਪਰਮਾਤਮਾ ਦਾ ਜਾਪ ਕਰ। ਰਹਿਣ ਹਰ ਸਰਣਾ, ਉਸ ਵਾਹਿਗੁਰੂ ਦੀ ਸ਼ਰਨ ਵਿੱਚ ਰਹਿ। ਤੇ ਵਾਹਿਗੁਰੂ ਦੀ ਸ਼ਰਨ ਵਿੱਚ ਜਾਣਾ, ਵਾਹਿਗੁਰੂ ਦੀ ਸ਼ਰਨ ਵਿੱਚ, ਉਸ ਵਾਹਿਗੁਰੂ ਦੀ ਸ਼ਰਨ ਨੂੰ ਸਮਰਪਿਤ ਹੋ ਜਾ। ਧਰਮ ਦੀ ਕਿਰਤ ਕਰ, ਨਾਮ ਜਪ ਵੰਡ ਛਕ, ਪੂਜਾ ਕਾਲ ਕੀ ਪਰਚਾ, ਸ਼ਬਦ ਕਾ ਦੀਦਾਰ ਖਾਲਸੇ ਕਾ, ਜੋ ਸਾਨੂੰ ਸਤਿਗੁਰਾਂ ਨੇ ਬਖਸ਼ਿਆ। ਤੇ ਰਹੋ ਵਿਚਾਰ ਰਹਾਉ ਦੀਆਂ ਤੁਕਾਂ 'ਚ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਪ੍ਰੇਮਾ ਭਗਤੀ ਨਾਲ, ਪਰਮਾਤਮਾ ਦੀ ਬੰਦਗੀ ਨਾਲ ਜੁੜਨ ਦਾ ਉਪਦੇਸ਼, ਕਿਉਂਕਿ ਸਾਰੀ ਗੁਰਬਾਣੀ ਸਤਿਗੁਰਾਂ ਸੰਤਾਂ ਭਗਤਾਂ ਦਾ ਉਪਦੇਸ਼ ਸਾਨੂੰ ਪ੍ਰੇਮਾ ਭਗਤੀ, ਪਰਮਾਤਮਾ ਦੀ ਬੰਦਗੀ ਨਾਲ ਜੋੜਦਾ, ਧਰਮ ਦੀ ਕਿਰਤ ਨਾਲ ਜੋੜਦਾ, ਵਾਹਿਗੁਰੂ ਦੇ ਹੁਕਮ ਨਾਲ ਜੋੜਦਾ। ਹੁਕਮੈ ਅੰਦਰ ਸਭ ਕੋ ਬਾਹਰ, ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ, ਤਾਂ ਹਉ ਮੈਂ ਕਹੈ ਨਾ ਕੋਏ। ਰਹਾਉ ਦੀਆਂ ਤੁਕਾਂ 'ਚ ਸਤਿਗੁਰ ਇਹੀ ਉਪਦੇਸ਼ ਬਖਸ਼ਿਸ਼ ਕਰ ਰਿਹਾ ਕਿ ਭਾਈ ਮੌਤ ਲਿਖਾ ਕੇ ਸੰਸਾਰ ਤੇ ਆਏ ਆ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹੰਪੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ ਜਾਣਾ ਦੂਰ। ਵਾਟਾਂ ਲੰਬੀਆਂ ਨੇ, ਪੈਂਡਾ ਲੰਬੇਰਾ, ਤੇ ਮੌਤ ਕਾਲ ਸਿਰ ਤੇ ਕੂਕਦਾ। ਪਤਾ ਨਹੀਂ ਕਦੋਂ ਨੇ ਝਪੱਟਾ ਮਾਰ ਕੇ ਕੰਮ ਖਤਮ ਕਰ ਦੇਣਾ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਕਿ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰ ਅਧਿਕ ਲਾਡ ਧਰ, ਪੇਖਤ ਹੀ ਜਮ ਰਾਉ ਹੱਸੈ। ਮਾਂ ਬੱਚੇ ਨਾਲ ਪਿਆਰ ਕਰਦੀ ਹੈ, ਜਮ ਸਿਰ ਤੇ ਹੱਸਦਾ ਵੀ ਕਿੰਨੀ ਭੋਲੀ ਆ ਮਾਂ, ਇਹਨੂੰ ਨਹੀਂ ਪਤਾ ਇੱਕ ਦਿਨ ਇਹਨੇ ਮੇਰਾ ਖਾਜਾ ਬਣਨਾ, ਮੈਂ ਲੈ ਜਾਣਾ। ਭੋਲੀ ਮਾਂ ਕਿੰਨਾ ਪਿਆਰ ਕਰਦੀ ਹੈ ਬੱਚੇ ਨੂੰ, ਇਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਇੱਕ ਦਿਨ ਇਹਨੇ ਮੇਰੀ ਖੁਰਾਕ ਬਣਨਾ। ਪੇਖਤ ਹੀ ਜਮ ਰਾਉ ਹੱਸੈ। ਰਹੋ ਵਿਚਾਰ ਗੁਰਮੁਖ ਪਿਆਰਿਓ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਕੇ ਆਰੰਭਤਾ ਤੋਂ ਬਖਸ਼ਿਸ਼ ਕਰ ਰਹੇ ਨੇ। ਗੌੜੀ ਮਹੱਲਾ ਪਹਿਲਾ, ਗੌੜੀ ਰਾਗ ਹੈ। ਗੁਰੂ ਨਾਨਕ ਸਾਹਿਬ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਸ਼ਬਦ ਹੈ, ਤੇ ਉਚਾਰਨ ਕਰ ਰਹੇ ਨੇ ਸਤਿਗੁਰ। ਸਤਿਗੁਰ ਮਿਲੈ ਸੋ ਮਰਨ ਦਿਖਾਏ, ਮਰਨ ਰਹਿਣ ਰਸ ਅੰਤਰ ਭਾਏ। ਸਤਿਗੁਰ ਕਹਿੰਦੇ ਭਾਈ ਜੇ ਸੱਤਾ ਸਤਿਗੁਰ ਮਿਲ ਜਾਵੇ, ਜੇ ਸੱਚੇ ਸਤਿਗੁਰ ਦਾ ਮਿਲਾਪ ਹੋ ਜਾਵੇ, ਸੱਚੇ ਸਤਿਗੁਰ ਦੀ ਸ਼ਰਨ ਚਲੇ ਜਾਵੇ, ਸੱਚੇ ਸਤਿਗੁਰ ਦਾ ਉਪਦੇਸ਼ ਗ੍ਰਹਿਣ ਕਰ ਲਵੇ, ਤੇ ਉਹ ਮਰਨਾ ਦਿਖਾ ਦਿੰਦਾ, ਭਾਵ ਜੀਵਨ ਦੀ ਸਚਾਈ ਦਿਖਾ ਦਿੰਦਾ। ਇਸ ਜੀਵਨ ਮੁਕਤ ਅਵਸਥਾ, ਫਿਰ ਮੌਤ ਤੋਂ ਡਰ ਨਹੀਂ ਲੱਗਦਾ, ਫਿਰ ਮਰਨਾ ਕੋ ਮਾਇਨਾ ਨਹੀਂ ਰੱਖਦਾ। ਫਿਰ ਉਹ ਮਰਨ ਵੀ ਜੀਵਨ ਵਰਗਾ ਬਣ ਜਾਂਦਾ, ਉਹ ਸਦੀਵੀ ਜੀਵਨ ਬਣ ਜਾਂਦਾ।
ਜਦੋਂ ਸਤਿਗੁਰ ਦਾ ਮਿਲਾਪ ਹੋ ਜਾਵੇ ਫਿਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ। ਜਿਸ ਮਰਨ ਤੋਂ ਸੰਸਾਰ ਡਰਦਾ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਫਿਰ ਉਹ ਸਮਝ ਲੈਂਦੇ ਕਿ ਇਸ ਮਰਨ, ਇਸ ਮੌਤ ਦੇ ਨਾਲ, ਗੁਰੂ ਦੇ ਹੁਕਮ ਦੇ ਵਿੱਚ ਰਹਿਣ ਦੇ ਨਾਲ ਪਰਮਾਨੰਦ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਦੇ ਹੁਕਮ ਵਿੱਚ ਫਿਰ ਮੌਤ ਦਾ ਡਰ ਭੈ ਖਤਮ ਹੋ ਜਾਂਦਾ ਹੈ। ਪਹਿਲਾ ਮਰਨ ਕਬੂਲ ਜੀਵਨ ਕੀ ਛਡਿਆਸ, ਉਹ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਗੁਰੂ ਦਾ ਉਪਦੇਸ਼ ਜਦੋਂ ਹਿਰਦੇ 'ਚ ਵਸਾ ਲੈਂਦਾ। ਗੁਰੂ ਨਾਨਕ ਸਾਹਿਬ ਉਚਾਰਨ ਕਰ ਰਹੇ ਹੈ, ਸਤਿਗੁਰ ਮਿਲੇ ਸੋ ਮਰਨ ਦਿਖਾਏ। ਜਦੋਂ ਸਤਿਗੁਰ ਦਾ ਮਿਲਾਪ, ਫਿਰ ਅਵਸਥਾ ਦਾ ਗਿਆਨ, ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋ ਜਾਂਦੀ। ਅੱਜ ਜੂਨ 84 ਦੇ ਗੁਰਮੁਖ ਪਿਆਰਿਓ ਦਿਹਾੜੇ ਨੂੰ ਯਾਦ ਕੀਤਾ ਗਿਆ। ਸਿੰਘ ਸਾਹਿਬ ਤੋਂ ਆਪਨੇ ਸਰਵਣ ਕੀਤਾ ਕਿ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਉਹਨਾਂ ਦੀ ਸ਼ਹਾਦਤ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਨੇ, ਜਿਨ੍ਹਾਂ ਦੇ ਅੱਜ ਭੋਗ ਪਾਏ ਜਾਣੇ ਤੇ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣੇ, ਨਤਮਸਤਕ ਹੋਇਆ ਜਾਣਾ। ਜਿਨ੍ਹਾਂ ਸ਼ਹੀਦਾਂ ਨੇ ਸਰੀਰਾਂ ਦੀ ਪਰਵਾਹ ਨਹੀਂ ਕੀਤੀ, ਜਿਹੜੇ ਲੜਨ ਵਾਸਤੇ ਗੁਰਮੁਖ ਪਿਆਰਿਓ ਧਰਮ ਵਾਸਤੇ ਤਿਆਰ ਬਰ ਤਿਆਰ ਸਨ, ਗੁਰਧਾਮਾਂ ਦੀ ਆਣ ਸ਼ਾਨ ਦੀ ਰਾਖੀ ਕਰਦਿਆਂ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸੰਤ ਜਰਨੈਲ ਸਿੰਘ ਉਹਨਾਂ ਦੇ ਸਾਥੀਆਂ ਨੇ, ਜਿਹੜੇ ਹੱਕ ਸੱਚ ਦੀ ਲੜਾਈ, ਹੱਕ ਸੱਚ ਇਨਸਾਫ ਦੀ ਗੱਲ, ਆਪਣੇ ਧਰਮ ਦੀਆਂ ਰਹੁ ਰੀਤਾਂ ਪਰੰਪਰਾਵਾਂ ਦੀ ਚੜ੍ਹਦੀ ਕਲਾ ਦੇ ਵਾਸਤੇ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਖੰਡ ਪਾਠਾਂ ਦੇ ਭੋਗ ਪਾਏ ਜਾ ਰਹੇ। ਪੂਰੇ ਸੰਸਾਰ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। 1 ਜੂਨ ਤੋਂ ਲੈ ਕੇ 6 ਜੂਨ ਤੱਕ, ਔਰ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿੱਥੇ ਸ਼ਹਾਦਤਾਂ ਦੇ ਜਾਮ ਪੀਤੇ, ਉਹਨਾਂ ਸ਼ਹੀਦਾਂ ਨੇ ਗੁਰਮੁਖ ਪਿਆਰਿਓ ਜਦੋਂ ਹਿੰਦ ਹਕੂਮਤ ਤੋਪਾਂ ਤੇ ਟੈਂਕਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ, ਦਰਸ਼ਨ ਦਿਦਾਰੇ ਕਰਨ ਆਈਆਂ ਸੰਗਤਾਂ, ਗੁਰੂ ਦਾ ਗੁਰਪੁਰਬ ਮਨਾਉਣ ਆਈਆਂ ਸੰਗਤਾਂ, ਉਸ ਵੇਲੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਦਿਹਾੜਾ ਸੀ, ਸ਼ਹੀਦੀ ਦਿਹਾੜਾ। ਤੇ ਗਿਣੀ ਮਿਥੀ ਸਾਜ਼ਿਸ਼ ਕਿਉਂ ਕਿਹਾ ਜਾਂਦਾ? ਦਿਨ ਹੋਰ ਵੀ ਚੁਣਿਆ ਜਾ ਸਕਦਾ ਸੀ, ਪਰ ਉਹੀ ਦਿਨ ਕਿਉਂ ਚੁਣਿਆ ਗਿਆ ਕਿ ਥੋੜੇ ਸਮੇਂ 'ਚ ਵੱਧ ਨੁਕਸਾਨ ਕਰਕੇ ਸਬਕ ਸਿਖਾਉਣ ਦੀ ਨੀਤੀ। ਜਿਸ ਤਰੀਕੇ ਦੇ ਨਾਲ ਦੁਨੀਆ ਤੇ ਗੁਰਮੁਖ ਪਿਆਰਿਓ ਵੱਖਰੀ ਜੀ ਗੱਲ ਹੈ, ਕਿਸੇ ਵੀ ਦੇਸ਼ ਦੀਆਂ ਫੌਜਾਂ ਉਸ ਦੇਸ਼ ਦੀ ਰਾਖੀ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ, ਦੇਸ਼ ਦੇ ਲੋਕਾਂ ਦੀ ਰਾਖੀ ਵਾਸਤੇ ਬਣਦੀ ਹੈ। ਤੇ ਰਾਖੀ ਦੇਸ਼ ਦੀਆਂ ਸਰਹੱਦਾਂ ਦੀ, ਦੇਸ਼ ਦੇ ਲੋਕਾਂ ਦੀ। ਪਰ ਦੁਨੀਆ ਦੇ ਅੰਦਰ ਕਿਸੇ ਧਰਮ ਦੇ ਧਰਮ ਸਥਾਨ ਦੇ ਉੱਪਰ ਉਸ ਦੇਸ਼ ਦੀਆਂ ਫੌਜਾਂ ਨੇ ਹਮਲਾ ਕੀਤਾ ਹੋਵੇ, ਇਹ ਸ਼ਾਇਦ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲੇ ਤੋਂ ਬਿਨਾਂ ਕਿਤੇ ਦੁਨੀਆ 'ਚ ਇਸ ਗੱਲ ਦੀ ਮਿਸਾਲ ਨਹੀਂ ਮਿਲਦੀ। ਗਿਣੀ ਮਿਥੀ ਸਾਜ਼ਿਸ਼, ਭਾਵੇਂ ਵੱਖਰੀ ਗੱਲ ਹੈ ਕਿ ਜਿਹਨੇ ਫੈਸਲਾ ਲਿਆ ਉਸ ਨੂੰ ਵੀ ਗੁਰਮੁਖ ਪਿਆਰਿਓ ਆਪਣੀ ਜਾਨ ਤੋਂ ਹੱਥ ਧੋਣੇ ਪਏ। ਬਾਅਦ ਵਿੱਚ ਜਿਸ ਤਰੀਕੇ ਦੇ ਨਾਲ ਮੌਤ ਦਾ ਸ਼ਿਕਾਰ ਹੋਣਾ ਪਿਆ, ਇਹ ਵੀ ਤੁਹਾਡੇ ਸਾਹਮਣੇ ਆ। ਇਹ ਵਰਤਾਰਾ ਜੋ ਵਰਤਿਆ, ਪਰ ਮਾਫ ਕਰਿਓ ਜੋ ਮੈਂ ਬੇਨਤੀ ਕਰ ਰਿਹਾ ਸੀ, ਜਿਹੜੇ ਦਰਸ਼ਨ ਦਿਦਾਰੇ ਕਰਨ ਵਾਸਤੇ ਗਏ ਸਨ, ਬੱਚੇ, ਬਜ਼ੁਰਗ, ਨੌਜਵਾਨ, ਉਹਨਾਂ ਦੀਆਂ ਵੀ ਸ਼ਹਾਦਤਾਂ ਹੋਈਆਂ। ਜਿਹੜੇ ਧਰਮ ਲਈ ਜੂਝਣ ਲਈ ਤਿਆਰ ਸਨ, ਉਹਨਾਂ ਤੇ ਸ਼ਹਾਦਤਾਂ ਦਿੱਤੀਆਂ। ਉਹ ਤਾਂ ਜੂਝੇ, ਉਹ ਤਾਂ ਸੂਰਾ ਸੋ ਪਹਿਚਾਨੀ ਹੈ ਜੋ ਲੜੈ ਦੀਨ ਕੇ ਹੇਤ, ਪੁਰਜਾ ਕੱਟ ਮਰੈ ਕਬਹੂ ਨਾ ਛੱਡੈ ਖੇਤ। ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਇਆ ਜਾ ਰਿਹਾ ਹੈ। ਜਿਹੜੇ ਧਰਮ ਲਈ ਜੂਝੇ, ਹੱਕ ਸੱਚ ਇਨਸਾਫ ਲਈ ਜੂਝੇ, ਹੱਕਾਂ ਲਈ ਜੂਝੇ, ਜੋ ਗੁਰੂ ਨੇ ਸਿਖਾਇਆ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ, ਜੇ ਤਾ ਕਿਛ ਖਾਏ, ਜਬੈ ਬਾਣ ਲਾਗਿਓ ਤਬੈ ਰੋਸ ਜਾ ਕੇ ਰਹੋ ਵਿਚਾਰ। ਪਰ ਇਹ ਜਿਹੜੀ ਹੈ ਜੂਝਣ ਦੀ ਤਾਕਤ, ਜੂਝਣ ਦੀ ਸ਼ਕਤੀ, ਇਹ ਗੁਰਮੁਖ ਪਿਆਰਿਓ ਸਤਿਗੁਰ ਦੀ ਕਿਰਪਾ, ਰਹਿਮਤ, ਬਖਸ਼ਿਸ਼ ਦੇ ਦੁਆਰਾ ਪ੍ਰਾਪਤ ਹੁੰਦੀ ਹੈ। ਸਤਿਗੁਰ ਮਿਲੇ ਸੋ ਮਰਨ ਦਿਖਾਏ, ਇਹ ਤਾਂ ਸਤਿਗੁਰ ਦੇ ਮਿਲਾਪ, ਸਤਿਗੁਰ ਦੀ ਬਖਸ਼ਿਸ਼, ਮੇਰੇ ਮਨ ਆਨੰਦ, ਇਹ ਤਾਂ ਹੀ ਕਿਹਾ ਜਾ ਸਕਦਾ ਹੈ। ਮਰਨੋ ਮਰਨ ਕਹੈ ਸਭ ਕੋਈ, ਸਹਿਜੇ ਮਰੇ ਅਮਰ ਹੋਏ ਸੋਈ। ਅਬ ਨਾ ਮਰੋ ਮਰਨ ਮਨ ਮਾਨਿਆ, ਮਰ ਜਾਤੇ ਜਿਨ ਰਾਮ ਨਾ ਜਾਣਿਆ।
ਇਹ ਉਹੀ ਕਹਿ ਸਕਦੇ ਗੁਰਮੁਖ ਪਿਆਰਿਓ ਜਿਨ੍ਹਾਂ ਨੇ ਸਤਿਗੁਰ ਦੀ ਬਖਸ਼ਿਸ਼ ਰਹਿਮਤ ਨੂੰ ਹਾਸਲ ਕਰ ਲਿਆ। ਉੱਥੇ ਮੌਤ ਦਾ ਕੋਈ ਡਰ ਨਹੀਂ ਰਹਿ ਜਾਂਦਾ, ਮੌਤ ਦਾ ਭੈ ਨਹੀਂ ਰਹਿ ਜਾਂਦਾ। ਸਤਿਗੁਰਾਂ ਦੀ ਬਾਣੀ, ਸੰਤਾਂ ਭਗਤਾਂ ਦੀ ਬਾਣੀ ਸਾਡਾ ਮਾਰਗਦਰਸ਼ਨ ਕਰਦੀ ਹੈ, ਸਾਨੂੰ ਇਸ ਗੱਲ ਦਾ ਗਿਆਨ ਬਖਸ਼ਦੀ ਹੈ। ਰਹੋ ਵਿਚਾਰ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਨਤਮਸਤਕ ਜਿਹੜੇ ਜੂਝੇ, ਜੋ ਬਾਣੀ ਬਾਣੇ ਦਾ ਪ੍ਰਤਾਪ ਵਰਤਿਆ, ਤਾਂ ਹੀ ਉਹਨਾਂ ਸੰਤਾਂ ਦੇ ਪਰਥਾਏ ਜਿਹੜੇ ਜੂਝੇ ਸੂਰਮੇ, ਉਹਨਾਂ ਦੇ ਸਾਥੀ ਜਰਨਲ ਸਵੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਬਾਕੀ ਸਾਰੇ ਸਾਥੀਆਂ ਨੇ ਜਿਸ ਤਰ੍ਹਾਂ ਬਹਾਦਰੀ ਦੇ ਨਾਲ ਸ਼ਹਾਦਤਾਂ ਦਾ ਜਾਮ ਪੀਤਾ, ਜੂਝ ਕੇ। ਕਿਸੇ ਵਿਦਵਾਨ ਨੇ 4 ਲਾਈਨਾਂ ਲਿਖੀਆਂ ਨੇ, ਕਹਿੰਦੇ ਜਿਨ੍ਹਾਂ ਨੈਣਾ ਕੀਤੇ ਦੀਦਾਰ ਤੇਰੇ, ਉਹ ਝੁਕੇ ਨਹੀਂ ਸਰਕਾਰਾਂ ਤੋਂ, ਸਮੇਂ ਦੀਆਂ ਹਕੂਮਤਾਂ ਤੋਂ ਝੁਕਣਾ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਦਾ ਮਾਰਗ ਸਮੇਂ ਦੀ ਹਕੂਮਤ ਝੁਕਾਉਣਾ ਚਾਹੁੰਦੀ ਸੀ। ਗੁਰੂ ਤੇਗ ਬਹਾਦਰ ਸਾਹਿਬ ਦਾ ਬਲੀਦਾਨ ਲਾਲ ਕਿਲੇ ਦੇ ਸਾਹਮਣੇ ਦਿੱਲੀ ਦੇ ਚਾਂਦਨੀ ਚੌਂਕ 'ਚ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ, ਨਹੀਂ ਝੁਕੇ ਹਕੂਮਤ ਦੇ ਅੱਗੇ। ਗੁਰੂਆਂ ਦਾ ਮਾਰਗ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਖੁਦ ਨੰਗੇ ਚਰਨੀ ਮਾਛੀਵਾੜੇ ਦੇ ਜੰਗਲਾਂ 'ਚ, ਪਰ ਧਰਮ ਦਾ ਰਾਹ ਆਨੰਦਪੁਰ ਸਾਹਿਬ ਛੱਡਿਆ। ਸਰਸਾ ਤੇ ਪਰਿਵਾਰ ਵਿਛੋੜਾ, ਚਮਕੌਰ ਦੀ ਗੜੀ, ਸਰਹੰਦ ਦਾ ਸਾਕਾ, ਮਾਛੀਵਾੜੇ ਦਾ ਜੰਗਲ, ਇਹ ਸਾਰਾ ਇਤਿਹਾਸ ਸਾਡੇ ਸਾਹਮਣੇ ਹੈ। ਗੁਰੂ ਦੇ ਰਾਹ ਤੇ ਚੱਲਣ ਵਾਲੇ ਜਿਨ੍ਹਾਂ ਨੈਣਾ ਕੀਤੇ ਦੀਦਾਰ ਤੇਰੇ, ਉਹ ਝੁਕੇ ਨਹੀਂ ਸਰਕਾਰਾਂ ਤੋਂ। ਜਿਨ੍ਹਾਂ ਕੰਨਾਂ ਸੁਣ ਲਏ ਬੋਲ ਤੇਰੇ, ਉਹ ਨਾ ਘਬਰਾਏ ਮਾਰਾਂ ਤੋਂ। ਉਹ ਜਵਾਨੀਆਂ ਮੌਤੋਂ ਨਹੀਂ ਡਰੀਆਂ, ਇੱਕ ਵਾਰ ਜੋ ਤੈਨੂੰ ਛੋ ਗਈਆਂ, ਤੇਰੀ ਯਾਦ 'ਚ ਲਿਖੀਆਂ ਨਜ਼ਮਾਂ ਜੋ ਅੱਜ ਉਹ ਵੀ ਬਾਗੀ ਹੋ ਗਈਆਂ। ਐਸੇ ਸੂਰਮੇ ਯੋਧੇ ਜਿਹੜੇ ਜੂਝੇ, ਸ਼ਹਾਦਤਾਂ ਦਾ ਜਾਮ ਪੀਤਾ, ਜਿਨ੍ਹਾਂ ਧਰਮ ਖਾਤਰ, ਗੁਰਧਾਮਾਂ ਦੀ ਆਣ ਸ਼ਾਨ ਖਾਤਰ। ਤੇ ਅੱਜ 20ਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਅੱਜ ਉਹ ਸ਼ਹੀਦੀ ਯਾਦਗਾਰ ਜਿੱਥੇ ਨਤਮਸਤਕ ਹੁੰਦੇ, ਉਹਨਾਂ ਜੂਨ 1984 ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਸਥਾਪਿਤ ਹੋਈ ਹੈ ਤੇ ਉਹਨਾਂ ਨੂੰ ਨਤਮਸਤਕ ਹੋਣੇ ਆ। ਇਹ ਜੂਝਣ ਦੀ ਅਵਸਥਾ, ਇਹ ਬੇਖੌਫ ਅਵਸਥਾ ਕਿੱਥੋਂ? ਇਹ ਸਤਿਗੁਰ ਦੀ ਬਖਸ਼ਿਸ਼ ਰਹਿਮਤ ਦੇ ਨਾਲ, ਬਾਣੀ ਬਾਣੇ ਦੇ ਧਾਰਨੀ। ਨਹੀਂ ਤੇ ਗੁਰਮੁਖ ਪਿਆਰਿਓ ਖਿਆਲ ਕਰਨਾ, ਮਰਨੇ ਤੋਂ ਤੇ ਜੱਗ ਡਰੈ, ਸੰਸਾਰ ਡਰਦਾ, ਮੌਤ ਤੋਂ ਤੇ ਜੀਵ ਡਰਦੇ ਆ। ਕਿਸੇ ਕੂਕਰ ਨੂੰ ਵੀ ਤੁਸੀਂ ਡੰਡਾ ਚੱਕ ਕੇ ਦਿਖਾਓ, ਉਹਨੂੰ ਵੀ ਡਰ ਲੱਗਦਾ, ਉਹ ਵੀ ਭੱਜ ਜਾਵੇਗਾ। ਪਰ ਖਿਆਲ ਕਰਨਾ, ਜਿਹੜੇ ਗੁਰੂ ਦੇ ਬਖਸ਼ਿਸ਼ ਵਿੱਚ ਆ ਗਏ, ਜਿਨ੍ਹਾਂ ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲਿਆ, ਪਰ ਉਹ ਇਹਨਾਂ ਚੀਜ਼ਾਂ ਤੋਂ ਡਰਦੇ ਨਹੀਂ, ਗੁਰੂ ਦੀ ਰਹਿਮਤ ਹੋ ਜਾਂਦੀ ਹੈ। ਇਸ ਮੌਤ ਤੋਂ ਅਗਲੀ ਜ਼ਿੰਦਗੀ ਦਾ ਗਿਆਨ ਉਹਨਾਂ ਨੂੰ ਰਸ ਅੰਤਰ ਭਾਏ, ਸਤਿਗੁਰ ਦੀ ਕਿਰਪਾ ਹੋ ਜਾਂਦੀ ਹੈ ਕਿ ਇਸ ਮੌਤ ਤੋਂ ਅਗਲਾ ਜੀਵਨ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਜਿਹੜੀਆਂ ਸ਼ਹੀਦਾਂ ਦੀਆਂ ਮੌਤਾਂ ਹੁੰਦੀਆਂ, ਸ਼ਹੀਦਾਂ ਦੀਆਂ ਕੁਰਬਾਨੀਆਂ ਕੌਮਾਂ ਦੀ ਜ਼ਿੰਦਗਾਨੀ ਹੁੰਦੀਆਂ ਨੇ। ਤਾਂ ਹੀ ਆਖਿਆ ਕਿ ਉਹੀ ਕੌਮਾਂ ਜਹਾਨ ਤੇ ਜਿਉਂਦੀਆਂ ਨੇ, ਜਿਨ੍ਹਾਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ, ਅੰਤ ਪੈਣਾ ਏ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਅੱਜ ਤਾਂ ਹੀ ਯਾਦ ਕਰਦੇ ਬੰਦ ਕਟਾਉਣ ਵਾਲੇ ਸ਼ਹੀਦ ਭਾਈ ਮਨੀ ਸਿੰਘ ਜੀ ਨੂੰ, ਕਿ ਧਰਮ ਖਾਤਰ ਜੂਝੇ, ਬੰਦ ਕਟਵਾ ਲਿਆ ਪਰ ਧਰਮ ਤੇ ਪਹਿਰਾ ਦਿੱਤਾ। ਸਿਰ ਤਲੀ ਤੇ ਰੱਖ ਕੇ ਜੂਝੇ, ਸਿਰਲੱਥ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹਨਾਂ ਨੂੰ ਯਾਦ ਕਰਦੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, 2 ਸਿੰਘਾਂ ਨੇ ਸਿੱਖ ਰਾਜ ਦਾ ਝੰਡਾ ਗੱਡ ਦਿੱਤਾ ਲਾਹੌਰ ਦੀ ਜਰਨੈਲੀ ਸੜਕ ਤੇ। ਆਖਿਆ ਖਾਲਸੇ ਦਾ ਰਾਜ ਹੋ ਗਿਆ, ਚੁੰਗੀ ਕਟਾ ਕੇ ਜਾਓ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਚੁੰਗੀ ਕਟਾ ਕੇ ਜਾਓ। ਆਇਆ ਕਟਕ ਚੜ ਕੇ, ਆਈਆਂ ਫੌਜਾਂ ਚੜ ਕੇ ਲਾਹੌਰ ਤੋਂ, ਜੂਝ ਕੇ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ, ਪਰ ਜਿਉਂਦੇ ਜੀ ਈਨ ਨਹੀਂ ਮੰਨੀ, ਅਣਖ ਤੇ ਗੈਰਤ। ਅੱਜ ਤਾਂ ਹੀ ਉਹਨਾਂ ਨੂੰ ਯਾਦ ਕਰਦੇ ਆ, ਤਾਂ ਹੀ ਘਰਾਂ 'ਚ ਉਹਨਾਂ ਦੀਆਂ ਤਸਵੀਰਾਂ, ਮਾਫ ਕਰਿਓ, ਫਿਲਮੀ ਐਕਟਰਾਂ ਦੀਆਂ ਤਸਵੀਰਾਂ, ਜਿਹੜੇ ਨਕਲੀ ਹੀਰੋ ਆ ਉਹਨਾਂ ਦੀਆਂ ਤਸਵੀਰਾਂ ਘਰਾਂ 'ਚ ਲਾਈ ਬੈਠੇ ਸਾਡੇ ਬੱਚੇ ਬੱਚੀਆਂ, ਨੌਜਵਾਨ, ਉਹਨਾਂ ਨੂੰ ਹਟਾ ਦਿਓ। ਅਸਲ ਜਿਹੜੇ ਹੀਰੋ ਆ ਜ਼ਿੰਦਗੀ ਦੇ ਯੋਧੇ, ਉਹਨਾਂ ਦੀਆਂ ਤਸਵੀਰਾਂ ਸਾਡੇ ਘਰਾਂ 'ਚ ਲੱਗਣੀਆਂ ਚਾਹੀਦੀਆਂ। ਤੇ ਉਹਨਾਂ ਦੀਆਂ ਤਸਵੀਰਾਂ ਜਿਨ੍ਹਾਂ ਤੋਂ ਸਾਨੂੰ ਸੋਝੀ ਮਿਲੇ ਧਰਮ ਲਈ ਜੂਝਣ ਦੀ, ਧਰਮ ਤੇ ਖੜਨ ਲਈ, ਦੇਸ਼ ਕੌਮ ਲਈ,
ਅੱਜ ਸਰਹੱਦਾਂ ਤੇ ਸਾਡੇ ਫੌਜੀ ਜਵਾਨ ਜੂਝਦੇ ਸ਼ਹਾਦਤਾਂ ਦਾ ਜਾਮ ਪੀਂਦੇ ਆ ਤੇ ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਕੁਰਬਾਨੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ। ਦੇਖੋ ਸਾਡੇ ਦੇਸ਼ ਦੇ ਦੁਸ਼ਮਣ ਆਏ, ਸਮੁੰਦਰਾਂ ਦੇ ਰਾਹੀਂ ਬੰਬੇ ਦੀ ਧਰਤੀ ਤੇ ਨਰੀਮਨ ਹਾਊਸ, ਤਾਜ ਹੋਟਲ, ਅੰਨ੍ਹੇਵਾਹ ਗੋਲੀਆਂ, ਮਨੁੱਖਤਾ ਦਾ ਕਤਲ। ਫਿਰ ਜਿਹੜੇ ਗੁਰਮੁਖ ਪਿਆਰਿਓ ਅਸਲ ਹੀਰੋ ਸਨ, ਹੈਲੀਕਾਪਟਰਾਂ ਦੇ ਰਾਹੀਂ ਉਤਰੇ ਸਾਡੇ ਫੌਜੀ ਜਵਾਨ, ਉਹ ਵੀ ਪੱਖ ਦੇਖਣਾ ਪਵੇਗਾ ਤੇ ਉਹਨਾਂ ਨੇ ਕਿਸ ਤਰ੍ਹਾਂ ਦੇਸ਼ ਦੇ ਦੁਸ਼ਮਣਾਂ ਨੂੰ ਮਾਰ ਮੁਕਾਇਆ, ਜਿਉਂਦੇ ਵੀ ਫੜਿਆ, ਉਹ ਜੂਝੇ ਉੱਥੇ। ਉਹ ਸਾਡੇ ਅਸਲ ਹੀਰੋ ਆ, ਜਿਹੜੇ ਧਰਮ ਲਈ ਜੂਝੇ, ਦੇਸ਼ ਲਈ ਜੂਝੇ, ਜਿਨ੍ਹਾਂ ਕੁਰਬਾਨੀਆਂ ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ ਭਾਰਤ ਦੀ ਧਰਤੀ ਤੋਂ ਜਲਿਆਂਵਾਲੇ ਬਾਗ ਦਾ, ਸਾਕੇ ਦਾ ਬਦਲਾ ਲੈਣ ਵਾਸਤੇ ਲੰਡਨ ਦੀ ਧਰਤੀ ਤੇ ਦਹਾਕੇ ਬੀਤ ਗਏ। ਦਹਾਕਿਆਂ ਬਾਅਦ ਵੀ ਜਾ ਕੇ ਉਸ ਪਾਪੀ ਕੋ ਦੰਡ ਦਿਓ, ਪਾਪੀ ਨੂੰ ਦੰਡ ਦਿੱਤਾ। ਗੁਰਮੁਖ ਪਿਆਰਿਓ, ਕੀਤੇ ਦਾ ਫਲ ਭੁਗਤਾਇਆ। ਤੇ ਦੇਖੋ ਕਿੱਡੀ ਵੱਡੀ ਕੁਰਬਾਨੀ ਸਾਡੇ ਬੱਬਰੇ ਅਕਾਲੀਆਂ ਨੇ ਭਾਰਤ ਦੀ ਆਜ਼ਾਦੀ ਦੇ ਅੰਦਰ ਜਿਹੜਾ ਯੋਗਦਾਨ ਪਾਇਆ, ਉਹ ਅਸਲ ਹੀਰੋ ਨੇ। ਗਦਰੀ ਬਾਬੇ ਸਾਡੇ ਗੁਰਮੁਖ ਪਿਆਰਿਓ, ਬਜ-ਬਜ ਘਾਟ ਇਤਿਹਾਸ ਅਸੀਂ ਪੜ੍ਹਦੇ ਹਾਂ, ਕਦੇ ਦੇਖੀਏ ਉਹਨਾਂ ਦਾ ਜਿਹੜੇ ਦੇਸ਼ ਕੌਮ ਧਰਮ ਵਾਸਤੇ ਜੂਝੇ, ਹੱਕ ਸੱਚ ਇਨਸਾਫ ਲਈ। ਉਹਨਾਂ ਦੇ ਜੀਵਨ ਸਾਡੇ ਲਈ ਮਾਰਗਦਰਸ਼ਨ ਕਰਦੇ, ਸਾਡੇ ਲਈ ਚਾਨਣ ਮੁਨਾਰਾ, ਤੇ ਉਹ ਅਸਲ ਹੀਰੋ ਹੈ। ਉਹਨਾਂ ਦੀਆਂ ਤਸਵੀਰਾਂ ਘਰਾਂ ਦੇ ਅੰਦਰ ਹੋਣ ਤੇ ਉਹਨਾਂ ਦੀਆਂ ਤਸਵੀਰਾਂ ਅੱਜ ਵਿਕਦੀਆਂ ਜੋੜ ਮੇਲਿਆਂ ਤੇ, ਗੁਰਦੁਆਰਿਆਂ ਦੇ ਬਾਹਰ, ਧਾਰਮਿਕ ਦੀਵਾਨਾਂ ਦੇ ਬਾਹਰ। ਅੱਜ ਉਹਨਾਂ ਦੀਆਂ ਤਸਵੀਰਾਂ ਕਿਹਨਾਂ ਦੀਆਂ, ਜਿਹੜੇ ਧਰਮ ਲਈ ਜੂਝੇ, ਜਿਹੜੇ ਜਿਉਂਦੇ ਨਹੀਂ ਵਿਕੇ, ਧਰਮ ਲਈ ਜੂਝ ਗਏ। ਭਾਵੇਂ ਬੜੀਆਂ ਵੱਡੀਆਂ ਆਫਰਾਂ ਸਨ ਉਹਨਾਂ ਦੇ ਸਾਹਮਣੇ, ਪਰ ਉਹ ਧਰਮ ਲਈ ਜੂਝੇ। ਅੱਜ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ, ਤਸਵੀਰਾਂ ਸਰਦਾਰਾਂ ਦੀਆਂ, ਕਿਤੇ ਗਦਾਰਾਂ ਦੀਆਂ ਰੱਖ ਕੇ ਦੇਖ ਲਓ ਗੁਰਮੁਖ ਪਿਆਰਿਓ। ਸਰਦਾਰਾਂ ਦੀਆਂ ਤਸਵੀਰਾਂ ਤੇ ਲੋਕ ਰੁਪਏ ਖਰਚ ਕੇ ਵੀ ਲੈ ਜਾਣਗੇ, ਗਦਾਰਾਂ ਦੀਆਂ ਤਸਵੀਰਾਂ ਤੋਂ ਕੋਈ ਮੁਫਤ ਦੇ ਵਿੱਚ ਲਿਜਾ ਕੇ ਵੀ ਘਰ ਵਿੱਚ ਨਹੀਂ ਲਾਉਂਦਾ। ਗੱਜ ਕੇ ਆਖੋ ਸਤਨਾਮ। ਸਰਦਾਰਾਂ ਦੀਆਂ ਜਾਂਬਾਜ਼ਾਂ ਦੀਆਂ ਤਸਵੀਰਾਂ ਵੀ ਵਿਕਦੀਆਂ। ਕਿੰਨਾਂ ਦੀਆਂ ਵਿਕਦੀਆਂ? ਜੋ ਜਿਉਂਦੇ ਨਹੀਂ ਵਿਕੇ, ਜਿਹੜੇ ਧਰਮ ਲਈ ਜੂਝੇ, ਗੁਰੂ ਨੂੰ ਸਮਰਪਿਤ। ਤੇ ਜਿਨ੍ਹਾਂ ਗਦਾਰੀਆਂ ਕੀਤੀਆਂ ਉਹਨਾਂ ਦੀਆਂ ਮੁਫਤ ਲਿਜਾ ਕੇ ਕੋਈ ਘਰਾਂ 'ਚ ਨਹੀਂ ਲਾਉਂਦਾ। ਗੁਰਮੁਖ ਪਿਆਰਿਓ, ਸਰਦਾਰਾਂ ਦੀਆਂ ਤਸਵੀਰਾਂ, ਗਦਾਰਾਂ ਦੀਆਂ ਨਹੀਂ। ਤਾਂ ਹੀ ਉਹਨਾਂ ਦੇ ਸ਼ਹੀਦੀ ਅਸਥਾਨ, ਕਦੇ ਸੋਚਿਆ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਜਿੱਥੇ ਸਿਰਫ ਗੁਰੂਆਂ ਦੇ ਅਸਥਾਨ ਆ, ਉੱਥੇ ਸ਼ਹੀਦਾਂ ਦੇ ਅਸਥਾਨ, ਯਾਦਗਾਰੀ ਸ਼ਹੀਦੀ ਅਸਥਾਨ ਬਣ ਜਾਣ? ਇਹ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਜਦਾ ਤੇ ਕੁਰਬਾਨੀਆਂ ਦਾ ਜਜ਼ਬਾ ਗੁਰੂ ਦੇ ਰਾਹ ਤੇ ਚੱਲ ਕੇ। ਗੁਰਮੁਖ ਪਿਆਰ, ਕਿਤੇ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਯਾਦ ਕਰੋ। ਕਿੰਨੀਆਂ ਪਠਾਨ ਫੌਜਾਂ ਚੜ੍ਹ ਆਈਆਂ, ਸਿੰਘ ਅੜ ਗਏ, ਭਾਵੇਂ ਮਗਰੋਂ ਅਫਸਰ ਕਹਿੰਦੇ ਛੱਡ ਆਓ, ਚੈੱਕ ਪੋਸਟਾਂ, ਚੌਂਕੀਆਂ ਛੱਡ ਆਓ, ਤੁਹਾਡੀ ਗਿਣਤੀ ਬੜੀ ਥੋੜੀ ਹੈ। ਇੱਕ ਪਾਸੇ ਹਜ਼ਾਰਾਂ ਦੇ ਅੰਦਰ ਨੇ ਤੇ ਤੁਸੀਂ ਗਿਣਤੀ ਦੇ। ਪਰ ਉਹ ਜੂਝੇ ਗੁਰਮੁਖ ਪਿਆਰਿਓ, ਆਖਿਆ ਖਾਲਸੇ ਦਾ ਕੰਮ ਨਹੀਂ, ਸਿੱਖ ਦਾ ਕੰਮ ਨਹੀਂ, ਯੋਧਿਆਂ ਦਾ, ਸੂਰਬਿਆਂ ਦਾ ਕੰਮ ਨਹੀਂ ਹੈ ਕਿਸ ਤਰ੍ਹਾਂ ਮੈਦਾਨ ਛੱਡ ਕੇ ਭੱਜਣਾ, ਮੈਦਾਨ ਵਿੱਚ ਰਣ ਤੱਤੇ 'ਚ ਜੂਝਣਾ। ਤੇ ਜੂਝੇ, ਸ਼ਹਾਦਤਾਂ ਦਾ ਜਾਮ ਪੀਤਾ। ਜੂਨ 1984 ਦੇ ਸਮੂਹ ਸ਼ਹੀਦਾਂ ਨੂੰ ਨਤਮਸਤਕ, ਉਹਨਾਂ ਦੀ ਸ਼ਹਾਦਤ ਨੂੰ, ਕੁਰਬਾਨੀ ਨੂੰ ਸੂਰਾ ਸੋ ਪਹਿਚਾਨੀ ਹੈ। ਅੱਜ ਉਹਨਾਂ ਦਾ ਇਹ ਮਾਣ ਤੇ ਸਨਮਾਨ ਅੱਜ ਨਤਮਸਤਕ ਦੁਨੀਆ ਦੇ ਅੰਦਰ ਸਿਜਦਾ। ਕਿਉਂ? ਕਿ ਜੇ ਰੁਤਬੇ ਲਹੂ ਬਹਾ ਕੇ ਲੀਏ, ਇਹ ਸਿਰ ਲੱਥਾਂ ਦੀ ਬਸਤੀ ਹੈ। ਇੱਥੇ ਜ਼ਿੰਦਗੀ ਮੌਤੋਂ ਸਸਤੀ ਹੈ। ਮਿੱਟੀ ਵਿੱਚ ਖੂਨ ਚਵਾ ਆਪਣਾ, ਤਦ ਮਿਲਣੀ ਉੱਚੀ ਹਸਤੀ ਹੈ। ਤੇ ਖਿਆਲ ਕਰਿਓ ਗੁਰਮੁਖ ਪਿਆਰਿਓ, ਇਹ ਉੱਚੀਆਂ ਹਸਤੀਆਂ, ਉੱਚੇ ਮੁਰਾਤਬੇ ਸ਼ਹੀਦਾਂ 'ਚ ਜ਼ਿਕਰ। ਇਹ ਤਾਂ ਹੀ ਗੁਰਮੁਖ ਪਿਆਰਿਓ, ਜੇ ਗੁਰੂ ਦੇ ਰਾਹ ਤੇ ਚੱਲ ਕੇ ਉਹਨਾਂ ਨੇ ਗੁਰੂ ਦੇ ਬਖਸ਼ਿਸ਼ ਲੈ ਕੇ ਇਹਨਾਂ ਅਵਸਥਾਵਾਂ ਨੂੰ ਪ੍ਰਾਪਤ ਕਰ ਲਿਆ। ਗਰਭ ਨਿਵਾਰ ਗਗਨਪੁਰ ਪਾਏ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬ੍ਰਹਮ ਗਿਆਨ ਦਾ ਉਪਦੇਸ਼, ਰੂਹਾਨੀਅਤ ਦਾ, ਅਧਿਆਤਮ ਦਾ ਉਪਦੇਸ਼ ਬਖਸ਼ਦੇ ਆ। ਸਤਿਗੁਰ ਕਹਿੰਦੇ, ਭਾਈ ਜਿਨ੍ਹਾਂ ਨੇ ਗੁਰੂ ਸਰਨ 'ਚ ਜਾ ਕੇ ਮਰਨਾ ਜਾਣ ਲਿਆ, ਹਉਮੈ ਹੰਕਾਰ ਤੋਂ ਦੂਰ ਹੋ ਗਏ, ਉਹਨਾਂ ਨੇ ਗਗਨਪੁਰ, ਉਹਨਾਂ ਨੇ ਸੱਚਖੰਡ ਦੀ ਪ੍ਰਾਪਤੀ ਕੀਤੀ ਹੈ। ਉਹਨਾਂ ਨੇ ਸੱਚਖੰਡ ਨੂੰ, ਉਹਨਾਂ ਨੇ ਬ੍ਰਹਮ ਗਿਆਨ ਨੂੰ, ਉਹਨਾਂ ਨੇ ਦਸਮ ਦਵਾਰ ਨੂੰ ਪ੍ਰਾਪਤ ਕੀਤਾ। ਰਹਾਉ ਦੀਆਂ ਤੁਕਾਂ ਤੋਂ ਅੱਗੇ ਸਤਿਗੁਰ ਉਪਦੇਸ਼ ਬਖਸ਼ਦੇ ਆ। ਸਤਿਗੁਰ ਮਿਲਿਆ ਤਾਂ ਦੁਬਦਾ ਭਾਗੈ, ਜੇ ਸੱਚਾ ਸਤਿਗੁਰ ਮਿਲ ਜਾਵੇ ਮਨੁੱਖ 'ਚੋਂ ਦੁਬਦਾ ਖਤਮ ਹੋ ਜਾਂਦੀ। ਅਸੀਂ ਤੇ ਦੁਬਧਾਵਾਂ 'ਚ ਜੀਂਦੇ ਆ, ਅਸੀਂ ਤਾਂ ਦੁਬਦਾ ਦੇ ਵਿੱਚ, ਦੁਬਦਾ
ਦੁਬਦਾ ਮਨ ਦੇ ਅੰਦਰ, ਆ ਕਰ ਲਵਾਂ ਨਾ ਕਰਾਂ, ਅੰਮ੍ਰਿਤ ਛਕ ਲਵਾਂ ਨਾ ਛਕਾਂ, ਗੁਰਦੁਆਰੇ ਜਾਵਾਂ ਨਾ ਛਕਾਂ, ਬਾਣੀ ਪੜਾਂ ਨਾ ਪੜਾਂ, ਦੁਬਧਾਵਾਂ ਦੇ ਅੰਦਰ ਦੁਬਦਾ 'ਚ ਪਏ ਹੋਏ ਆ। ਅੱਜ ਅੰਮ੍ਰਿਤ ਸੰਚਾਰ ਵੀ ਹੈ, ਜਿਵੇਂ ਸਿੰਘ ਸਾਹਿਬ ਨੇ ਦੱਸਿਆ, ਹਰ ਐਤਵਾਰ ਅੰਮ੍ਰਿਤ ਸੰਚਾਰ। ਤੇ ਜਿਨ੍ਹਾਂ ਅਜੇ ਤੱਕ ਨਹੀਂ ਅੰਮ੍ਰਿਤ ਪਾਨ ਕੀਤਾ, ਸਾਬਤ ਸੂਰਤ ਹੋ ਅੰਮ੍ਰਿਤ ਪਾਨ ਕਰ, ਗੁਰੂ ਵਾਲੇ ਬਣਨਾ, ਨਸ਼ਿਆਂ ਤੋਂ ਰਹਿਤ ਹੋਣਾ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋਣਾ, ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਬਖਸ਼ਿਸ਼ ਨੂੰ ਪ੍ਰਾਪਤ, ਦੁਬਦਾ ਚੋਂ ਨਿਕਲ ਜਾਣਾ। ਚੰਗਾ ਕੰਮ ਕਰਨਾ, ਦੇਰੀ ਨਾ ਕਰਨਾ, ਵਿਲੰਬ ਧਰਮੰ ਵਿਲੰਬ ਪਾਪੰ। ਸਹਿਸਕ੍ਰਿਤੀ ਦੇ ਬਚਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਧਰਮ ਦਾ ਕੰਮ ਕਰਦਿਆਂ ਦੇਰੀ ਨਾ ਕਰ, ਗੁਰਦੁਆਰੇ ਨੂੰ ਤੁਰਿਆਂ ਦੁਬਦਾ 'ਚ ਨਾ ਪੈ, ਬਾਕੀ ਸਭ ਛੱਡ ਦੇ, ਚੱਲ ਗੁਰੂ ਘਰ ਧਰਮ ਸਥਾਨ ਤੇ ਜਾਣਾ, ਮੰਦਰ ਮਸਜਿਦ ਗੁਰਦੁਆਰੇ ਆਪਣੇ ਧਰਮ ਅਨੁਸਾਰ, ਦੁਬਦਾ 'ਚ ਨਾ ਪੈ। ਮਸਜਿਦ ਨੂੰ ਤੁਰਿਆ ਮੁਸਲਮਾਨ ਦੁਬਦਾ 'ਚ ਨਾ ਪਵੇ, ਮੰਦਰ ਨੂੰ ਤੁਰਿਆ ਬ੍ਰਾਹਮਣ ਵੀਰ ਸਨਾਤਨੀ ਵੀਰ ਦੁਬਦਾ 'ਚ ਨਾ ਪਵੇ, ਸਿੱਖ ਗੁਰਦੁਆਰੇ ਨੂੰ ਤੁਰਿਆ ਗੁਰੂ ਘਰ ਨੂੰ, ਤੇ ਗੁਰੂ ਕਾ ਸਥਾਨ ਤੇ ਉਪਦੇਸ਼ ਚੋਂ ਵਰਨਾ ਕੋ ਸਾਂਝਾ। ਇੱਥੇ ਸਾਰੀ ਮਨੁੱਖਤਾ ਨਤਮਸਤਕ ਹੁੰਦੀ, ਕਿਉਂਕਿ ਇੱਥੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਧਰਮਾਂ ਦੇ ਅੰਦਰ ਆਪੋ ਆਪਣਾ ਭਲਾ, ਆਪੋ ਆਪਣੇ ਲੋਕਾਂ ਦਾ ਭਲਾ, ਆਪਣੇ ਆਪਣੇ ਲੋਕਾਂ ਨੂੰ ਉਪਦੇਸ਼, ਪਰ ਇੱਥੇ ਉਪਦੇਸ਼ ਵੀ ਸਾਂਝਾ ਤੇ ਭਲਾ ਵੀ ਸਭ ਦਾ। ਆ ਹੁਣੇ ਅਰਦਾਸ ਹੋਣੀ ਹੈ, ਤੇ ਅਰਦਾਸ ਦੇ ਬੋਲ ਕਿੱਥੇ ਜਾ ਕੇ ਸਮਾਪਤ ਹੋਣੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਸਰਬੱਤ ਦੇ ਭਲੇ ਦੀ ਗੱਲ ਹੈ। ਦੁਬਦਾ 'ਚ ਨਾ ਪੈ, ਤੁਰਨਾ ਗੁਰੂ ਘਰ ਵੱਲ, ਦੁਬਦਾ 'ਚ ਨਾ। ਅੰਮ੍ਰਿਤ ਛਕਣਾ ਹੁਣ ਨਹੀਂ, ਜਵਾਨੀ ਨਹੀਂ, ਬੁਢਾਪੇ 'ਚ ਵਿਹਲੇ ਹੋ ਕੇ ਕੰਮਾਂ ਕਾਰਾਂ ਤੋਂ ਫੇਰ ਗੁਰੂ ਵਾਲੇ ਬਣਨਾ ਹੀ। ਗੁਰਮੁਖ ਪਿਆਰਿਓ, ਧਰਮ ਦਾ ਕੰਮ ਕਰਦਿਆਂ ਦੇਰੀ ਨਹੀਂ ਕਰਨੀ, ਗੁਰੂ ਦੇ ਲੜ ਲੱਗਣਾ, ਦੁਬਦਾ 'ਚੋਂ ਨਿਕਲਣਾ। ਤੇ ਜੇ ਸਤਿਗੁਰ ਦਾ ਮਿਲਾਪ ਹੋ ਜਾਵੇ, ਦੁਬਦਾ ਤੋਂ ਦੂਰ ਹੋ ਜਾਣ। ਦੁਬਦਾ ਨਿਕਲਦੀ ਤਾਂ ਜੇ ਸਤਿਗੁਰ ਦਾ ਮਿਲਾਪ, ਕਮਲ ਵਿਗਾਸ ਮਨ ਹਰ ਪ੍ਰਭ ਲਾਗੈ। ਫਿਰ ਜਿਹੜੇ ਸਤਿਗੁਰ ਦਾ ਮਿਲਾਪ ਕਰ ਲੈਂਦੇ, ਦੁਬਦਾ 'ਚੋਂ ਨਿਕਲਦੇ, ਉਹਨਾਂ ਦਾ ਹਿਰਦੇ ਕਮਲ ਖਿੜ ਜਾਂਦਾ, ਹਿਰਦੇ ਕੌਲ ਖਿੜ ਜਾਂਦਾ, ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋ ਜਾਂਦੀ, ਆਤਮਾ ਪਰਮਾਤਮਾ ਦਾ ਮਿਲਾਪ ਹੋ ਜਾਂਦਾ। ਉਹਨੂੰ ਪਤਾ ਲੱਗ ਜਾਂਦਾ, ਮੈਂ ਸੰਸਾਰ ਤੇ ਆਇਆ ਕੀ ਕਰਨ ਵਾਸਤੇ, ਮੈਂ ਕਰ ਕੀ ਰਿਹਾ, ਮੈਨੂੰ ਕਰਨਾ ਕੀ ਚਾਹੀਦਾ। ਇਹ ਗਿਆਨ ਦੀ ਪ੍ਰਾਪਤੀ, ਜੀਵਨ ਮੁਕਤ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ। ਪ੍ਰਭੂ ਦੇ ਚਰਨਾਂ ਦੇ ਨਾਲ ਮਨ ਜੋੜ ਕੇ ਕਮਲ ਵਿਗਾਸ ਦਾ ਹਿਰਦਾ ਕੌਲ ਖਿੜ ਜਾਂਦਾ, ਜਿਹੜਾ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜਦਾ। ਜੀਵਤ ਮਰੈ ਮਹਾਰਸ ਆਗੈ, ਤੇ ਜਿਹੜਾ ਜਿਉਂਦਿਆਂ ਜੀਵਨ ਮੁਕਤ, ਮਰਨਾ ਮੰਡ ਲੈਂਦਾ ਜਿਉਂਦਿਆਂ, ਉਹਨੂੰ ਮਹਾਰਸ ਆਗੈ। ਫਿਰ ਮਹਾਰਸ ਦੀ, ਮਹਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਮਿਲਿਆ ਸੱਚ ਸੰਜਮ ਸੂਚਾ, ਤੇ ਸਤਿਗੁਰ ਦੇ ਮਿਲਾਪ ਨਾਲ ਹੀ ਮਨੁੱਖ ਸੱਚ ਨੂੰ ਪ੍ਰਾਪਤ ਕਰਦਾ ਹੈ, ਸੰਜਮ ਨੂੰ ਪ੍ਰਾਪਤ ਕਰਦਾ, ਤੇ ਸੂਚਾ ਹੁੰਦਾ, ਪਵਿੱਤਰ ਹੁੰਦਾ। ਉਦਾਂ ਜਿੰਨੇ ਮਰਜ਼ੀ ਯਤਨ ਕਰ ਲਿਓ ਤਾਂ ਮਾਤਾ ਝੂਠੀ, ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵੇਂ ਝੂਠੇ ਜਾਹੇ ਵੀ ਝੂਠੇ, ਝੂਠੇ ਮਰਹੁ ਅਭਾਗੇ। ਕਹੋ ਪੰਡਤ ਸੂਚਾ ਕਵਣ ਠਾਓ, ਜਹਾਂ ਬੈਸੋਂ ਭੋਜਨ ਖਾਓ। ਉਸ ਤਰ੍ਹਾਂ ਤੇ ਸੁੱਚਾ ਹੋ ਹੀ ਨਹੀਂ ਸਕਦਾ, ਸੁੱਚਾ ਸਤਿਗੁਰ ਦੇ ਮਿਲਾਪ ਨਾਲ। ਕਹੋ ਕਬੀਰ ਤੇਈ ਨਰ ਸੂਚੇ, ਸੂਚੀ ਭਈ ਜਿਨ੍ਹਾਂ ਦੀ ਗੁਰਮੁਖ ਪਿਆਰ ਸਾਚੀ ਸੂਚੀ ਪਵਿੱਤਰ, ਜਿਨ੍ਹਾਂ ਦੀ ਵਿਚਾਰ ਹੋ ਗਈ ਹੈ, ਵਿਚਾਰਾ ਜਿਨ੍ਹਾਂ ਦੀ ਗੁਰਮੁਖ ਪਿਆਰਿਓ ਵਿਚਾਰ ਸੱਚੀ ਸੁੱਚੀ ਹੋ ਗਈ, ਉਹ ਸੁੱਚੇ ਹੈ। ਤੇ ਸਤਿਗੁਰ ਬਚਨ ਕਰ ਰਹੇ, ਗੁਰ ਕੀ ਪੌੜੀ ਊਚੋ ਊਚਾ। ਜਿਹੜੀ ਗੁਰੂ ਨੇ ਪੌੜੀ ਦਿੱਤੀ, ਗੁਰੂ ਨੇ ਮਾਰਗ ਦਿੱਤਾ, ਸੰਤ ਕਾ ਮਾਰਗ ਧਰਮ ਕੀ ਪੌੜੀ। ਗੁਰਮੰਤਰ ਸਿਮਰਨ, ਉਹ ਫਿਰ ਉੱਚੀਆਂ ਅਵਸਥਾ, ਉੱਚੇ ਮਰਾਤਬਿਆਂ ਨੂੰ ਪ੍ਰਾਪਤ ਕਰਦੇ, ਉੱਚੀ ਅਵਸਥਾ ਨੂੰ ਪ੍ਰਾਪਤ ਕਰਦੇ। ਕਰਮ ਮਿਲੈ ਜਮ ਕਾ ਭਉ ਮੂਚਾ, ਗੁਰੂ ਦੀ ਬਖਸ਼ਿਸ਼ ਮਿਲ ਜਾਵੇ ਤੇ ਜਮਾਂ ਦਾ ਭਉ ਵੀ, ਡਰ ਵੀ ਛੁੱਟ ਜਾਂਦਾ। ਗੁਰ ਮਿਲਿਆ ਮਿਲੇ ਅੰਕ ਸਮਾਇਆ, ਜਿਹੜੇ ਗੁਰੂ ਨਾਲ ਮਿਲੇ ਉਹ ਗੁਰੂ ਦੇ ਅੰਕ, ਗੁਰੂ ਦੀ ਗੋਦੀ 'ਚ ਸਮਾ ਗਏ, ਗੁਰੂ ਦੀ ਜੋਤ ਵਿੱਚ ਸਮਾ ਗਏ। ਕਰ ਕਿਰਪਾ ਘਰ ਮਹਿਲ ਦਿਖਾਇਆ, ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਬਖਸ਼ਿਸ਼ ਲਈ, ਗੁਰੂ ਨਾਲ ਜੁੜਿਆ ਤੇ ਗੁਰੂ ਨੇ ਮਹਿਲ ਸਰੂਪ ਦਿਖਾ ਦਿੱਤਾ, ਗੁਰੂ ਨੇ ਬ੍ਰਹਮ ਗਿਆਨ ਬਖਸ਼ ਦਿੱਤਾ। ਨਾਨਕ ਹਉਮੈ ਮਾਰ ਮਿਲਾਇਆ, ਤੇ ਨਾਨਕ ਨਾਮ ਦੀ ਮੋਹਰ ਲਗਾ ਕੇ ਸਤਿਗੁਰ ਕਹਿੰਦੇ, ਜਿਨ੍ਹਾਂ ਨੇ ਹਉਮੈ ਨੂੰ ਮਾਰ ਲਿਆ, ਗੁਰੂ ਨੇ ਕਿਰਪਾ ਕਰ ਦਿੱਤੀ, ਹਉਮੈ ਖਤਮ ਕਰ ਦਿੱਤੀ, ਆਪਣੇ ਵਿੱਚ ਮਿਲਾ ਲਿਆ। ਸੋ ਸਤਿਗੁਰ ਸੱਚੇ ਪਾਤਸ਼ਾਹ ਦਾ ਉਪਦੇਸ਼ ਹੈ ਕਿ ਭਾਈ ਗੁਰੂ ਦੀ ਸ਼ਰਨ ਲੈਣੀ, ਗੁਰੂ ਦੇ ਉਪਦੇਸ਼ ਨਾਲ, ਨਾਮ ਸਿਮਰਨ ਨਾਲ ਜੁੜਨਾ। ਰਿਹਾ ਕੋਈ ਨਹੀਂ, ਰਹਿਣਾ ਨਹੀਂ ਕਿਸੇ ਨੇ ਸੰਸਾਰ ਤੇ, ਔਰ ਇਸ ਮੌਤ ਦਾ ਡਰ ਖਤਮ ਗੁਰੂ ਦੀ ਸ਼ਰਨ ਵਿੱਚ ਪ੍ਰਾਪਤ ਹੁੰਦਾ, ਗੁਰੂ ਦੇ ਗਿਆਨ ਤੋਂ।
ਆਓ ਗੁਰਮੁਖ ਪਿਆਰਿਓ, ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ, ਗੁਰੂ ਦੇ ਉਪਦੇਸ਼ਾਂ ਨਾਲ ਜੁੜ ਕੇ ਇਸ ਗਿਆਨ ਨੂੰ ਹਾਸਲ ਕਰ ਲਈਏ। ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਜੀ ਨਾਲ ਇਹ ਵਿਚਾਰ ਸਾਂਝੇ ਕੀਤੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਸਮਾਂ ਇਜਾਜ਼ਤ ਨਹੀਂ ਦਿੰਦਾ। ਲੋੜ ਹੈ ਅੱਜ ਗੁਰੂ ਦੇ ਉਪਦੇਸ਼, ਗੁਰੂ ਦੇ ਪ੍ਰਚਾਰ ਤੇ ਪ੍ਰਸਾਰ ਦੀ। ਕੱਲ੍ਹ ਹੀ ਬਚਨ ਹੋ ਰਹੇ ਸਨ। ਧਰਮ ਪ੍ਰਚਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਸਰਦਾਰ ਕਰਮਜੀਤ ਆਪਣਾ ਜਸਪ੍ਰੀਤ ਸਿੰਘ ਕਰਮ ਸਰ ਦੱਸ ਰਹੇ ਸਨ ਕਿ ਛੁੱਟੀਆਂ ਚੱਲ ਰਹੀਆਂ ਨੇ, 8000 ਦੇ ਕਰੀਬ ਬੱਚਿਆਂ ਦੇ ਕੈਂਪ ਚੱਲ ਰਹੇ ਆ। ਬੱਚਿਆਂ ਨੂੰ ਸਿੱਖੀ ਨਾਲ ਊੜੇ ਤੇ ਜੂੜੇ ਨਾਲ ਜੋੜਨ ਵਾਸਤੇ ਸ਼ਲਾਘਾਯੋਗ ਉਪਰਾਲਾ ਹੈ। ਸਾਰੀਆਂ ਸੰਸਥਾਵਾਂ ਨੂੰ ਕਰਨਾ ਚਾਹੀਦਾ, ਸਾਰੇ ਗੁਰਮੁਖਾਂ ਨੂੰ ਕਰਨਾ ਚਾਹੀਦਾ, ਆਪ ਜੁੜਨਾ ਤੇ ਹੋਰਾਂ ਨੂੰ ਜੋੜਨਾ। ਤੇ ਬੱਚੇ ਬੱਚੀਆਂ ਨੂੰ ਖਾਸ ਕਰਕੇ ਮੈਂ ਅਪੀਲ ਕਰੂੰਗਾ ਕਿ ਜਿੱਥੇ ਵੀ ਇਹ ਕੈਂਪ ਚੱਲਦੇ, ਆਪਣੇ ਬੱਚੇ ਬੱਚੀਆਂ ਨੂੰ ਉਹਨਾਂ ਕੈਂਪਾਂ 'ਚ ਭੇਜਿਆ ਜਾਵੇ। ਉਹ ਪੰਜਾਬ 'ਚ ਚੱਲਦੇ ਹੁਣ, ਹਰਿਆਣਾ 'ਚ, ਰਾਜਸਥਾਨ, ਦਿੱਲੀ, ਜਿਸ ਵੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜੋ ਲੋਕਲ ਲੈਵਲ ਤੇ, ਉਹਨਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਆ। ਜਿਹੜੀਆਂ ਹੁਣ ਛੁੱਟੀਆਂ ਦਾ ਮਹੀਨਾ, ਜੂਨ ਦਾ ਮਹੀਨਾ, ਇਹਦੇ ਵਿੱਚ ਬੱਚਿਆਂ ਦੇ ਕੈਂਪ ਲਾਏ ਜਾਣ। ਤੇ ਜਿਹੜੇ ਵੀ ਗੁਰਮੁਖ ਲਗਾ ਰਹੇ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਧਰਮ ਪ੍ਰਚਾਰ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਕੈਂਪ ਲਗਾ ਰਹੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਵਾਸਤੇ। ਇਹ ਸ਼ਲਾਘਾਯੋਗ ਉਪਰਾਲਾ ਤੇ ਮੈਂ ਇਸ ਦੀ ਭਰਪੂਰ ਸ਼ਲਾਘਾ ਕਰਦਾ ਕਿ ਉਪਰਾਲਿਆਂ ਦੀ ਅੱਜ ਲੋੜ ਹੈ। ਤੇ ਹਰ ਸਿੱਖ ਨੂੰ ਕਮਰ ਕੱਸਾ ਕਰਕੇ, ਇਕੱਲੀਆਂ ਸੰਸਥਾਵਾਂ ਦੀ ਉਹ ਜ਼ਿੰਮੇਵਾਰੀ ਨਹੀਂ, ਹਰ ਮਨੁੱਖ ਦੀ ਜ਼ਿੰਮੇਵਾਰੀ, ਹਰ ਸਿੱਖ ਦੀ ਜ਼ਿੰਮੇਵਾਰੀ ਹੈ ਕਿ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਆਪਣਾ ਯੋਗਦਾਨ ਪਾਉਣਾ। ਸੋ ਬਹੁਤ ਧੰਨਵਾਦ ਸਮੂਹ ਸੰਗਤਾਂ ਦਾ ਜਿਨ੍ਹਾਂ ਪਿਆਰ ਤੇ ਸਤਿਕਾਰ ਬਖਸ਼ਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਤਿਕਾਰਯੋਗ ਸਿੰਘ ਸਾਹਿਬ ਜੀ ਦਾ, ਧਰਮ ਪ੍ਰਚਾਰ ਕਮੇਟੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਆਪ ਜੀ ਦੇ ਦਰਸ਼ਨ ਦਿਦਾਰੇ ਕੀਤੇ ਆ। ਥੋੜ੍ਹੀਆਂ ਬੇਨਤੀਆਂ ਬਹੁਤੀਆਂ ਕਰਕੇ ਜਾਣਨੀਆਂ, ਫਿਰ ਜਦੋਂ ਸਮਾਂ ਬਣਿਆ ਆਪ ਜੀ ਦੇ ਦਰਸ਼ਨ ਦਿਦਾਰੇ ਕਰਾਂਗੇ। ਮੇਰੀਆਂ ਭੁੱਲਾਂ ਮੇਰੀ ਝੋਲੀ ਪਾਇਓ ਤਾਂ ਕਿ ਅਗਾਂਹ ਤੋਂ ਸੋਧ ਕੇ ਤੁਹਾਡੇ ਚਰਨਾਂ 'ਚ ਰੱਖ ਸਕੀਏ। ਔਰ ਜਿਸ ਤਰ੍ਹਾਂ ਵੀ ਸਤਿਗੁਰ ਨੇ ਬਚਨ ਕਰਵਾਏ ਉਹਨੂੰ ਆਪਾਂ ਹਿਰਦਿਆਂ 'ਚ ਵਸਾਉਣਾ। ਕੱਲ੍ਹ ਨੂੰ 6ਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵੀ ਹੈ, ਸਾਰੇ ਸੰਸਾਰ 'ਤੇ ਮਨਾਇਆ ਜਾ ਰਿਹਾ ਹੈ। ਕੁਰੂਕਸ਼ੇਤਰ ਦੀ ਧਰਤੀ 'ਤੇ ਪਹਿਲੀ ਵਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ 'ਤੇ ਮੀਰੀ ਪੀਰੀ ਦਾ ਇਹ ਦਿਵਸ ਜਿਹੜਾ ਮਨਾਇਆ ਜਾ ਰਿਹਾ। ਵੱਧ ਤੋਂ ਵੱਧ ਸੰਗਤਾਂ ਆਪੋ ਆਪਣੇ ਇਲਾਕਿਆਂ 'ਚ ਆਪੋ ਆਪਣੀਆਂ ਥਾਵਾਂ 'ਤੇ ਹਾਜ਼ਰੀ ਭਰ ਕੇ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ। ਉਹਨਾਂ ਦੀਆਂ ਸਿੱਖਿਆਵਾਂ ਨੂੰ ਧਾਰਨ ਕਰੀਏ, ਉਹਨਾਂ ਦੇ ਉਪਦੇਸ਼ਾਂ ਨੂੰ ਧਾਰਨ ਕਰੀਏ, ਫਿਰ ਜਿਹਦੇ ਨਾਲ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸਰਬੱਤ ਸੰਗਤਾਂ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹਿ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ, ਘਰ ਤੇਰਾ ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੁਰੇ ਸਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੋਇ ਦਾਈ ਦਾਇਆ। ਖੇਲੈ ਸਗਲ ਜਗ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ ਜਿਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੁਮਰੀ ਕਿਰਪਾ ਮੈਂ ਸੁਖ ਕਨੇਰੇ, ਕੋਏ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆ, ਤੁਮਰੀ ਗਤ ਮਿਤ ਤੁਮ ਹੀ ਜਾਨੀ। ਨਾਨਕ ਦਾਸ ਸਦਾ ਬਾਨੀ। ਬੋਲਣਾ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਏ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ।
ਰਾਮਦਾਸ ਹੋਈ ਸਹਾਏ ਅਰਜਨ, ਹਰ ਗੋਬਿੰਦ ਨੂੰ ਸਿਮਰਉ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ। ਘਰ ਨਾਉ ਨਿਧਾ ਵੇ ਧਾਏ, ਸਭ ਥਾਈ ਹੋਏ ਸਹਾਏ। ਦਸਵਾਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਦੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ। ਤਿਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਚਿਤਾਵੇ ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਏ, ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ। ਚੌਂਕੀਆਂ ਝੰਡੇ ਬੂੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ, ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ। ਹੈ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਇਤਿਹਾਸਕ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ। ਧੰਨ ਧੰਨ
ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਹਜੂਰ ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਂਤ ਵਿਦਾਤਾ ਸ਼੍ਰੋਮਣੀ ਭਗਤ। ਭਗਤ ਕਬੀਰ ਜੀ ਦਾ ਪਵਿੱਤਰ ਜਨਮ ਦਿਹਾੜਾ ਮਨਾਉਂਦੇ ਹਾਂ। ਅੰਮ੍ਰਿਤ ਵੇਲੇ ਤੋਂ ਸਜੇ ਦਰਬਾਰ ਅੰਦਰ ਆਸਾ ਕੀ ਵਾਰ ਦੇ ਕੀਰਤਨ, ਬਾਣੀ ਦੀ ਵਿਚਾਰ, ਆਨੰਦ ਸਾਹਿਬ ਦੇ 6 ਪੌੜੀਆਂ ਦੇ ਪਾਠ ਹੋਏ ਨੇ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅੱਗੇ ਤੋਂ ਸਮਤ ਬਖਸ਼ਣੀ, ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦੀ ਮਤ ਬੁੱਧ ਪ੍ਰਦਾਨ ਕਰਨਾ ਜੀ। ਬਾਣੀ ਦਾ ਭਾਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਸੰਗਤਾਂ ਦੀਆਂ ਹਾਜ਼ਰੀਆਂ ਭੇਟਾ ਦਰ ਪ੍ਰਵਾਨ ਕਰਨੀਆਂ, ਬਸਤਰ ਅੰਗੀਕਾਰ ਕਰਨੇ, ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ, ਨਿਤਨੇਮ ਦੀਆਂ ਦਾਤਾਂ ਬਖਸ਼ ਕੇ ਕਿਰਤਾਰਥ ਕਰਨਾ, ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਕਾਰੋਬਾਰਾਂ ਵਿੱਚ ਬਰਕਤਾਂ, ਦੇ ਅਰੋਗਤਾ ਦੀਆਂ ਦਾਤਾਂ, ਬੱਚਿਆਂ ਨੂੰ ਗੁਰਸਿੱਖੀ ਦੀ ਦਾਤ, ਸ਼ੁਭ ਮਨੋ ਕਾਮਨਾਵਾਂ ਪੂਰੀਆਂ ਕਰਨੀਆਂ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦਵਾਰੈ ਉਭਰੈ ਤਿਤੈ ਲਿਖੋ ਉਬਾਰ। ਜਿਨ੍ਹਾਂ ਪਰਿਵਾਰਾਂ ਨੇ ਦਸਵੰਧ ਭੇਟਾ ਕੀਤਾ, ਦਸਵੰਧ ਵਿੱਚ ਵਾਧੇ ਬਖਸ਼ਣੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਆਪਣੇ ਪਾਵਨ ਹੁਕਮ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇ ਵੰਦ ਹੋਵਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕਾ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੈਂਗੇ, ਠੀਕ ਕਰ ਫੋਰ ਦਲੀਸ ਸਿਰ, ਤੇਗ ਬਹਾਦਰ ਸੀ ਕਿਰਿਆ, ਤੇਗ ਬਹਾਦਰ ਕੇ ਚਲਤ, ਹੈ ਸਭ ਜਗ ਭਇਓ,
ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਓ ਜਨ ਕੈ ਸੰਗ ਚਿਤ ਆਵੈ ਨਾਮ। ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੁਖ ਹੋਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ
ਪਹਿਲਾ ਤੀਜਾ, ਘਰ ਪਹਿਲਾ ਇਕ ਓੰਕਾਰ, ਸਤਿਗੁਰ ਪ੍ਰਸਾਦਿ, ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦ ਸਾਧ ਆਇਆ, ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ, ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦ ਸਾਧ ਆਇਆ, ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ, ਅਨ ਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ, ਮੇਰੇ ਠਾਕੁਰ ਹਮ ਬਾਰਿਕ ਸ਼ਰਨ ਤੁਮਾਰੀ, ਏਕੋ ਸੱਚਾ ਸੱਚ ਤੂੰ, ਕੇਵਲ ਆਪ ਮੁਰਾਰੀ, ਰਹਾਉ ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦ ਹਾਂ ਮੈਂ ਮਾਰੀ, ਗਿਰਹੀ ਮੈਂ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ, ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਤਾਰੀ, ਇਹ ਮਨੁ ਆਂਦਹਿ ਦਿਸ਼ ਧਾਵੰਦਾ, ਦੂਜੈ ਭਏ ਖੁਆਇਆ, ਮਨ ਮੁਖ ਮੁਗਧ ਹਰ ਨਾਮ ਨ ਚੇਤੈ, ਬਿਰਥਾ ਜਨਮ ਗਵਾਇਆ, ਸਤਿਗੁਰ ਭੇਟੇ ਤਾ ਨਾਉ ਪਾਏ, ਹਾਂ ਮੈਂ ਮੋਹ ਚੁਕਾਇਆ, ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ, ਆਪੇ ਮੇਲ ਲਏ ਪ੍ਰਭ ਸਾਚ, ਸਾਚ ਰਖਿਆ ਉਰ ਤਾਰੀ, ਨਾਨਕ ਨਾਮੁ ਗਤ ਮਤ ਪਾਈ, ਇਹ ਰਾਸ ਹਮਾਰੀ, ਆਪੇ ਮੇਲ ਲਏ ਪ੍ਰਭ ਸਾਚ, ਸਾਚ ਰਖਿਆ ਉਰ ਤਾਰੀ, ਨਾਨਕ ਨਾਮੋ ਗਤ ਮਤ ਪਾਈ, ਇਹ ਰਾਸ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ
ਮਹੱਲਾ ਤੀਜਾ। ਘਰ ਪਹਿਲਾ ਇੱਕ ਓੰਕਾਰ। ਸਤਿਗੁਰ ਪ੍ਰਸਾਦ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਧ ਆਇਆ। ਗੁਰ ਕਿਰਪਾ ਤੇ ਨਿਰਮਲ ਹੋਵਾ, ਜਿਨ ਵਿੱਚੋਂ ਆਪ ਗਵਾਇਆ। ਅਨ ਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਇਹ ਪਾਵਨ ਸ਼੍ਰੀ ਮੁਖ ਵਾਕ ਜੋ ਸੋਰਠ ਰਾਗ ਅੰਦਰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਮੁਖ ਤੋਂ ਉਚਾਰਨ ਹੋਇਆ। 599 600 ਅੰਗ ਤੇ ਦਰਜ ਹੈ। ਸਤਿਗੁਰ ਕਿਰਪਾ ਕਰਨ, ਉਪਦੇਸ਼ ਸਾਡੇ ਹਿਰਦਿਆਂ ਵਿੱਚ ਵਸ ਜਾਏ। ਆਪ ਜੀ ਵਡਭਾਗੇ ਹੋ ਜੋ 8ਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ ਜੀ ਦੀ ਯਾਤਰਾ ਕਰਦਿਆਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਆਪਣਾ ਜਨਮ ਸਫਲਾ ਕਰ ਰਹੇ ਹੋ। ਸਤਿਗੁਰੂ ਸਾਰਿਆਂ ਦੀ ਯਾਤਰਾ ਸਫਲ ਕਰਨ, ਸਾਰਿਆਂ ਦੇ ਪਰਿਵਾਰਾਂ ਵਿੱਚ ਕਾਰੋਬਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਣ। ਅੰਮ੍ਰਿਤ ਸੰਚਾਰ ਅੱਜ 11 ਵਜੇ ਹੋਣਾ ਹੈ। ਕੇਸੀ ਇਸ਼ਨਾਨ ਕਰਕੇ ਪਹੁੰਚੋ, ਗੁਰੂ ਵਾਲੇ ਬਣੋ। ਅੰਮ੍ਰਿਤ ਸੰਚਾਰ ਹਰ ਐਤਵਾਰ 11 ਵਜੇ ਹੁੰਦਾ ਹੈ। ਇਹੀ ਸਮਾਂ ਨਿਯਤ ਹੈ। ਸੋ ਆਪ ਜੀ ਕਦੇ ਵੀ ਐਤਵਾਰ ਆ ਕੇ ਗੁਰੂ ਵਾਲੇ ਬਣ ਸਕਦੇ ਹੋ। ਅੱਜ ਸ਼੍ਰੋਮਣੀ ਭਗਤ ਕਬੀਰ ਜੀ ਦਾ ਪਵਿੱਤਰ ਜਨਮ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੂੰ ਸਮੂਹ ਨਾਨਕ ਨਾਮ ਲੇਵਾ ਸੰਸਾਰ ਨੂੰ ਲੱਖ ਲੱਖ ਵਧਾਈਆਂ। ਅੱਜ ਸ਼ਾਮਾਂ ਦੇ ਦੀਵਾਨ ਵਿੱਚ ਵਿਸ਼ੇਸ਼ ਤੌਰ 'ਤੇ ਭਗਤ ਕਬੀਰ ਜੀ ਦਾ ਪਵਿੱਤਰ ਜਨਮ ਦਿਹਾੜਾ ਮਨਾਇਆ ਜਾਵੇਗਾ। 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਕੱਲ੍ਹ 5 ਤਰੀਕ ਨੂੰ ਹੈ, ਜੋ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਮਜਨੂਟ ਕਟਿਲਾ ਵਿਖੇ ਮਨਾਇਆ ਜਾਵੇਗਾ। ਅੱਜ 1984 ਦੇ ਵਿੱਚ ਜੋ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਰੱਖੇ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ 10 ਵਜੇ ਭੋਗ ਪੈਣਗੇ। 10 ਤੋਂ 12 ਗੁਰੂ ਦਰਬਾਰ ਵਿੱਚ ਦੀਵਾਨ ਸਜੇਗਾ, ਕੀਰਤਨ ਹੋਏਗਾ, ਪੰਥਕ ਵਿਚਾਰਾਂ ਹੋਣਗੀਆਂ। 12 ਵਜੇ ਸੰਗਤੀ ਅਰਦਾਸ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣਾ ਕੌਮੀ ਫਰਜ਼ ਜਾਣਦਿਆਂ ਹੋਇਆਂ ਆਪ ਜੀ ਇਹਨਾਂ ਸਾਰੇ ਸਮਿਆਂ 'ਤੇ ਜ਼ਰੂਰ ਹਾਜ਼ਰੀਆਂ ਭਰੋ। ਘਰਾਂ ਦੇ ਵਿੱਚ ਪੰਜਾਬੀ ਬੋਲਿਆ ਕਰੋ, ਬੱਚਿਆਂ ਨੂੰ ਗੁਰਮੁਖੀ ਪੜ੍ਹਾਓ ਤਾਂ ਕਿ ਸਾਡੇ ਬੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨੀ ਲੱਗ ਸਕਣ। ਆਪਣੇ ਨਾਵਾਂ ਦੇ ਨਾਲ ਵੀ ਸਿੰਘ ਅਤੇ ਕੌਰ ਸ਼ਬਦ ਲਿਖਿਆ ਕਰੋ। ਗੁਰੂ ਘਰ ਦੀ ਸੇਵਾ ਦੇ ਵਿੱਚ ਗੁਰੂ ਕੇ ਲੰਗਰਾਂ ਵਾਸਤੇ ਰਸਦ, ਕੜਾ ਪ੍ਰਸ਼ਾਦ ਦੀ ਦੇਗ ਵਾਸਤੇ ਦੇਸੀ ਘਿਓ, ਬਾਲਾ ਸਾਹਿਬ ਹੌਸਪਿਟਲ ਵਾਸਤੇ ਕੋਈ ਵੀ ਸੇਵਾ ਆਪ ਜੀ ਭੇਜ ਸਕਦੇ ਹੋ। ਇਮਾਰਤ ਦੀ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਕਰਵਾ ਰਹੇ ਹਨ। ਗੁਰਦੁਆਰਾ ਰਕਾਬਗੰਜ ਸਾਹਿਬ ਗੁਰੂ ਗ੍ਰੰਥ ਸਾਹਿਬ ਭਵਨ ਦੀ ਸੇਵਾ ਅਤੇ ਅੰਮ੍ਰਿਤਸਰ ਸਾਹਿਬ ਗੁਰੂ ਤੇਗ ਬਹਾਦਰ ਯਾਤਰੂ ਨਿਵਾਸ ਦੀ ਪੁਨਰ ਉਸਾਰੀ ਸੰਪਰਦਾਇਕਾਰ ਸੇਵਾ ਪੂਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ ਕਰਵਾ ਰਹੇ ਹਨ। ਇਹਨਾਂ ਸੇਵਾਵਾਂ ਵਿੱਚ ਆਪਣਾ ਹਿੱਸਾ ਜ਼ਰੂਰ ਪਾਓ। ਅਗਲੇ ਸਮੇਂ ਵਾਸਤੇ ਆਪ ਜੀ ਭਾਈ ਸਾਹਿਬ ਸਿੰਘ ਜੀ ਦੇ ਜਥੇ ਪਾਸੋਂ ਗੁਰਬਾਣੀ ਕੀਰਤਨ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ, ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕਰ ਤੂੰ ਠਾਕਰ ਉੱਚ ਭਗਵਾਨਾ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਿਰਪਾ ਨਿਦਾਨ, ਤਨ ਤਨ ਗੁਰੂ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ, ਜੀਵਨ ਕੀ ਛੜ ਆਸ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ, ਓ ਸਭਨਾ ਕੀ ਰੇਨਕਾ,
आओ हमारे पास, तो आओ हमारे पास, आओ हमारे पास, आओ हमारे पास, पहला मरण कबूल, पहला मरण कबूल, पहला मरण कबूल। सूरा सो पहचानिए, सूरा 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 सो पहचानिए, जो लड़े दीन के हेत, पुरजा पुरजा कट मरे, पुरजा पुरजा कट मरे, कब नशा देखे, कब ना छाड़े खेत, कब ना छाड़े खेत, पहला मरण कबूल, पहला मरण कबूल, पहला मरण कबूल। कबीर मरता मरता जग हुआ, मरता मरता जग हुआ, जग मरता मरता जग हुआ, मरता मरता जग हुआ, मर भी न जाने को, ऐसे मरने जो मरे, बहुत ना मरना हो, बहुत ना मरना हो,
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰਿ ਕੇ द्वार। ਮਤ ਹਰ ਪੁੱਛੇ ਕੌਣ ਹੈ, ਮਤ ਹਰ ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਪਾਰ, ਪਰਾ ਹਮਾਰੇ ਪਾਰ, ਪਰਾ ਹਮਾਰੇ ਵਾਰ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਕਬੀਰ ਜਿਸ ਮਰਨੇ ਤੇ ਜਗ ਡਰੇ, ਜਗ ਡਰੇ, ਜਿਸ ਮਰਨੇ ਤੇ ਜਗ ਡਰੇ, ਜਗ ਡਰੇ, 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 ਜਗ ਡਰੇ, ਜਿਸ ਮਰਨੇ ਤੇ ਜਿਸ ਮਰਨੇ ਤੇ ਜਗ ਡਰੇ, ਮਰਨੇ ਤੇ ਜਗ ਡਰੇ, ਜਿਸ ਮਰਨੇ ਤੇ ਜਗ ਡਰੇ, ਜਗ ਡਰੇ, ਜਗ ਡਰੇ। ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ
ਪਰਮਾਨੰਦ ਪੂਰਨ ਪਰਮਾਨੰਦ ਪੂਰਨ ਪਰਮਾਨੰਦ ਪੂਰਨ ਪਰਮਾਨੰਦ ਮਰਨੇ ਹੀ ਤੇ ਪਾਈਏ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ ਪੂਰਨ ਪਰਮਾਨੰਦ ਪੂਰਨ ਪਰਮਾਨੰਦ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਪਾਪੀ ਕੀ ਗਤ ਕਤ ਨਾਹੀ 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 ਪਾਪੀ ਪਚਿਆ ਪਾਪੀ ਪਚਿਆ ਆਪ ਕਮਾਏ ਪਾਪੀ ਗਤ ਗਤ ਨਾਹੀ ਪਾਪੀ ਕੀ ਗਤ ਗਤ ਨਾਹੀ अपने दास को कंठ लगाए अपने दास को कंठ लगावे निंदक को अगन में पावे
निंदक को अगन में पावे, निंदक को अगन में पावे, निंदक को अगन में पावे। पापी की गत कत नाही, पापी की गत कत नाही। पापी ते राखे नारायण, नारायण पापी ते राखे। पापी ते रखे नारायण, राखे नारायण। राखे राखे नारायण, नारायण पापी ते राखे नारायण, पापी ते राखे नारायण। पापी की गत कतहु नाही, पापी की गत कतहु नाही। पापी पचे आप कमाए, पापी पचे आप कमाए। पापी की गत कतहु नाही, पापी की गत कतहु नाही, पापी की गत कतहु नाही।
ਨਿੰਦਕ ਕੀ ਹੋਏ ਬੇਪਰੀਤ ਪਾਪੀ ਕੀ ਗਤ ਗਤ ਹੋ ਨਾਹੀ ਪਾਪੀ ਕੀ ਗਤ ਗਤ ਹੋ ਨਾਹੀ ਪਾਪੀ ਕੀ ਗਤ ਗਤ ਹੋ ਨਾਹੀ ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ ਆਪਣਾ ਬਿਰਦ ਪ੍ਰਗਟਾਇਆ ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ ਦੋਖੀ ਆਪਣਾ ਕੀਤਾ ਪਾਇਆ ਦੋਖੀ ਆਪਣਾ ਕੀਤਾ ਪਾਇਆ ਦੋਖੀ ਆਪਣਾ ਕੀਤਾ ਪਾਇਆ ਪਾਪੀ ਕੀ ਗਤ ਗਤ ਹੋ ਨਾਹੀ ਪਾਪੀ ਕੀ ਗਤ ਗਤ ਹੋ ਨਾਹੀ ਆਏ ਨਾ ਜਾਈ ਰਹਾ ਸਮਾਈ ਆਏ ਨਾ ਜਾਈ ਰਹਾ ਸਮਾਈ ਆਏ ਨਾ ਆਏ ਨਾ ਜਾਈ ਰਹਾ ਸਮਾਈ ਆਏ ਨਾ ਜਾਈ ਰਹਾ ਸਮਾਈ ਆਏ ਨਾ ਜਾਈ ਰਹਾ ਸਮਾਈ ਨਾਨਕ ਦਾਸ ਹਰ ਕੀ ਸਰਣਾਈ ਨਾਨਕ ਦਾਸ ਹਰ ਕੀ ਸਰਣਾਈ ਨਾਨਕ ਦਾਸ ਹਰ ਕੀ ਸਰਣਾਈ ਪਾਪੀ ਕੀ ਗਤ ਗਤ ਹੋ ਨਾਹੀ ਪਾਪੀ ਕੀ ਗਤ ਗਤ ਹੋ ਨਾਹੀ ਗਤ ਗਤ ਹੋ ਨਾਹੀ ਗਤ ਗਤ ਹੋ ਨਾਹੀ
ਕਤ ਕਤ ਹੋ ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਲ ਮੋਹ ਪਿਆਰ। ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ। ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ। ਦੁਸ਼ਟਾ ਨਾਲ ਮੋਹ ਪਿਆਰ। ਦੁਸ਼ਟਾ ਨਾਲ ਮੋਹ ਪਿਆਰ। ਦੁਸ਼ਟਾ ਨਾਲ ਮੋਹ ਪਿਆਰ। ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ। ਦੁਸ਼ਟਾ ਨਾਲ ਮੋਹ ਪਿਆਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੇ ਵਾਰੋ ਵਾਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੇ ਵਾਰੋ ਵਾਰ। ਮਰ ਜੰਮੇ ਵਾਰੋ ਵਾਰ। ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ। ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ। ਤ੍ਰਿਸ਼ਨਾ ਕਦੇ ਨ ਬੁਝਈ, ਤ੍ਰਿਸ਼ਨਾ ਕਦੇ ਨ ਬੁਝਈ। ਡੁੱਬਦਾ ਹੋਏ ਖੁਆਰ। ਡੁੱਬਦਾ ਹੋਏ ਖੁਆਰ। ਡੁੱਬਦਾ ਹੋਏ ਖੁਆਰ। ਸੰਤਾ ਨਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ। ਸੰਤਾ ਨਾਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ।
ਕਾ ਚਿਤ ਸੱਚੇ ਦਰਬਾਰ ਮੂੰਹ ਕਾਲੇ ਮੁਕਾਲੇ ਤਨ ਨਿੰਦ ਕਾ ਚਿਤ ਸੱਚੇ ਦਰਬਾਰ ਪਾਪੀ ਕਰਮ ਕਮਾਵੰਦੇ ਮੂੰਹ ਕਾਲੇ ਤਿੰਨ ਨਿੰਦਕਾ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ ਨਾਨਕ ਜੋ ਮਥਨ ਮਦਾਨਿਆ ਕਿਉ ਮੱਥੇ ਧਰਮ ਰਾਏ ਮੂੰਹ ਕਾਲੇ ਤਿੰਨ ਨਿੰਦਕਾ ਮੂੰਹ ਕਾਲੇ ਤਿੰਨ ਨਿੰਦਕਾ ਤਿਤ ਸੱਚੇ ਦਰਬਾਰ ਉਥੇ ਸੱਚ ਹੀ ਸੱਚ ਨਿਬੜੇ ਚੁਣ ਵਖ ਕੜੇ ਜਜਮਾਲਿਆ ਹਉ ਨਾ ਪਾਇਨ ਕੂੜਿਆ ਹਉ ਨਾ ਪਾਇਨ ਕੂੜਿਆ ਮੂੰਹ ਕਾਲੇ ਦੂਜਕ ਚਾਲਿਆ ਤੇਰੇ ਨਾਏ ਰਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ ਮੂੰਹ ਕਾਲੇ ਤਿੰਨ ਨਿੰਦਕਾ ਗਰੀਬਾ ਉੱਪਰ ਜੋ ਥਿੰਦੇ ਪਾਰ ਬ੍ਰਹਮ सा अगन में साड़ी गरीबा ਗਰੀਬਾ ਉੱਪਰ ਜੇ ਕੁੰਜੇ ਦਾੜੀ पार ब्रह्म सागन में साड़ी पूरा नाम करे करतार पूरा न्याय करे करता मुँह काले तिन्ना निंदा मुँह काले तिन निंदका तित सच्चे दरबार तित सच्चे ਦਰਬਾਰ ਸੰਤਾਂ ਨਾਲ ਬੈਰ ਕਮਾਵੰਦੇ ਦੋਸਤਾਂ ਨਾਲ ਮੋਹ ਪਿਆਰ ਸੰਤਾਂ ਨਾਲ ਬੈਰ ਕਮਾਵੰਦੇ ਦੁਸ਼ਟਾਂ ਨਾਲ ਮੋਹ ਪਿਆਰ ਨਾਨਕ ਨਾਮ ਬਹੂਣਿਆ ਨਾ ਹੋਰ ਵਾਰ ਨਾ ਪਾਰ ਨਾਨਕ ਨਾਮ ਨਾਨਕ ਨਾਮ ਵਿਹੋਣਿਆ ਨਾਮ ਬਹੂਣਿਆ ਨਾ ਹੋਰ ਵਾਰ ਨਾ ਨਾ ਹੋਰ ਵਾਰ ਨਾ ਪਾਰ ਨਾ ਹੋਰ ਵਾਰ ਨਾ ਪਾਰ ਨਾਨਕ ਨਾਮ ਬਹੂਣਿਆ ਨਾ ਹੋਰ ਵਾਰ ਨਾ ਪਾਰ ਨਾ ਹੋਰ ਵਾਰ
ਸੰਤਾਂ ਨਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ। ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵੰਦੇ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀਰਾ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀਰਾ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ। ਅਨਕਾਏ ਰਾਤੜਿਆ ਵਾਟ ਦੁਹੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਰਾਮ। ਕੋਈ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵੇ। ਸਦਾ ਪਛੋਤਾਵੇ। ਰਸਨਾ ਗੁਣ ਗੋਪ
ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। तरवर बशुन्ने नह पात जुड़ते, नह पात जुड़ते, नह पात जुड़ते। जमग गाण अकेली ਬਿਨਵੰਤ ਨਾਨਕ ਬਿਨਵੰਤ ਨਾਨਕ ਬਿਨ ਨਾਮ ਹਰਿ ਕੇ ਸਦਾ ਫਿਰਤ ਪਾਪ ਕਮਾਵੰਦਿਆ। ਨਿੰਦਕ ਨਾਮ ਵਿਹੂਣਿਆ ਸਤ ਸੰਗ ਨਾ ਭਾਵੇ। ਅੰਨਾ ਆਗੂ ਜੇਠੀਏ ਸਭ ਸਾਥ ਮਹਾਵੇ। ਕਾਉ ਕਪੂਰ ਨਾ ਚਖਈ ਦੁਰਗੰਧ ਸੁਖਾਵੇ। ਹਾਥੀ ਨੀਰ ਨਿਵਾਲੀਏ ਸਿਰ ਸ਼ਾਰ ਉਡਾਵੇ। ਤੁਮੇ ਅੰਮ੍ਰਿਤ ਰੱਖੀਏ ਕੋੜਤ ਨਾ ਜਾਵੇ। ਸਿਮਲ ਰੁਖ ਸਰੇਵੀਏ ਫਲ ਹੱਥ ਨਾ ਆਵੇ। ਨਿੰਦਕ ਨਾਮ ਵਿਹੂਣਿਆ ਸਤ ਸੰਗ ਨਾ ਪਾਵੇ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਤੇਰਾ ਕੋਈ ਨਾ ਬੇਲੀ ਰਾਮ। ਕੋਈ ਨਾ ਬੇਲੀ ਕੋਈ ਨਾ ਬੇਲੀ ਰਾਮ। ਵਾਹਿਗੁਰੂ ਜੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹ। ਨਿਸ਼ਚਲ ਚੌਰ ਛਤ ਪੌੜੇ ਵੱਡੇ ਵੱਡਾ ਭਾਰ ਤੇਰਾ ਮਰਤਬਾ। ਰੰਗ ਪਰੰਗ ਅਨੇਕਾਂ ਜਪਨ ਕਰਤਬਾ। ਜਿਆਂ ਅੰਦਰ ਜੀ ਸਭ ਕੁਝ ਜਾਣ ਲਾ। ਸਭ ਕੁਝ ਤੇਰੇ ਵਸ ਤੇਰਾ ਕਰਬਲਾ। ਤੇਰੇ ਕਾਰਨ ਆਨੰਦ ਵਧਾਈ ਤੁਧ ਘਰ। ਮਾਨ ਮਹਤਾ ਤੇਰੇ ਆਪਣਾ ਆਪ ਕਰਬਲਾ। ਭਰਪੂਰ ਦਿਸੇ ਜਤ ਕਥਾ। ਨਾਨਕ ਦਾਸਨ ਦਾਸ ਤੁਧ ਆਗੇ ਬਿਨਵਤਾ। ਤੇਰਾ ਨਾਮ ਸਤ ਹੈ। ਤੇਰਾ ਨਾਮ ਸਤ ਹੈ। ਪੌੜੇ ਵੱਡੇ ਹੋਂ ਵਡਾਇਆ ਪਾਰ ਤੇਰਾ ਮਰਤਬਾ। ਰੰਗ ਪਰੰਗ ਅਨੇਕ
ਆਪਨ ਕਰਤਬਾ ਜਿਆ ਅੰਦਰ ਦਿਓ ਸਭ ਕਿਛ ਜਾਣ ਲਾ ਸਭ ਕਿਛ ਤੇਰੇ ਬਸ ਤੇਰਾ ਕਰ ਭਲਾ ਤੇਰੇ ਕਰ ਆਨੰਦ ਵਧਾਈ ਤੁਧ ਕਰ ਮਾਣ ਮਤ ਤੇਜ ਆਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੇ ਜਤ ਕਤਾ ਨਾਨਕ ਦਾਸਨ ਦਾਸ ਤੁਧ ਆਗੇ ਬਿਨਵਤਾ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਦਾਹੀ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਧਿਆਇਆ ਗੈ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਿਤਾਣਿਓ ਕੀਰਤਨ ਨਿਓਟਿਆਂ ਕੀ ਓਟ ਗੁਰੂ ਨੀ ਆਸਿਓ ਕੇ ਆਸਰਾ ਨਿਓਟਿਆਂ ਕੀ ਓਟ ਗੁਰੂ ਨੀ ਆਸਿਓ ਕੇ ਆਸਰਾ ਡੰਡੋਤ ਬੰਦਨ ਹਲਕਵਾ ਡੰਡੋਤ ਬੰਦਨ ਅਨਕਵਾ ਸਰਬ ਕਲਾ ਸਮਰਥ ਡੋਲਨ ਤੇਰਾ ਹੋ ਪ੍ਰਭੂ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਦੇ ਕਰ ਹੱਥ ਆਨੰਦ ਗੁਣੀ ਨਿਧਾਨ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਦਾਗੇ ਹੋਏ ਸੋ ਰਣ ਮੈਂ ਜੂਝੈ ਦਾਗੇ ਹੋਏ ਸੋ ਰਣ ਮੈਂ ਜੂਝੈ ਦਾਗੇ ਹੋਏ ਸੋ ਰਣ ਮੈਂ ਜੂਝੈ ਬਿਨ ਦਾਗੇ ਪਗ ਜਾਏ ਬਿਨ ਦਾਗੇ ਪਗ ਜਾਏ ਦਾਗੇ ਹੋਏ ਸੋ ਰਣ ਮੈਂ ਜੂਝੈ ਦਾਗੇ ਹੋਏ ਸੋ ਰਣ ਮੈਂ ਜੂਝੈ ਬਿਨ ਦਾਗੇ ਪਗ ਜਾਈ ਬਿਨ ਦਾਗੇ ਪਗ ਜਾਈ ਦਾਗੇ ਹੋਏ ਸੋ ਰਣ ਮੈਂ ਜੂਝੈ ਦਾਗੇ ਹੋਏ ਸੋ ਰਣ ਮੈਂ ਜੂਝੈ ਸਾਧੂ ਹੋਏ ਸੋ ਭਗਤ ਪਛਾਨੈ ਸਾਧੂ ਹੋਏ ਸੋ ਭਗਤ ਪਛਾਨੈ ਹਰ ਲੈ ਖਜ਼ਾਨੇ ਪਾਹੀ ਦਾਗੇ ਹੋਏ ਸੋ ਰਣ ਮੈਂ ਜੂਝੈ ਦਾਗੇ ਹੋਏ ਸੋ ਰਣ ਮੈਂ ਜੂਝੈ ਸੰਤ ਮਾਨੋ ਦੂਤਾ
कर तेरी, केस चवर कर तेरी, दागे होए सुरण में जूझे, दागे होए सुरण में जूझे, बिन दागे पग जाए, बिन दागे पग जाए, दागे होए सुरण में जूझे, दागे होए सुरण में जूझे। हमको कर तेरे दरबार, हमको कर तेरे दरबार, हमको कर तेरे दरबार, कर तेरे दरबार, हमको कर तेरे दरबार, दरबार हमको कर तेरे दरबार, पाँव के आगे बदन पसार, पाँव के आगे बदन पसार, दागे होए सुरण में जूझे, दागे होए सुरण में जूझे। पूर्व जन्म हम तुमरे सेवक, अब तो मिटया न जाए, अब तो मिटया मिटया न जाए, जाए पूर्व जन्म हम तुमरे सेवक, अब तो मिटया न जाए, तेरे द्वारे तुन सहज की, तेरे द्वारे तुन सहज की, माथ मेरे जगाई, मात मेरे जगाई, दागे होए सुरण में जूझे, दागे होए सुरण में जूझे, बिन दागे पग जाई, बिन दागे पग जाई, दागे होए सुरण में जूझे, दागे होए सुरण में जूझे। कोठरे में कोठरी,
ਕੋਠੀ ਵਿਚਾਰ, ਪਰਮ ਕੋਠੀ ਵਿਚਾਰ, ਗੁਰ ਦੀਨ ਬਸਤ ਕਬੀਰ ਕੋ, ਦੀਨੀ ਬਸਤ ਕਬੀਰ, ਗੁਰ ਦੀਨ ਬਸਤ ਕਬੀਰ ਕੋ, ਲੇਵੋ ਬਸਤ ਸਮਾਰ, ਲੇਵੋ ਬਸਤ ਸਮਾਰ, ਦਾਗੇ ਹੋਏ ਸੁਰਨ ਮੈਂ ਜੂਝੇ, ਦਾਗੇ ਹੋਏ ਸੁਰਨ ਮੈਂ ਜੂਝੇ, ਬਿਨ ਦਾਗੇ ਪਗ ਜਾਈ, ਬਿਨ ਦਾਗੇ ਪਗ ਜਾਈ, ਦਾਗੇ ਹੋਏ ਸੁਰਨ ਮੈਂ ਜੂਝੇ, ਦਾਗੇ ਹੋਏ ਸੁਰਨ ਮੈਂ ਜੂਝੇ। कबीर दी संसार को, संसार को, कबीर दी संसार को, कबीर दी संसार को, लीन जिस मस्तक पाग, अमृत रस जिन पाया, अमृत रस जिन पाया, तीर्था का सुहाग, तीर्था का सुहाग, जागे होए सुरण मैं जूझे, जागे होए सुरण मैं जूझे, बिन दागे पग जाई, बिन दागे पग जाई, जागे होए सुरण मैं जूझे, दागे होए, दागे होए, दागे होए सुरण मैं जूझे। ਰਾਜੇ ਪਾਪ ਕਮਾਉਂਦੇ, ਉਲਟੀ ਵਾਕੇਤ ਕੋ ਖਾਏ,
ਰਾਜੇ ਪਾਪ ਕਮਾਵਦੇ, ਉਲਟੀ ਵਾਰ ਖੇਤ ਕੋ ਖਾਈ, ਰਾਜੇ ਪਾਪ ਕਮਾਵਦੇ, ਉਲਟੀ ਵਾਰ ਖੇਤ ਕੋ ਖਾਈ, ਉਲਟੀ ਵਾਰ ਖੇਤ ਕੋ ਖਾਈ। ਉਲਟੀ ਵਾਰ ਖੇਤ ਕੋ ਖਾਈ, ਰਾਜੇ ਪਾਪ ਕਮਾਵਦੇ, ਉਲਟੀ ਵਾਰ ਖੇਤ ਕੋ ਖਾਈ, ਰਾਜੇ ਪਾਪ ਕਮਾਵਦੇ, ਉਲਟੀ ਵਾਰ ਖੇਤ ਕੋ ਖਾਈ। ਕਲ ਆਈ ਕੁੱਤੇ ਹੋਈ, ਖਾਜ ਹੋਇਆ ਮੁਰਦਾਰ ਗੁਸਾਈ, ਕਲ ਆਈ ਕੁੱਤੇ ਮੁਈ, ਖਾਜ ਹੋਇਆ ਮੁਰਦਾਰ ਗੁਸਾਈ, ਖਾਜ ਹੋਇਆ ਮੁਰਦਾਰ ਗੁਸਾਈ, ਖਾਜ ਹੋਇਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ, ਉਲਟੀ ਵਾਰ ਗੰਦ ਕੋ ਆਈ, ਰਾਜੇ ਪਾਪ ਕਮਾਵਦੇ, ਉਲਟੀ ਵਾਰ ਗੰਦ ਕੋ ਆਈ। ਪਰਜਾ ਅੰਧੀ ਗਿਆਨ ਬਿਨ, ਕੂੜ ਕੁਸਤ ਮੁਖੋਂ ਅਲਾਈ, ਮੁਖੋਂ ਅਲਾਈ,
साज वजाइंदे नचन गुरु बहुत बिरद पाई नचन गुरु बहुत बिरद पाई राजे पाप कमाओ उल्टी राजे पाप कमाओ दे उल्टी उल्टी खेत को खाई उल्टी खेत को खाए उल्टी खेत को खाए उल्टी खेत को खाए राजे पाप कमाओ दे उल्टी खेत को खाए सेवक बैठन करां विच गुर उठ करी नाणे जाई सेवक बैठन गुर उठ करी नाणे जाई काजी गोए रिश्वती वड्डी लेके हक गवाई काजी होए रिश्वती वड्डी लेके हक बधाई वड्डी लेके हक गवाई राजे पाप कमाओ दे उल्टी खेत को आई राजे पाप कमाओ दे उल्टी खेत को खाई उल्टी खेत को खाई
ਭਾਵੇਂ ਆਏ ਥਾਉ ਜਾਈ। ਇਸਤਰੀ ਪੁਰਖ ਦਾਮ ਹਿਤ ਭਾਵੇਂ ਆਏ ਥਾਉ ਜਾਈ। ਵਰਤਿਆ ਪਾ ਸਬਸ ਜਗ ਮਾਹੀ। ਵਰਤਿਆ ਪਾ ਸਬਸ ਜਗ ਮਾਹੀ। ਸਬਸ ਜਗ ਮਾਹੀ ਰਾਜੇ ਪਾਪ ਕਮਾਉਂਦੇ। ਉਲਟੀ ਵਾਰ ਖੇਤ ਕੋ ਖਾਈ। ਰਾਜੇ ਪਾਪ ਕਮਾਉਂਦੇ। ਉਲਟੀ ਵਾਰ ਖੇਤ ਕੋ ਖਾਈ। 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 ਰਾਜੇ ਪਾਪ ਕਮਾਉਂਦੇ। ਉਲਟੀ ਵਾਰ ਖੇਤ ਕੋ ਖਾਈ। ਰਾਜੇ ਪਾਪ ਕਮਾਉਂਦੇ। ਉਲਟੀ ਵਾਰ ਖੇਤ ਕੋ ਰਾਜੇ ਪਾਪ ਕਮਾਉਂਦੇ। ਉਲਟੀ ਵਾਰ ਖੇਤ ਕੋ ਖਾਈ। ਜਿਗੈ ਨ ਡੋਲੇ ਦ੍ਰਿੜ ਕਰ ਰਹਿਓ। ਪੂਰਨ ਹੋਏ ਤ੍ਰਿਪਤਾਨੀ। ਜਿਗੈ ਨ ਡੋਲੇ ਦ੍ਰਿੜ ਕਰ ਰਹਿਓ। ਪੂਰਨ ਹੋਏ ਤ੍ਰਿਪਤਾਨੀ। ਜਿਗੈ ਨ ਡੋਲੇ ਦ੍ਰਿੜ ਕਰ ਰਹਿਓ। ਪੂਰਨ ਹੋਏ ਤ੍ਰਿਪਤਾਨੀ। ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਗੁਰ ਦੀਨੋ ਮਨ ਮੰਤਾਨੇ। ਜਿਗੈ ਨ ਡੋਲੇ ਦ੍ਰਿੜ ਕਰ ਰਹਿਓ। ਪੂਰਨ ਹੋਏ ਤ੍ਰਿਪਤਾਨੀ। ਜਿਗੈ ਨ ਡੋਲੇ ਦ੍ਰਿੜ ਕਰ ਰਹਿਓ। ਪੂਰਨ ਹੋਏ ਤ੍ਰਿਪਤਾਨੀ। जिसका तन मान धन सब तिसका सोई सुगड़ सुजानी।
ਖਟਾਨੀ। ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤੋ ਬਿਦਨੀ ਕੀ ਖਟਾਨੀ, ਤੋ ਬਿਦਨੀ ਕੀ ਖਟਾਨੀ। ਟਿਕੈ ਨ ਡੋਲੇ ਦਿਲ ਕਰ ਰਹਿਓ, ਪੂਰਾ ਨ ਹੋਏ ਤ੍ਰਿਪਤਾਨੀ। ਟਿਕੈ ਨ ਡੋਲੇ ਦਿਲ ਕਰ ਰਹਿਓ, ਪੂਰਾ ਨ ਹੋਏ ਤ੍ਰਿਪਤਾਨੀ। ਪੂਰਨ ਹੋਏ ਤ੍ਰਿਪਤਾਨੀ, ਪੂਰਨ ਹੋਏ ਤ੍ਰਿਪਤਾਨੀ, ਪੂਰਨ ਹੋਏ ਤ੍ਰਿਪਤਾਨੀ, ਪੂਰਨ ਹੋਏ ਤ੍ਰਿਪਤਾਨੀ। ਡਿਗੈ ਨ ਡੋਲੇ ਦਿਲ ਕਰ ਰਹਿਓ, ਪੂਰਾ ਨ ਹੋਏ ਤ੍ਰਿਪਤਾਨੀ। जी की एक ही पैमानी, एक ही पैमानी। आज की जी की एक ही पैमानी, एक ही पैमानी। अवर जतन कर रहे बहु तेरे, बिन तिल नहीं कीमत जानी, बिन तिल नहीं कीमत जानी। डिगै न डोले दिल कर रहयो, पूरा न होए तृप्तानी। डिगै न डोले दिल कर रहयो, पूरा न होए तृप्तानी। अमृत ना निर्मोलक हीरा, अमृत ना निर्मोलक हीरा। गुर दीनो मन तानी, डिगै न डोले दिल कर रहयो, पूरा न होए तृप्तानी। ओ जो बीच हम तुम कछ होते, पिन की बात बिलानी। पिन की बात बिलानी। तिनके तिनकी
ओए जो भी हम तुम कछ होते इनकी बात बिलानी। अलंकार मिलते ली होई है ताते कनक बखानी। ताते कनक बखानी, ताते कनक बखानी। बिकै न डोले फिर कर रहे हो पुरान होए कृपतानी। बिकै न डोले फिर कर रहे हो पुरान होए कृपतानी। अमृत नाम निर्मोलक हीरा, अमृत नाम निर्मोलक हीरा गुर दीनो मन तानी। बिकै न डोले दृढ़ कर रहे हो पुरान होए कृपतानी। बिकै न डोले दृढ़ कर रहे हो पुरान होए कृपतानी। प्रगटियो जोत सहज सुख शोभा बाजे अनहत बानी। प्रगटियो जोत सहज सुख शोभा बाजे अनहत बानी। कहो नानक ने चल कर बांधो गुर कियो बंदानी। गुर कियो बंदानी, गुर कियो बंदानी। बिकै न डोले दृढ़ कर रहे हो पुरान होए कृपतानी। बिकै न डोले दृढ़ कर रहे हो पुरान होए कृपतानी। अमृत नाम निर्मोलक हीरा, अमृत नाम निर्मोलक हीरा, अमृत नाम निर्मोलक हीरा, अमृत नाम निर्मोलक हीरा गुर दीनो मन तानी। बिकै न डोले दृढ़ कर रहे हो पुरान होए कृपतानी।
रे पापी रे पापी रे पापी ते कवन की मत लीन। रे पापी रे पापी रे पापी तैं कवन की मत दीन। तैं कवन की मत कीन। रे पापी रे पापी रे पापी तैं कवन की मत कीन। तैं कवन की मत कीन। निमक करीना सिमर स्वामी। निमक करीना सिमर स्वामी। निमक करीना सिमर स्वामी। जियो पिंड जिन दीन। रे पापी रे पापी रे पापी तैं कवन की मत लीन। रे पापी रे पापी रे पापी तैं कवन की मत लीन। तैं कवन की मत लीन। खात पीवत समत सुखिया ना सिमरत खीन। ना सिमरत कीन। खात पीत समत सुखिया ना सिमरत कीन। ना सिमरत कीन। ना सिमरत कीन। रे पापी रे पापी रे पापी तैं कवन की मत कीन। तैं कवन की मत कीन। निमक करीना सिमर स्वामी। निमक करीना सिमर स्वामी। निमक करीना सिमर स्वामी। निमक करीना सिमर स्वामी। जियो पिंड जिन दीन। रे पापी रे पापी रे पापी तैं कवन की मत कीन।
ਗਰਭ ਉਦਰ ਬਿਲਲਾਟ ਕਰਤਾ ਕਹਾਂ ਹੋਵਤ ਦੀਨ ਬਿਲ ਲਾਟ ਕਰਤਾ ਗਰਭ ਉਦਰ ਬਿਲਲਾਟ ਕਰਤਾ ਤਹਾਂ ਹੋਵਤ ਦੀਨ ਹੋਵਤ ਦੀਨ ਰੇ ਪਾਪੀ ਰੇ ਪਾਪੀ ਰੇ ਪਾਪੀ ਤੈ ਕਵਨ ਕੀ ਮਤ ਦੀਨ ਤੈ ਕਵਨ ਕੀ ਮਤ ਦੀਨ ਨਿਮਕ ਕਰੀਨਾ ਸਿਮਰ ਸੁਆਮੀ ਨਿਮਕ ਕਰੀਨਾ ਸਿਮਰ ਸੁਆਮੀ ਨਿਮਕ ਕਰੀਨਾ ਸਿਮਰ ਸੁਆਮੀ ਨਿਮਕ ਕਰੀਨਾ ਸਿਮਰ ਸੁਆਮੀ ਜੀਉ ਪਿੰਡ ਜਨ ਦੇਨ ਰੇ ਪਾਪੀ ਰੇ ਪਾਪੀ ਰੇ ਪਾਪੀ ਤੈ ਕਵਨ ਕੀ ਮਤ ਦੀਨ ਤੈ ਕਵਨ ਕੀ ਮਤ ਦੀਨ ਮਹਾਮਾਦ ਵਿਕਾਰ ਬਾਦਾ ਅਨਕ ਜੋਨ ਪਰ ਦੀਨ ਅਨਕ ਜੋਨ ਪਰ ਦੀਨ ਮਹਾਮਾਦ ਵਿਕਾਰ ਬਾਦਾ ਅਨਕ ਜੋਨ ਪਰ ਦੀਨ ਅਨਕ ਜੋਨ ਪਰ ਮੀਨ ਅਨਕ ਜੋਨ ਪਰ ਦੀਨ ਰੇ ਪਾਪੀ ਰੇ ਪਾਪੀ ਰੇ ਪਾਪੀ ਤੈ ਕਵਨ ਕੀ ਮਤ ਦੀਨ ਤੈ ਕਵਨ ਕੀ ਮਤ ਦੀਨ ਨਿਮਕ ਕਰੀਨਾ ਸਿਮਰ ਸੁਆਮੀ ਨਿਮਕ ਕਰੀਨਾ ਸਿਮਰ ਸੁਆਮੀ ਨਿਮਕ
ਗਨੀਏ ਸੁਖ ਨਾਨਕ ਹਰ ਪਦ ਚੀਨ ਸੁਖ ਨਾਨਕ ਹਰ ਪਦ ਚੀਨ ਗੋਬਿੰਦ ਬਿਸਰੇ ਗੋਬਿੰਦ ਬਿਸਰੇ ਗੋਬਿੰਦ ਬਿਸਰੇ ਗੋਬਿੰਦ ਬਿਸਰੇ ਕਵਨ ਦੁਖ ਗਨੀਏ ਸੁਖ ਨਾਨਕ ਹਰ ਪਦ ਚੀਨ ਸੁਖ ਨਾਨਕ ਹਰ ਪ੍ਰਭ ਚੀਨ ਸੁਖ ਨਾਨਕ ਹਰ ਪਦ ਚੀਨ ਰੇ ਪਾਪੀ ਰੇ ਪਾਪੀ ਰੇ ਪਾਪੀ ਤੈ ਕਬਨ ਕੀ ਮਤ ਲੀਨ ਤੈ ਕਬਨ ਕੀ ਮਤ ਲੀਨ ਰੇ ਪਾਪੀ ਰੇ ਪਾਪੀ ਰੇ ਪਾਪੀ ਤੈ ਕਵਨ ਕੀ ਮਤ ਲੀਨ ਤੈ ਕਵਨ ਕੀ ਮਤ ਲੀਨ ਨਿਮਕ ਕਰੀਨਾ ਸਿਮਰ ਸੁਆਮੀ ਨਿਮਕ ਕਰੀਨਾ ਸਿਮਰ ਸੁਆਮੀ ਜਿਉ ਪਿੰਡ ਜਨ ਦੇ ਰੇ ਪਾਪੀ ਰੇ ਪਾਪੀ ਰੇ ਪਾਪੀ ਤੈ ਕਵਨ ਕੀ ਮਤ ਲੀਨ ਤੈ ਕਵਨ ਕੀ ਮਤ ਲੀਨ ਤੈ ਕਵਨ ਕੀ ਮਤ ਲੀਨ ਵਾਹਿਗੁਰੂ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹ ਪਾਤਸ਼ਾਹ ਨਹ ਚਲ ਚੌਰ ਚਤ ਪੌੜੀ ਬੜੀ ਉਡਾ ਪਾਰ ਤੇਰਾ ਮਰਤਬਾ ਰੰਗ ਪਰੰਗ ਨਿਕਲ ਜਪਨ ਕਰਤਬਾ ਜੀਆਂ ਦਾ ਜੀਉ ਸੁਖ ਜਾਣ ਲਾ ਸਭ ਕੁਛ ਤੇਰਾ ਬਸ ਤੇਰਾ ਕਰ ਭਲਾ ਤੇਰਾ ਕਰ ਆਨੰਦ ਵਧਾਈ ਤੋਤ ਕਰ ਮਾਣ ਮਤਾ ਤੇ ਆਪਣਾ ਆਪ ਦਰ ਸਭ ਕਲਾ ਭਰਪੂਰ ਸਜਤ ਕਸ ਰਸ ਆ ਗਏ ਬਿਨ ਬਰਦਾਸ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਇ ਦਾਇ ਖੇਲੇ ਸਕਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਤਨ ਹਜ਼ੂਰ ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ ਜਿਨੇ ਨਾਮ ਤੇ ਆਇਆ ਗਏ ਮੁਸ਼ਕਤ ਕਾਰ ਨਾਨਕ ਤੇ ਮੁਖ ਉਜਲੇ ਤੀ ਛੁੱਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਨਿਮਾਣਿਓ ਕੇ ਮਾਣ ਨਿਤਾਣਿਓ ਕੇ ਤਾਣ ਨਿਤਾਣਿਓ ਕੇ ਤਾਣ ਨਿਉਟਿਓ ਆਸਰਿਓ ਕੇ ਆਸਰਾ ਨ ਪਤਿਓ ਨ ਪਤਿਓ ਕੀ ਪਤ ਨਗਤਿਓ ਕੀ ਗਤ ਨਿਧਰਿਓ ਕੀ ਧਿਰ ਧਨ ਧਨ ਗੁਰੂ ਧਨ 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 ਗੁਰੂ ਗਰੀ ਬੁਲਵਾ ਪੈ ਕਾਹੂੰ ਕੋ ਦੇਤ ਨੈ ਪੈ ਕਾਹੂੰ ਕੋ ਦੇਤ ਨੈ ਪੈ
ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ ਗਿਆਨੀ ਤਾਹੇ ਬਖਾਨ ਕਹਿ ਪਾਹੂੰ ਦੇਤ ਨਹਿ ਕਹਿ ਪਾਹੂੰ ਦੇਤ ਨਹਿ ਕਹਿ ਪਾਹੂੰ है कहूँ को देत न है कहूँ को देत न पैमानत आन है कहूँ है कहूँ को देत न पैमानत आन न पैमानत आन पैकाहूँ को देत न पैकाहूँ को देत पैकाहूँ को देत न पैकाहूँ को देत न पैमानत आन न पैमानत आन न पन आन पैकाहूँ को देत न पैकाहूँ को देत न पैमानत आन न पैमानत आन कहो नानक सुन रे मना कहो नानक सुन रे मना कहो नानक कहो नानक सुन रे मना सुन रे मना सुन रे मना ज्ञानी ताहे बखान ज्ञानी ताहे बखान कहो नानक सुन रे मना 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 ज्ञानी ताहे बखान ज्ञानी ताहे बखान है कहूँ को देत न है कहूँ को देत न पैमानत आन को नानक सुन रे मना को नानक सुन रे मना को नानक सुन रे मना ज्ञानी ताहे बखान ज्ञानी ताहे बखान कहूँ को देत न कहूँ को देत न
सुन रे मना ज्ञानी ताहे बखान। खुरासान कसम अना किया, हिंदुस्तान डराया। खुरासान कसमाना किया, हिंदुस्तान डराया। हिंदुस्तान डराया। आप दोष न दे करता, जमकर मुगल चढ़ाया। जमकर मुगल चढ़ाया। जमकर मुगल चढ़ाया। एती मार पई कुरलाने, एती मार पई कुरलाने, एती मार पई करलाने, एती मार पई कुरलाने। तैकी दर्द न आया, तैकी दर्द न आया, तैकी दर्द न आया, तैकी दर्द न आया। खुरासान खसमाना किया, हिंदुस्तान डराया। खुरासान खसमाना किया, हिंदुस्तान डराया। आप दोष न दे करता, जमकर मुगल चढ़ाया।
डराया, खुरासान खसमाना किया, हिंदुस्तान डराया। आप दोष न दे करता, जमकर मुगल चढ़ाया, जमकर मुगल चढ़ाया, जमकर मुगल चढ़ाया। एती मार पली कर लाणे, एती मार पई कर लाणे, एती मार पई कर लाणे, एती मार पई कर लाणे। तै की दर्द ना आया, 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 तै की दर्द ना आया। सकता सी मारे पैवत, खसमे सापुर साई। सकता सी मारे पैवत, खसमे सापुर साई, खसमे सापुर साई, खसमे सापुर साई। रत्न बेकार दे कोई कुंती, मरया साल न गाए। रत्न बेकार दे कोई कुंती, मोया साल न गाए, मोया साल न गाए। आपे जोड़ बिछोड़े आपे, आपे जोड़ बिछोड़े आपे। देख तेरी वड्याई, देख तेरी वड्याई। खुरासान खसमाना किया, हिंदुस्तान डराया। खुरासान खसमाना किया, हिंदुस्तान डराया। आप दोष न दे करता, जमकर मुगल चढ़ाया, जमकर मुगल चढ़ाया, जमकर मुगल चढ़ाया। एती मार पली कर लाणे, एती मार पई कर लाणे, एती मार पई कर लाणे, एती मार पई कर लाणे। तै की दर्द ना आया, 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 तै की दर्द ना आया। खुरासान खसमाना किया, हिंदुस्तान डराया। खुरासान
ਚੜਾਇਆ ਏਤੀ ਮਾਰ ਪਈ ਕਰ ਲਾਣੇ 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 ਤੈ ਕੀ ਦਰਦ ਨਾ ਆਇਆ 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 करता तू सबना का सोई ਕਰਤਾ ਤੂੰ ਸਭਨਾ ਕਾ ਸੋਈ करता तू सबना का सोई ਕਰਤਾ ਤੂੰ ਸਭਨਾ ਕਾ ਸੋਈ जे सकता सकते को मारे ਜੇ ਸਕਤਾ ਸਕਤੇ ਕੋ ਮਾਰੇ जे सकता सकते को मारे ਜੇ ਸਕਤਾ ਸਕਤੇ ਕੋ ਮਾਰੇ दामन रोष न होए दामन रोष न होए दामन रोष न होए दामन रोष न होए पुरासान खसमाना किया हिंदुस्तान डराया पुरासान खसमाना किया हिंदुस्तान डराया आप दोष न दे करता जमकर मुगल चढ़ाया जमकर मुगल चढ़ाया एती मार परी कर लाणे ਏਤੀ ਮਾਰ ਪਈ ਕਰ ਲਾਣੇ एती मार परी कर लाणे ਏਤੀ ਮਾਰ ਪਈ ਕਰ ਲਾਣੇ तै की दर्द न आया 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 को नाव तराए बड़ा साध करे मन पाणे साध करे मन पाणे जे को नाव तराए बड़ा साध करे मन पाणे साध करे मन पाणे साध करे मन पाणे जे को नाव तराए बड़ा
ਮਨ ਪਾਣੇ, ਸਾਜ ਕਰੇ ਮਨ ਪਾਣੇ। ਖਸਮੇ ਨਦਰੀ ਕੀੜਾ ਆਵੇ, ਖਸਮੇ ਨਦਰੀ ਕੀੜਾ ਆਵੇ, ਜੇ ਤੇ ਚੁਣੇ ਤਾਣੇ। ਖਸਮੇ ਨਦਰੀ ਕੀੜਾ ਆਵੇ, ਜੇ ਤੇ ਚੁਣੇ ਤਾਣੇ, ਜੇ ਤੇ ਚੁਣੇ ਤਾਣੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਬਖਾਣੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਬਖਾਣੇ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਆਪੇ ਦੋਸ਼ ਨਾ ਦੇ ਕਰਤਾ, ਜਮ ਕਰ ਮੁਗਲ ਚੜਾਇਆ। ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ। ਤੈ ਕੀ ਦਰਦ ਨਾ ਆਇਆ, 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 ਤੈ ਕੀ ਦਰਦ ਨਾ ਆਇਆ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਆਪੇ ਦੋਸ਼ ਨਾ ਦੇ ਕਰਤਾ, ਜਮ ਕਰ ਮੁਗਲ ਚੜਾਇਆ। ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਏ ਕਰ ਲਾਣੇ, ਏਤੀ ਮਾਰ ਪਏ ਕਰ ਲਾਣੇ, ਏਤੀ ਮਾਰ ਪਏ ਕਰ ਲਾਣੇ, ਏਤੀ ਮਾਰ ਪਏ ਕਰ ਲਾਣੇ। ਤੈ ਕੀ ਦਰਦ ਨਾ ਆਇਆ, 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 ਤੈ ਕੀ ਦਰਦ ਨਾ ਆਇਆ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ। ਤਾਂ ਮਨ ਰੋਸ ਨਾ ਹੋਏ।
ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਲਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਬਲ, ਗਿਆਨ
ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ। ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ। ਲਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਬਲ, ਸ਼ਬਦ ਸਾਖੀ ਸੋ ਸੱਚੇ ਕਰ। ਜਾਮ ਗੁਰੂ ਹੋਏ ਬਲ, ਸ਼ਬਦ ਸਾਖੀ ਸੋ ਸੱਚੇ ਕਰ। ਸ਼ਬਦ ਸਾਖੀ ਸੋ ਸੱਚੇ ਕਰ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ। ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ। ਲਖ ਬਾਹੇ ਕਿਆ ਕੀਜੈ, ਕਿਆ ਕੀਜੈ, ਕਿਆ ਕੀਜੈ। ਜਾਮ ਗੁਰੂ ਹੋਏ ਬਲ, ਜਾਮ ਗੁਰੂ ਹੋਏ ਬਲ। ਲਖ ਬਾਹੇ ਕਿਆ ਕੀਜੈ। ਜੋ ਗੁਰੂ ਗੁਰੂ ਅਹਨਿਸ ਜਪੈ, ਜੋ ਗੁਰੂ ਗੁਰੂ ਅਹਨਿਸ ਜਪੈ। ਦਾਸ ਭਗਤ ਬੇਨਤ ਕਹੈ। ਜੋ ਗੁਰੂ ਨਾਮ ਰਿਦ ਮੈਂ ਤਰੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੋ ਗੁਰੂ ਨਾਮ ਰਿਤ ਮੈਂ ਧਰੇ ਜਨਮ ਮਰਨ ਦੋਹਾਂ ਤੇ ਰਹੇ ਜਨਮ ਮਰਨ ਦੋਹਾਂ ਤੇ ਰਹੇ ਦੋਹਾਂ ਤੇ ਰਹੇ ਜਾਮ ਗੁਰੂ ਹੋਏ ਬਲ ਜਾਮ ਗੁਰੂ ਹੋਏ ਬਲ ਜਾਮ ਗੁਰੂ ਹੋਏ ਬਲ ਲੱਖ ਬਾਰੇ ਕਿਆ ਕੀਜੈ ਕਿਆ ਕੀਜੈ ਕਿਆ ਕੀਜੈ ਜਾਮ ਗੁਰੂ ਹੋਏ ਬਲ ਜਾਮ ਗੁਰੂ ਹੋਏ ਬਲ ਲੱਖ ਬਾਰੇ ਕਿਆ ਕੀਜੈ ਜਾਮ ਗੁਰੂ ਹੋਏ ਬਲ ਜਾਮ ਗੁਰੂ ਹੋਏ ਬਲ ਜਾਮ ਗੁਰੂ ਹੋਏ ਬਲ ਲੱਖ ਬਾਹੇ ਲੱਖ ਬਾਹੇ ਕਿਆ ਕੀਜੈ ਕਿਆ ਕੀਜੈ क्या कीजै क्या कीजै क्या कीजै जिसके सिर ऊपर तू स्वामी सो दुख कैसा पावे जिसके सिर ऊपर तू स्वामी सो दुख कैसा पावे भूल ना जाने भूल न जाने माया मद माता मरना चीत ना आवे मरना चीत ना आवे मेरे राम राय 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 तू संता का संत तेरे तू संता का संत तेरे तेरे सेवक को पाओ किछ नाहे तेरे सेवक को पाओ किछ नाहे जम नहीं आवे नेरे जम नहीं आवे नेरे जम नहीं आवे नेरे जम नहीं आवे नेरे जाम गुरु होए बल जाम गुरु होए बल जाम गुरु होए बल जाम गुरु होए बल लख बाहे क्या कीजै क्या कीजै क्या कीजै जिसनु साजन राक्षसी दुश्मन कवन विचार जिसनु साजन राक्षसी दुश्मन कवन विचार छह न सके ते छाए को न फल जाए गवार न फल जाए गवार न फल जाए गवार जो साधु सरणी पले
जो साधु सरणी परे तिनके कमल विचार दंत जीव दंत जीव जिम राख है दुष्ट अरिष्ट संहार दुष्ट अरिष्ट संहार दुष्ट अरिष्ट संहार दुष्ट अरिष्ट संहार जाम गुरु होए वाले लख बाहें क्या कीजै जा तू मेरे बल है तो क्या मोचंदा जा तू मेरे बल है तो क्या मोचंदा तुझ सब कुछ मैनू सौंपया तुझ सब कुछ मैनू सौंपया जा तेरा बंदा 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 जाम गुरु होए बल जाम गुरु होए बल लख बाहें क्या कीजै क्या कीजै क्या कीजै जाम गुरु होए बल जाम गुरु होए बल जाम गुरु होए बल लख बाहें क्या कीजै जाम गुरु होए बल लख बाहें क्या कीजै अज दा विशेष है दिन विशेष समा कोई भी दर्दी सिख पंथ सिख उस साके नूं भुल नहीं सकता जो 1984 ਦੇ ਵਿੱਚ ਸਮੇਂ ਦੀਆਂ ਸਰਕਾਰਾਂ ਨੇ ਜੋ ਗੁਰਸਿੱਖਾਂ ਦੇ ਕਾਬੇ ਤੇ ਗੁਰਸਿੱਖਾਂ ਦੇ ਤੁਰੇ ਤੇ ਜਦੋਂ ਹਮਲੇ ਕੀਤੇ ਤੇ ਹਿਰਦੇ ਜਿਹੜੇ ਅੱਜ ਤੱਕ ਉਕਰੁੰਦੇ ਪਏ ਨੇ ਪਰ ਗੁਰੂ ਕਾ ਸਿੱਖ ਵੇਲਾ ਦੁੱਖ ਦਾ ਹੋਵੇ ਵੇਲਾ ਸੁੱਖ ਦਾ ਹੋਵੇ ਸਦਾ ਉਹ ਆਸਰਾ ਬਾਣੀ ਦਾ ਲੈਂਦਾ ਹੈ ਸੋ ਉਸ ਵਕਤ ਸ਼ਹੀਦ ਹੋਏ ਸਾਰੇ ਹੀ ਸਿੱਖਾਂ ਨੂੰ ਕੋਟਾਨ ਪ੍ਰਣਾਮ ਕਰਦੇ ਹੋਏ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਹੀ ਸਹਿਜਤਾ ਦੇ ਨਾਲ ਬਹੁਤ ਪਿਆਰ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਟੁੱਟ ਬਾਣੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਵਿਸ਼ੇਸ਼ ਦੀਵਾਨ ਗੁਰਦੁਆਰਾ ਬੰਗਲਾ ਸਾਹਿਬ ਤੋਂ ਅੰਮ੍ਰਿਤ ਵੇਲੇ ਤੋਂ ਸੱਜੇ ਪਏ ਨੇ ਹੁਣ ਅਗਲਾ ਪ੍ਰੋਗਰਾਮ ਆਪ ਜੀ ਦੇ ਸਾਹਮਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਮੁਖੀ ਸੇਵਾਦਾਰ ਚੇਅਰਮੈਨ ਤਰਾ ਕਰਮਸਰ ਸਾਹਿਬ ਜੀ ਬਹੁਤ ਸਹਿਜਤਾ ਪਿਆਰ ਦੇ ਨਾਲ ਲੈ ਕੇ ਆ ਰਹੇ ਨੇ ਪਿਆਰ ਨਾਲ ਸਨਮਾਨ ਕਰੋ ਫਤਿਹ ਦੀ ਦਾਤ ਬਖਸ਼ਿਸ਼ ਕਰੋ ਫਤਿਹ ਗੁਰੂ ਦੀ ਹੈ ਚੜ੍ਹਦੀ ਕਲਾ ਦਾ ਬੋਲ ਬਾਲਾ ਹੈ ਕੋਈ ਵੀ ਗੁਰਸਿੱਖ ਜਦੋਂ ਵੀ ਫਤਿਹ ਦੀ ਦਾਤ ਆਵੇ ਅੱਗੇ ਵੱਧ ਕੇ ਉੱਚੀ ਰਸਨਾ ਦੇ ਨਾਲ ਹਿਰਦੇ ਤੋਂ ਫਤਿਹ ਗੱਜ ਵੱਜ ਕੇ ਰਸਨਾ ਪਵਿੱਤਰ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ परम सन्मानयोग सतगुरां दी साजी और नवाजी गुरु प्यारी गुरु सवारी सतगुरां दा खास रूप पवित्र आत्मा साध संगत जी दास दी फतेह प्रवान करनी जी वाहिगुरु जी का खालसा वाहिगुरु जी की फतेह।
ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ। ਇਸ ਗੱਲ ਨੂੰ ਸਮਝਦੇ ਨੇ ਜਿਹੜੇ ਸੂਰਮੇ ਹੁੰਦੇ ਨੇ। ਤੇ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 1984 ਜੂਨ 1984 ਦੇ ਵਿੱਚ ਹੋਏ ਗੁਰਾਂ ਦੇ ਘਰ ਤੇ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਨੂੰ, ਜਿਹਨੂੰ ਆਪਾਂ ਸਾਕਾ ਨੀਲਾ ਤਾਰਾ ਵੀ ਕਹਿੰਦੇ ਆ, ਘੱਲੂਘਾਰਾ ਵੀ ਕਹਿੰਦੇ ਆ ਤੀਜਾ, ਉਸ ਨੂੰ ਯਾਦ ਕਰਕੇ ਉਸ ਦੇ ਵਿੱਚ ਹੋਈਆਂ ਨਿਰਦੋਸ਼ਾਂ ਦੀਆਂ ਸ਼ਹਾਦਤਾਂ ਨੂੰ ਸਿਜਦਾ ਕਰ ਰਹੇ ਹਾਂ। ਔਰ ਪੰਥ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਨੂੰ ਵੀ ਨਤਮਸਤਕ ਹੋ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਕੌਮ ਦੀ ਅਣਖ ਬਦਲੇ ਆਪਾ ਵਾਰਿਆ, ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਸੋ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਹਰ ਸਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਨੇ, ਜਿਨ੍ਹਾਂ ਦੇ ਭੋਗ ਵੀ ਅੱਜ ਪਾਏ ਗਏ ਨੇ ਤੇ ਹੁਣੇ ਕੁਝ ਮਿੰਟਾਂ ਬਾਅਦ ਅਰਦਾਸ ਵੀ ਹੋਣੀ ਹੈ। ਅਰਦਾਸ ਦੇ ਵਿੱਚ ਅੱਜ ਵੀ ਸਿੱਖਾਂ ਨੇ ਸਰਬੱਤ ਦਾ ਭਲਾ ਹੀ ਮੰਗਣਾ, ਭਾਵੇਂ ਸਿੱਖਾਂ 'ਤੇ ਕਿੰਨਾ ਵੀ ਤਸ਼ੱਦਦ ਹੋਇਆ ਹੋਵੇ। ਸਿੱਖਾਂ ਦੇ ਉੱਪਰ ਤਸ਼ੱਦਦ ਅੱਜ ਤੋਂ ਨਹੀਂ, ਅਬਦਾਲੀ ਦੇ ਸਮੇਂ ਤੋਂ ਹੁੰਦਾ ਆ। ਭਾਵੇਂ ਅਬਦਾਲੀ ਸੀ, ਅਕਬਰ ਸੀ, ਸ਼ਾਹਜਹਾਂ ਸੀ, ਜਹਾਂਗੀਰ ਸੀ, ਔਰੰਗਜ਼ੇਬ ਸੀ, ਭਾਵੇਂ ਮੱਸਾ ਰੰਗੜ ਸੀ, ਜਿਸ ਨੇ ਵੀ ਗੁਰੂ ਘਰ ਦੇ ਨਾਲ ਮੱਥਾ ਲਾਇਆ, ਤੇ ਭਾਵੇਂ ਉਸ ਵੇਲੇ ਦੀ ਸਮੇਂ ਦੀ ਕਾਂਗਰਸ ਸਰਕਾਰ ਸੀ, ਜਿਹਨੇ ਵੀ ਗੁਰੂ ਘਰਾਂ ਦੇ ਨਾਲ ਮੱਥਾ ਲਾਇਆ, ਉਹਨਾਂ ਦਾ ਕੱਖ ਨਹੀਂ ਰਿਹਾ। ਤੇ ਜਿਨ੍ਹਾਂ ਨੇ ਗੁਰੂ ਘਰਾਂ ਦੇ ਵਾਸਤੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀਆਂ ਤਸਵੀਰਾਂ ਅੱਜ ਵੀ ਵਿਕਦੀਆਂ ਨੇ। ਉਹਨਾਂ ਗੁਰੂ ਸਾਹਿਬਾਂ ਦੇ ਦਰਬਾਰਾਂ ਤੇ ਸੰਗਤਾਂ ਅੱਜ ਵੀ ਨਤਮਸਤਕ ਹੁੰਦੀਆਂ ਨੇ, ਉੱਥੇ ਵੀ ਅੱਜ ਵੀ ਮੇਲੇ ਲੱਗਦੇ ਨੇ। ਇਸ ਦੇਸ਼, ਇਸ ਕੌਮ ਦੀ ਸੇਵਾ ਕਰਨੀ ਕੋਈ ਸੌਖੀ ਨਹੀਂ ਹੁੰਦੀ, ਆਪਣਾ ਆਪਾ ਵਾਰਨਾ ਪੈਂਦਾ। ਕਹਿੰਦੇ ਸੇਵਾ ਦੇਸ਼ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਸਿਰਲੱਥਾਂ ਦੀ ਕੌਮ ਹੈ, ਇਹ ਸਿਰਲੱਥਾਂ ਦੀ ਬਸਤੀ ਹੈ। ਇੱਥੇ ਜ਼ਿੰਦਗੀ ਮੌਤੋਂ ਸਸਤੀ ਹੈ। ਮਿੱਟੀ ਵਿੱਚ ਖੂਨ ਮਿਲਾ ਜਾਂਦੇ, ਫਿਰ ਮਿਲਦੀ ਉੱਚੀ ਹਸਤੀ ਹੈ। ਇਹ ਉੱਚੀ ਹਸਤੀਆਂ ਲੈਣ ਵਾਸਤੇ ਆਪਾਂ ਆਪਣਾ ਵਾਰਨਾ ਪੈਂਦਾ। ਜਿੱਦਾਂ ਉਸ ਵੇਲੇ ਸਿੰਘ ਵੀ ਪਿੱਛੇ ਨਹੀਂ ਹਟੇ, ਸਿੰਘ ਕਦੇ ਵੀ ਪਿੱਛੇ ਨਹੀਂ ਹਟੇ। ਸਿੱਖ ਕੌਮ ਦੇ ਨਾਲ ਜਿੰਨੇ ਵੀ ਟੱਕਰ ਲਈ ਆ, ਮੱਥਾ ਲਾਇਆ, ਉਹ ਹਮੇਸ਼ਾ ਉਹਨਾਂ ਦਾ ਕੱਖ ਨਹੀਂ ਰਿਹਾ, ਉਹਨਾਂ ਨੂੰ ਅੱਜ ਕੋਈ ਪੁੱਛਦਾ ਨਹੀਂ। ਤੇ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਆਪਾ ਵਾਰਿਆ, ਅੱਜ ਵੀ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ। ਸਰਦਾਰਾਂ ਦੀਆਂ ਹਮੇਸ਼ਾ ਤਸਵੀਰਾਂ ਵਿਕਦੀਆਂ ਨੇ, ਗਦਾਰਾਂ ਦੀਆਂ ਕਦੇ ਤਸਵੀਰਾਂ ਨਹੀਂ ਵਿਕਦੀਆਂ ਹੁੰਦੀਆਂ। ਮਗਰ ਇਹ ਸਿੱਖ ਕੌਮ ਦੇ ਵਾਸਤੇ ਲੜਨ ਵਾਸਤੇ ਜਿਹੜੀ ਸਪਿਰਿਟ ਹੈ, ਉਹ ਸਾਨੂੰ 10ਵੇਂ ਪਾਤਸ਼ਾਹ ਤੋਂ ਮਿਲਦੀ ਸੀ। 10ਵੇਂ ਪਾਤਸ਼ਾਹ ਦੇ ਸਿਧਾਂਤਾਂ 'ਤੇ ਚੱਲ ਕੇ ਸੂਰਮੇ ਪੈਦਾ ਹੁੰਦੇ ਨੇ, ਆਪਣੀ ਕੌਮ ਨੂੰ ਬਚਾਉਣ ਦੀਆਂ ਬਿਉਂਤਾਂ ਬਣਾਉਂਦੇ ਨੇ। ਅੱਜ ਵੀ ਬਹੁਤ ਐਸੇ ਸਿੱਖ ਨੇ ਜੋ ਆਪਣੀ ਕੌਮ ਦੇ ਵਾਸਤੇ ਲੜਨ ਮਰਨ ਵਾਸਤੇ ਤਿਆਰ ਨੇ, ਕਿਉਂਕਿ ਉਹ ਗੁਰਬਾਣੀ ਔਰ ਬਾਣੇ ਦੇ ਨਾਲ ਜੁੜੇ ਨੇ, ਬਾਣੀ ਔਰ ਬਾਣੇ ਦੇ ਧਾਰਨੀ ਨੇ। ਆਪਾਂ ਜਿੱਥੇ ਉਹਨਾਂ ਸ਼ਹੀਦ ਸਿੰਘਾਂ ਨੂੰ ਸਿਜਦਾ ਕਰ ਰਹੇ ਹਾਂ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰੀਏ ਕਿ ਇਸੇ ਤਰ੍ਹਾਂ ਸਾਡੀ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਰਹੇ। ਆਪਣੀ ਸਿੱਖ ਕੌਮ ਨੂੰ ਅੱਜ ਟੈਂਕਾਂ ਤੋਪਾਂ ਨਾਲ ਬਚਾਉਣ ਦੀ ਲੋੜ ਨਹੀਂ। ਅੱਜ ਐਜੂਕੇਸ਼ਨ ਦਾ ਜ਼ਮਾਨਾ ਹੈ। ਆਪਾਂ ਐਜੂਕੇਸ਼ਨ ਦੇ ਨਾਲ ਆਪਣੀ ਸਿੱਖ ਕੌਮ ਦਾ ਕੱਦ ਹੋਰ ਉੱਚਾ ਕਰ ਸਕਦੇ ਹਾਂ। ਅਸੀਂ ਸਿੱਖ ਕੌਮ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਐਜੂਕੇਸ਼ਨ ਦੇ ਵਿੱਚ ਚੰਗੇ ਮੁਰਾਤਬੇ ਹਾਸਲ ਕਰੋ, ਅੱਛੀ ਹਾਇਰ ਐਜੂਕੇਸ਼ਨ ਲਓ, ਉੱਥੇ ਹੀ ਗੁਰਮਤਿ ਦੀ ਵਿੱਦਿਆ ਵੀ ਲਓ। ਕਿਉਂਕਿ ਜਿਹੜਿਆਂ ਸੂਰਮਿਆਂ ਨੇ ਸਿੱਖ ਕੌਮ ਦੇ ਵਾਸਤੇ ਸ਼ਹਾਦਤਾਂ ਦਿੱਤੀਆਂ ਨੇ, ਉਹ ਗੁਰਬਾਣੀ ਦੇ ਧਾਰਨੀ ਸੀ, ਬਾਣੇ ਦੇ ਧਾਰਨੀ ਸੀ। ਇਕੱਲੇ ਹੀ ਕੇਵਲ ਉਹ ਬਿਜ਼ਨਸਮੈਨ ਜਾਂ ਟਾਈਕੂਨ ਨਹੀਂ ਸੀ। ਜਦੋਂ ਆਪਾਂ ਬਾਣੀ ਔਰ ਬਾਣੇ ਦੇ ਧਾਰਨੀ ਹੋਵਾਂਗੇ ਤਾਂ ਸਾਡੇ ਵਿੱਚ ਉਹ ਸਪਿਰਿਟ ਪੈਦਾ ਹੁੰਦੀ ਹੈ। ਪੈਸੇ ਵਾਲਾ ਤੇ ਕੋਈ ਵੀ ਹੋ ਸਕਦਾ, ਚੰਗੇ ਕਾਰੋਬਾਰ ਵਾਲਾ ਕੋਈ ਵੀ ਹੋ ਸਕਦਾ। ਜਦੋਂ ਤੱਕ 10ਵੇਂ ਪਾਤਸ਼ਾਹ ਦੀ, ਸਾਡੇ 10 ਗੁਰੂ ਸਾਹਿਬਾਂ ਦੀ ਜੋਤ ਸਾਡੇ ਅੰਦਰ ਨਹੀਂ ਪ੍ਰਵੇਸ਼ ਕਰ ਜਾਂਦੀ, ਆਪਾਂ ਉਸ ਬਾਣੀ ਦੇ ਵਿੱਚ ਆਪਣੇ ਆਪ ਨੂੰ ਭੇਦ ਨਹੀਂ ਕਰ ਲੈਂਦੇ, ਤਾਂ ਤੱਕ ਸਾਡੇ ਵਿੱਚ ਉਹ ਸਪਿਰਿਟ ਨਹੀਂ ਆ ਸਕਦੀ। ਸੋ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਜਿੰਨੇ ਵੀ ਮੇਰੇ ਵੀਰ ਮਾਈ ਭਾਈ ਇਸ ਦਰਬਾਰ ਦੇ ਵਿੱਚ ਹਾਜ਼ਰ ਨੇ, ਭਾਵੇਂ ਤੁਸੀਂ ਲਾਈਵ ਦੇਖ ਰਹੇ ਹੋ, ਗੁਰਮਤਿ ਦਾ ਗਿਆਨ ਲਓ। ਗੁਰਮਤਿ ਦੇ ਸਿਧਾਂਤਾਂ ਦੇ ਤਾਂ ਚੱਲ ਸਕਦੇ ਹਾਂ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਾਂਗੇ, ਗੁਰਬਾਣੀ ਨੂੰ ਸਿੱਖਾਂਗੇ, ਬਾਣੀ ਪੜ੍ਹਨੀ ਸਿੱਖਾਂਗੇ।
ਬਾਣੀ ਪੜ੍ਹਨੀ ਸਿੱਖਣ ਵਾਸਤੇ ਸਾਨੂੰ ਗੁਰਮੁਖੀ ਆਉਣੀ ਜ਼ਰੂਰੀ ਹੈ। ਗੁਰਮੁਖੀ ਸਾਨੂੰ ਜਾਂ ਤਾਂ ਸਕੂਲਾਂ ਦੇ ਵਿੱਚ ਸਿਖਾਈ ਜਾਂਦੀ ਹੈ ਜਾਂ ਫਿਰ ਜਿਹੜੇ ਗੁਰਮਤਿ ਕੈਂਪ ਹੁੰਦੇ ਨੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਲੱਗਦੇ ਨੇ ਉੱਥੇ ਸਿਖਾਈ ਜਾਂਦੀ ਹੈ। ਇੱਕ ਛੋਟਾ ਜਿਹਾ ਉਪਰਾਲਾ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਦਾ ਕਿ ਅੱਜ ਸਾਨੂੰ ਗੁਰੂ ਦੇ ਸਿਧਾਂਤਾਂ 'ਤੇ ਚੱਲਣ ਦੇ ਵਾਸਤੇ ਗੁਰਬਾਣੀ ਪੜ੍ਹਨੀ ਬਹੁਤ ਲਾਜ਼ਮੀ ਹੈ, ਜੋ ਗੁਰੂ ਸਾਹਿਬਾਂ ਦਾ ਸਾਨੂੰ ਹੁਕਮ ਵੀ ਹੈ। ਗੁਰਬਾਣੀ ਨੂੰ ਪੜ੍ਹਨ ਦੇ ਵਾਸਤੇ, ਗੁਰਮੁਖੀ ਲਿਪੀ ਸਿੱਖਣ ਦੇ ਵਾਸਤੇ, ਪੰਜਾਬੀ ਸਿੱਖਣ ਦੇ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਗੁਰਮਤਿ ਕੈਂਪ ਲਗਾਏ ਜਾ ਰਹੇ ਨੇ। ਤੁਸੀਂ ਵੇਖੋ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਲਗਭਗ ਅੱਜ ਦਿੱਲੀ ਦੇ ਵਿੱਚ ਦੱਸਾਂ ਤੇ 120 ਤੋਂ ਉੱਪਰ ਗਿਣਤੀ ਟੱਪ ਗਈ ਹੈ ਗੁਰਮਤਿ ਕੈਂਪਾਂ ਦੀ। ਉਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਲਗਭਗ 8000 ਤੋਂ ਜ਼ਿਆਦਾ ਬੱਚੇ ਪਾਰਟਿਸਿਪੇਟ ਕਰ ਰਹੇ ਨੇ। ਇਸ ਗੱਲ ਦੀ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਹੁਣ ਕੋਈ ਵੀ ਘਰ ਐਸਾ ਨਾ ਰਵੇ ਕਿ ਜਿਹੜੇ ਬੱਚੇ ਉਹਨਾਂ ਕੈਂਪਾਂ ਦੇ ਵਿੱਚ ਜਾ ਕੇ ਪੰਜਾਬੀ ਜਾਂ ਗੁਰਮੁਖੀ ਨਾ ਸਿੱਖਣ। 8000 ਦੇ ਆਸ-ਪਾਸ ਸਾਡਾ ਆંકੜਾ ਹੈ ਜੋ ਬੱਚੇ ਉਹਦੇ ਕੈਂਪਾਂ ਦੇ ਵਿੱਚ ਆਉਣਗੇ ਤੇ ਗੁਰਮੁਖੀ ਸਿੱਖਣਗੇ। ਜਿਹਨਾਂ ਨੂੰ ਹਲੇ ਤੱਕ ਨਹੀਂ ਪਤਾ, ਜਿਹੜੇ ਹਲੇ ਇਹਨਾਂ ਕੈਂਪਾਂ ਦਾ, ਛੁੱਟੀਆਂ ਦਾ ਲਾਹਾ ਨਹੀਂ ਲੈ ਰਹੇ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੀ ਗੁਰਮੁਖੀ ਲਿਪੀ ਗੁਰੂ ਦੇ ਮੁਖ ਤੋਂ ਉਚਾਰਨ ਹੋਈ ਤੇ ਸਿੱਖਾਂ ਦਾ ਤੇ ਫਰਜ਼ ਹੀ ਬਣਦਾ। ਗੁਰਮੁਖੀ ਸਿੱਖਣੀ ਬੜੀ ਜ਼ਰੂਰੀ ਆ। ਉਹ ਬੱਚਿਆਂ ਨੂੰ ਸਿਖਾਓ, ਬੱਚਿਆਂ ਨੂੰ ਭੇਜੋ। ਜਦੋਂ ਬੱਚੇ ਸਿੱਖ ਲੈਣਗੇ ਤੇ ਵੱਡੇ ਹੋ ਕੇ ਉਹ ਵੀ ਗੁਰਬਾਣੀ ਆਸਾਨੀ ਨਾਲ ਪੜ੍ਹ ਸਕਣਗੇ। ਅੱਜ ਜਿੰਨੇ ਵੀ ਤੁਸੀਂ ਇਸ ਦਰਬਾਰ ਦੇ ਵਿੱਚ ਬੈਠੇ ਹੋ, ਜੇ ਮੈਂ ਤੁਹਾਨੂੰ ਕਹਿ ਦਵਾਂ ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਇੰਗਲਿਸ਼ ਸਿੱਖ ਲਓ, ਜਿਨ੍ਹਾਂ ਨੂੰ ਫਾਰਸੀ ਨਹੀਂ ਆਉਂਦੀ ਫਾਰਸੀ ਸਿੱਖ ਲਓ, ਉਰਦੂ ਸਿੱਖ ਲਓ, ਪਰਸ਼ੀਅਨ ਸਿੱਖ ਲਓ, ਤੁਹਾਡੇ ਕੋਲ ਟਾਈਮ ਨਹੀਂ ਹੋਣਾ ਸਿੱਖਣ ਦਾ। ਕਿਉਂਕਿ ਅੱਜ ਕੰਮਾਂ ਦੇ ਰੁਝੇਵੇਂ ਵੀ ਨੇ, ਕਾਰੋਬਾਰ ਵੀ ਦੇਖਣੇ ਨੇ, ਘਰ-ਬਾਰ ਵੀ ਦੇਖਣੇ ਨੇ। ਤੇ ਜੇ ਤੁਸੀਂ ਬਚਪਨ 'ਚ ਸਿੱਖੀ ਹੁੰਦੀ ਤੇ ਅੱਜ ਤੁਹਾਨੂੰ ਉਹ ਚੀਜ਼ ਯਾਦ ਹੁੰਦੀ। ਤੇ ਇਸ ਕਰਕੇ ਬੱਚਿਆਂ ਨੂੰ ਅੱਜ ਹੀ ਸਿਖਾ ਕੇ ਅੱਛੇ ਮਾਂ-ਬਾਪ ਹੋਣ ਦਾ ਵੀ ਆਪਾਂ ਸਬੂਤ ਦਈਏ। ਬੱਚਿਆਂ ਨੂੰ ਅੱਜ ਹੀ ਆਪਾਂ ਗੁਰਮੁਖੀ ਪੰਜਾਬੀ ਸਿਖਾ ਦਈਏ, ਮੁੱਢਲੇ ਸਿਧਾਂਤ ਸਤਿਗੁਰਾਂ ਦੇ ਅੱਜ ਹੀ ਸਿਖਾ ਦਈਏ ਤਾਂ ਕਿ ਬੱਚੇ ਵੱਡੇ ਹੋ ਕੇ ਤੁਹਾਨੂੰ ਇੱਕ ਅੱਛੇ ਮਾਂ-ਬਾਪ ਦਾ ਦਰਜਾ ਵੀ ਦੇ ਸਕਣ। ਜਿਹੜੇ ਬੱਚੇ ਅੱਜ ਪਤਿਤ ਹੋ ਰਹੇ ਨੇ, ਬੱਚਿਆਂ ਦੇ ਬਚਪਨ ਦੇ ਵਿੱਚ ਉਹਨਾਂ ਨੂੰ ਚੰਗੀ ਸਿੱਖਿਆ ਨਹੀਂ ਮਿਲੀ, ਚੰਗੀ ਵਿੱਦਿਆ ਨਹੀਂ ਮਿਲੀ। ਇਸ ਕਰਕੇ ਬੱਚੇ ਅੱਜ ਗੁਰਸਿੱਖੀ ਤੋਂ ਦੂਰ ਹੋ ਰਹੇ ਨੇ, ਪਤਿਤ ਪੁਣੇ ਵੱਲ ਵੱਧ ਰਹੇ ਨੇ, ਕਿਉਂਕਿ ਉਹਨਾਂ ਨੂੰ ਸਿੱਖੀ ਸਿਧਾਂਤਾਂ ਦੇ ਬਾਰੇ ਨੌਲੇਜ ਨਹੀਂ। ਤੇ ਜੇ ਸਾਡੇ ਬੱਚਿਆਂ ਦੀ ਅੱਗੇ ਆਉਣ ਵਾਲੀ ਨਸਲ ਖਰਾਬ ਹੁੰਦੀ ਹੈ ਤੇ ਫਿਰ ਉਹਨਾਂ ਦੇ ਬਜ਼ੁਰਗ ਤੇ ਅਸੀਂ ਹੋਣਾ, ਉਹਨਾਂ ਦੇ ਮਾਂ-ਬਾਪ ਤੇ ਅਸੀਂ ਹੋਣਾ, ਤੇ ਸਾਨੂੰ ਸਾਡੇ ਬੱਚੇ ਕਿੱਦਾਂ ਮਾਫ ਕਰਨਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਅਸੀਂ ਅੱਜ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰ ਰਹੇ ਹਾਂ, ਗੁਰੂ ਸਾਹਿਬਾਂ ਦੇ ਪੂਰਨਿਆਂ ਤੇ ਜਿਹੜੇ ਚੱਲ ਸਕੇ, ਅਸੀਂ ਵੀ ਚੱਲ ਸਕੀਏ, ਉਹਦੇ ਵਾਸਤੇ ਉਪਰਾਲੇ ਧਰਮ ਪ੍ਰਚਾਰ ਦੇ ਕੀਤੇ ਜਾ ਰਹੇ ਨੇ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੇ ਵੀ ਆਉਣਾ ਸੀਗਾ ਇਸ ਪ੍ਰੋਗਰਾਮ ਦੇ ਵਿੱਚ। ਹੋਰ ਦਿੱਲੀ ਦੇ ਵਿੱਚ ਬਹੁਤ ਸਾਰੇ ਅੱਜ ਪ੍ਰੋਗਰਾਮ ਰੱਖੇ ਗਏ ਨੇ, ਉਸ ਰੁਝੇਵਿਆਂ ਕਰਕੇ ਨਹੀਂ ਪਹੁੰਚ ਸਕੇ। ਉਹਨਾਂ ਵੱਲੋਂ ਵੀ ਸਾਰੀ ਦਿੱਲੀ ਦੀਆਂ ਸੰਗਤਾਂ ਨੂੰ ਇਹ ਸੁਨੇਹਾ, ਇਹ ਬੇਨਤੀ ਹੈ ਚਰਨਾਂ ਦੇ ਵਿੱਚ ਕਿ ਆਓ ਇਹਨਾਂ ਗੁਰਮਤਿ ਕੈਂਪਾਂ ਦਾ ਲਾਹਾ ਲਈਏ, ਬੱਚਿਆਂ ਨੂੰ ਆਪਾਂ ਅੱਜ ਗੁਰਮਤਿ ਦੇ ਨਾਲ ਜੋੜੀਏ। ਕਿਉਂਕਿ ਦਿੱਲੀ ਦੇ ਬੱਚਿਆਂ ਨੂੰ ਦੇਖ ਕੇ ਬੜੀ ਦੁੱਖ ਹੁੰਦਾ ਇਸ ਗੱਲ ਦਾ ਕਿ ਘਰਾਂ ਦੇ ਵਿੱਚ ਅਸੀਂ ਹਿੰਦੀ ਬੋਲਦੇ ਹਾਂ, ਪੰਜਾਬੀ ਨਹੀਂ ਬੋਲਦੇ। ਤੇ ਹਿੰਦੀ ਬੋਲ ਕੇ ਅਸੀਂ ਆਪਣਾ ਬੜਾ ਸੋਚਦੇ ਹਾਂ ਕਿ ਸਾਡਾ ਬੜਾ ਉੱਚਾ ਸਟੇਟਸ ਹੈ। ਬੱਚੇ ਪੰਜਾਬੀ ਬੋਲਣੀ ਭੁੱਲ ਗਏ। ਸਾਡੇ ਘਰਾਂ ਦੇ ਵਿੱਚ ਪੰਜਾਬੀ ਇਸੇ ਤਰ੍ਹਾਂ ਬੋਲੀ ਜਾਂਦੀ ਹੈ ਵਾਕਿਆ ਜਿੱਦਾਂ ਮਤਈ ਭਾਸ਼ਾ ਹੁੰਦੀ ਹੈ, ਹਾਲਾਂਕਿ ਇਹ ਸਾਡੀ ਮਾਂ ਦੀ ਭਾਸ਼ਾ ਸੀ, ਸਾਡੀ ਮਾਂ ਬੋਲੀ ਸੀ। ਪਾਣੀ ਬੋਲਣਾ ਹੋਵੇ, ਪਾਣੀ ਨੂੰ ਨਾ ਨਾਣਾ ਲਾਣਾ ਹੋਵੇ ਤੇ ਪਾਣੀ ਬੋਲਦੇ ਨੇ। ਪੱਗ ਬੰਨ੍ਹ ਲਓ, ਉਹਨੂੰ ਪੱਗ ਪਾ ਲਓ ਬੋਲਦੇ ਨੇ। ਉਸ ਵੇਲੇ ਬੜਾ ਦੁੱਖ ਹੁੰਦਾ ਕਿ ਬੱਚੇ ਸਾਡੇ ਪੰਜਾਬੀ ਤੋਂ ਕਿੰਨਾ ਦੂਰ ਨੇ। ਸਾਡੇ ਘਰ ਦੇ ਵਿੱਚ ਇੱਕ ਵੀ ਬੱਚੀ ਵਿਆਹ ਕੇ ਆਈ, ਉਹਨਾਂ ਦੇ ਘਰਾਂ ਦੇ ਵਿੱਚ ਹਿੰਦੀ ਦਾ ਸਿਸਟਮ ਚੱਲਦਾ ਹੋਣਾ, ਤੇ ਮੈਂ ਪੱਗ ਬੰਨ੍ਹਣ ਲੱਗਿਆ ਤੇ ਮੈਨੂੰ ਉਹਨੇ ਕਹਿਣਾ ਕਿ ਵੀਰ ਜੀ ਤੁਸੀਂ, ਮੈਨੂੰ ਕਹਿਣਾ ਤਾਂ ਇਹ ਸੀਗਾ ਵੀ ਵੀਰ ਜੀ ਤੁਸੀਂ ਪੱਗ ਬੰਨ੍ਹ ਲਓ, ਨਾਸ਼ਤਾ ਤਿਆਰ ਹੈ। ਤਾਂ ਕਹਿੰਦੀ ਵੀਰ ਜੀ ਪੱਗ ਪਾ ਲਓ ਫਿਰ ਖਾਣਾ ਬਣਾਤੀ ਹੂੰ। ਤੇ ਬੜਾ ਦੁੱਖ ਲੱਗਾ ਵੀ ਸਿੱਖਾਂ ਦੀ ਬੱਚੀ ਹੋ ਕੇ ਜੇ ਇਹੋ ਜਿਹੀ ਭਾਸ਼ਾ ਵਰਤੇ ਤੇ ਆਪਾਂ ਆਪਣੀ ਮਾਂ ਬੋਲੀ ਤੋਂ ਕਿੰਨਾ ਦੂਰ ਹੋ ਗਏ ਹਾਂ। ਉਹਨਾਂ ਚੀਜ਼ਾਂ ਨੂੰ ਵੇਖ ਕੇ ਆਪਾਂ ਇਹ ਕੈਂਪ ਲਗਾਏ ਗਏ ਨੇ ਤਾਂ ਕਿ ਬੱਚੇ ਸਾਡੇ ਵਧੀਆ ਤਰੀਕੇ ਨਾਲ ਪੰਜਾਬੀ ਬੋਲਣ। ਪੰਜਾਬੀ ਸਾਡੀ ਮਾਂ ਬੋਲੀ ਹੈ, ਬੜੀ ਸ਼ਾਨ ਵਾਲੀ ਭਾਸ਼ਾ ਹੈ, ਗੁਰੂ ਸਾਹਿਬਾਂ ਨੇ ਉਚਾਰਨ ਕੀਤੀ ਹੈ, 35 ਅੱਖਰੀ ਹੈ। ਜਦੋਂ 35 ਅੱਖਰਾਂ ਨੂੰ ਆਪਾਂ ਇੱਕ ਦੂਜੇ ਦੇ ਨਾਲ ਜੋੜਦੇ ਜਾਂਦੇ ਹਾਂ, ਕਿੰਨੇ ਸੋਹਣੇ ਸੋਹਣੇ ਲਫ਼ਜ਼ ਬਣਦੇ ਨੇ, ਕਿੰਨੀ ਮਿੱਠੀ ਭਾਸ਼ਾ। ਇਸੇ ਭਾਸ਼ਾ ਦੇ ਵਿੱਚ, ਇਸੇ ਲਿਪੀ ਦੇ ਵਿੱਚ ਗੁਰਬਾਣੀ ਉਚਾਰਨ ਕੀਤੀ ਹੈ। ਇਸ ਕਰਕੇ ਗੁਰਬਾਣੀ ਬੜੀ ਮਿੱਠੀ ਹੈ। ਬਾਣੀ ਤੁਸੀਂ ਰੋਜ਼ ਪੜ੍ਹੀ ਜਾਓ, ਰੋਜ਼ਾਨਾ ਇੱਕੋ ਹੀ ਬਾਣੀ ਨੂੰ ਪੜ੍ਹੀ ਜਾਓ, ਕਦੇ ਬੋਰ ਨਹੀਂ ਹੋਵਾਂਗੇ। ਕਿਉਂਕਿ ਇਹ ਧੁਰ ਕੀ ਬਾਣੀ ਹੈ, ਗੁਰੂ ਸਾਹਿਬਾਂ ਨੇ ਉਚਾਰਨ ਕੀਤੀ ਬਾਣੀ ਹੈ। ਸੋ ਮੈਂ ਆਸ ਕਰਦਾ ਕਿ ਆਪਾਂ ਇਸ ਮਾਂ ਬੋਲੀ ਤੇ ਗੁਰਮੁਖੀ ਲਿਪੀ ਦੀ ਸੇਵਾ ਕਰ ਸਕੀਏ, ਗੁਰੂ ਦੇ ਸਿਧਾਂਤਾਂ 'ਤੇ ਚੱਲੀਏ। ਅੱਜ ਭਗਤ ਕਬੀਰ ਜੀ ਦਾ ਵੀ ਜਨਮ ਦਿਹਾੜਾ, ਉਸ ਜਨਮ ਦਿਹਾੜੇ ਦੀਆਂ ਵੀ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਸਾਡੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਸਰਦਾਰ ਆਤਮਾ ਸਿੰਘ ਜੀ ਲੁਬਾਣਾ ਉਹ ਵੀ ਪਹੁੰਚੇ ਨੇ। ਉਹ ਵੀ ਜੂਨ 84 ਵਿੱਚ ਹੋਏ ਘੱਲੂਘਾਰੇ ਤੇ ਇਤਿਹਾਸ ਤੋਂ ਆਪ ਨੂੰ ਜਾਣੂ ਕਰਾਉਣਗੇ ਕੀ ਉਸ ਵੇਲੇ ਵਾਪਰਿਆ। ਉਹਦੇ ਵਾਸਤੇ ਚੰਦ ਲਫ਼ਜ਼ਾਂ ਦੇ ਵਿੱਚ ਆਪਣੀ ਗੱਲ ਨੂੰ ਰੱਖਣਗੇ। ਮੈਂ ਆਤਮਾ ਸਿੰਘ ਜੀ ਲੁਬਾਣਾ ਜੀ ਨੂੰ ਮੈਂ ਬੇਨਤੀ ਕਰਾਂ ਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਉਣ, ਸਟੇਜ ਤੇ ਆਉਣ ਤੇ ਆਪ ਸਭ ਸੰਗਤਾਂ ਨਾਲ ਰੂਬਰੂ ਹੋਣਗੇ। ਦਾਸ ਨੂੰ ਦਿਓ ਅਸੀਸ। ਆਪਣੇ ਬੱਚਿਆਂ ਨੂੰ ਗੁਰਮਤਿ ਕੈਂਪਾਂ 'ਚ ਭੇਜਣਾ ਨਾ ਭੁੱਲਿਓ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਘਰਾਂ ਦੇ ਜਿੰਨੇ ਵੀ ਗ੍ਰੰਥੀ ਸਾਹਿਬਾਨ ਨੇ, ਪ੍ਰਚਾਰਕ ਸਾਹਿਬਾਨ ਨੇ, ਬੜੇ ਹੁਮਾ ਕੇ ਪੰਜਾਬੀ ਸਿਖਾ ਰਹੇ ਨੇ। ਜਦੋਂ ਪਿਛਲੀ ਵਾਰੀ ਜਦੋਂ ਇਹ ਕਲਾਸਾਂ ਲਾਉਣ ਪਿਛਲੀ ਵਾਰੀ ਇਲਾਕੇ ਵਿੱਚ ਗਏ ਸੀ ਤੇ ਬੱਚਿਆਂ ਨੇ ਇੰਨਾ ਪਿਆਰ ਕੀਤਾ ਸੀ, ਇਹਨਾਂ ਨੂੰ 20 ਦਿਨ ਘੱਟ ਪੈ ਗਏ ਸੀ ਉਹ ਪ੍ਰਚਾਰ ਕਰਨ ਦੇ ਵਾਸਤੇ। ਅੱਜ ਵੀ ਜਿੰਨੇ ਵੀ ਇਸ ਦਰਬਾਰ ਦੇ ਵਿੱਚ ਬੈਠੇ ਨੇ, ਤੁਸੀਂ ਆਪਣੇ ਆਪ ਨੂੰ ਸਵਾਲ ਕਰੋ ਕਿ ਸਾਨੂੰ ਕਈਆਂ ਨੂੰ 5 ਪਿਆਰਿਆਂ ਦੇ ਨਾਮ ਸੀਰੀਅਲ ਵਾਈਜ਼ ਨਹੀਂ ਆਉਂਦੇ ਹੋਣੇ, 4 ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ ਸਾਨੂੰ, 10 ਪਾਤਸ਼ਾਹੀਆਂ ਦੇ ਨਾਮ ਸੀਰੀਅਲ ਵਾਈਜ਼ ਹਜੇ ਵੀ ਕੁਝ ਨਹੀਂ ਦੱਸ ਸਕਦੇ। ਭਾਵੇਂ ਗੁਰਦੁਆਰੇ ਆਉਂਦਿਆਂ ਸਾਨੂੰ 40-40 ਸਾਲ ਹੋ ਗਏ ਨੇ। ਇਹ ਸਾਡੀ ਵੱਡੀ ਬਦਕਿਸਮਤੀ ਹੈ ਜੇ ਸਾਡੀ ਹਾਲਾਤ ਇਹੋ ਜਿਹੇ ਨੇ। ਸੋ ਇਸ ਕਰਕੇ ਗੁਰਮਤਿ ਕੈਂਪ ਲਗਾਏ ਗਏ ਨੇ। ਬਹੁਤ ਵਧੀਆ ਕਿਤਾਬਾਂ ਡਿਜ਼ਾਈਨ ਕੀਤੀਆਂ ਗਈਆਂ ਨੇ। ਆਪਣੇ ਬੱਚਿਆਂ ਨੂੰ ਦਿਓ, ਵੱਡਿਆਂ ਨੂੰ ਦਿਓ। ਉਹ ਸਾਰਿਆਂ ਵਾਸਤੇ ਕਿਤਾਬਾਂ ਨੇ। ਆਪਣੀਆਂ ਗੱਡੀਆਂ ਦੇ ਵਿੱਚ ਰੱਖੋ, ਆਪਣੇ ਘਰਾਂ ਦੇ ਡਰਾਇੰਗ ਰੂਮ ਦੇ ਵਿੱਚ ਰੱਖੋ। ਉਸ ਨੂੰ ਰੋਜ਼ਾਨਾ ਪੜ੍ਹੋ। ਜਿੱਦਾਂ ਪੜ੍ਹਦੇ ਜਾਓਗੇ ਤੁਹਾਨੂੰ ਗੁਰੂ ਦੇ ਸਿਧਾਂਤਾਂ ਦੇ ਨਾਲ, ਗੁਰੂ ਦੇ ਦੱਸੇ ਰਸਤਿਆਂ ਦੇ ਨਾਲ, ਗੁਰਮੁਖੀ ਲਿਪੀ ਦੇ ਨਾਲ ਪਿਆਰ ਪੈਦਾ ਹੁੰਦਾ ਜਾਏਗਾ। ਜਦੋਂ ਪਿਆਰ ਪੈਦਾ ਹੋਏਗਾ, ਗੁਰਬਾਣੀ ਪੜ੍ਹੋਗੇ, ਗੁਰਬਾਣੀ ਦੀ ਹਿਰਦਿਆਂ 'ਚ ਵਸੇਗੀ, ਤੁਹਾਡਾ ਜਨਮ ਸਫਲਾ ਹੋਏਗਾ ਤੇ ਸਾਨੂੰ ਵੀ ਅਸੀਸਾਂ ਮਿਲਣਗੀਆਂ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਆਪੇ ਮਿਲੇ। ਸੋ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਤਮਾ ਸਿੰਘ ਜੀ ਲੁਬਾਣਾ ਆਪ ਸਭ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਭੁਪਿੰਦਰ ਸਿੰਘ ਜੀ ਭੁੱਲਰ ਸਾਡੇ ਇੱਥੇ ਜੋ ਪੋਲੀ ਕਲੀਨਿਕ ਦੇ ਡਾਇਗਨੋਸਟਿਕ ਦੇ ਚੇਅਰਮੈਨ ਵੀ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਹੀ ਜਿਹੜੇ 50 ਸਾਲ ਤੋਂ ਵੱਡੀ ਉਮਰ ਵਾਲੇ ਸੰਗਤ ਇੱਥੇ ਆਈ ਹੋਈ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਲੇਕਿਨ ਜਿਹੜੇ 40 ਸਾਲ ਤੋਂ ਥੱਲੇ ਜਿੰਨੇ ਵੀ ਉਮਰ ਦੇ ਬੱਚੇ ਬੱਚੀਆਂ, ਨੌਜਵਾਨ ਵੀਰ ਨੇ, ਉਹਨਾਂ ਨੂੰ ਇਸ ਇਤਿਹਾਸ ਬਾਰੇ ਸਹੀ ਜਾਣਕਾਰੀ ਨਹੀਂ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜੂਨ 1984 ਦੇ ਵਿੱਚ ਔਰ ਉਸ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਸੀਗੇ ਔਰ ਉਹਨਾਂ ਹਾਲਾਤਾਂ ਨੂੰ ਖਰਾਬ ਕਰਨ ਵਾਲੀ ਸੈਂਟਰ ਸਰਕਾਰ, ਉਸ ਟਾਈਮ ਦੀ ਕਾਂਗਰਸ ਸਰਕਾਰ ਔਰ ਉਸ ਟਾਈਮ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ, ਜਿਹੜੇ ਕਿ ਉਹ ਸਿੱਖਾਂ ਦੇ ਨਾਲ ਭੇਦਭਾਵ ਕਰਦੀ ਸੀ ਔਰ ਉਹਨਾਂ ਨੇ ਮਤਲਬ ਦਰਬਾਰ ਸਾਹਿਬ, ਪਵਿੱਤਰ ਚੀਜ਼ ਦਰਬਾਰ ਸਾਹਿਬ ਨੂੰ ਵੀ ਉੱਥੇ ਇਹ ਕਹਿ ਕੇ ਫੌਜਾਂ ਭੇਜਤੀਆਂ ਕਿ ਇੱਥੇ ਉਗਰਵਾਦੀ ਨੇ, ਇੱਥੇ ਬਹੁਤ ਸਾਰਾ ਗਲਤ ਕੰਮ ਹੋ ਰਿਹਾ ਹੈਗਾ। ਔਰ ਉਹਨਾਂ ਨੇ 1 2 3 4 5 6 ਜੂਨ ਤੱਕ ਲਗਾਤਾਰ ਆਪਣੀ ਆਰਮੀ ਭੇਜ ਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਸ ਵੇਲੇ ਦੇ ਮੁਖੀ, ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਔਰ ਉਹਨਾਂ ਦੇ ਸਾਥੀ, ਔਰ ਉਸ ਟਾਈਮ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਲੀ ਸਿੱਖ ਸੰਗਤ, ਉੱਥੇ ਬਹੁਤ ਸਾਰੇ ਹਜ਼ਾਰਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ। ਲੇਕਿਨ ਉਹ ਪੂਰੀ ਤਰ੍ਹਾਂ, ਤੁਸੀਂ ਦੇਖਿਆ ਹੋਵੇਗਾ, ਤੁਸੀਂ ਜਾਣਦੇ ਹੋ, ਤੇ ਅਕਾਲ ਤਖਤ ਨੂੰ ਟੈਰੀ ਕਰ ਦਿੱਤਾ ਗਿਆ ਸੀਗਾ। ਬਹੁਤ ਗੋਲੀਆਂ ਨਾਲ ਛਲਣੀ ਕਰ ਦਿੱਤਾ ਗਿਆ ਸੀਗਾ। ਜਿਹੜੇ ਦਰਬਾਰ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀਗੀ, ਉੱਥੇ
ਪਾਰਟੀਆਂ ਨੂੰ ਢਹਿ ਢੇਰੀ ਕਰ ਦਿੱਤਾ ਸੀ, ਸਾਰਾ ਸਰੋਵਰ ਲਹੂ ਲੁਹਾਨ ਕਰ ਦਿੱਤਾ ਗਿਆ ਸੀਗਾ। ਅਸੀਂ ਲੋਕ ਕਾਂਗਰਸ ਤੋਂ ਉਸ ਟਾਈਮ ਤੇ ਹੀ ਨਾਰਾਜ਼ ਹਾਂ ਔਰ ਉਸ ਤੋਂ ਬਾਅਦ ਸਾਡੇ ਸਿੰਘਾਂ ਨੇ ਪ੍ਰਣ ਕੀਤਾ ਕਿ ਅਸੀਂ ਇਸ ਦਰਬਾਰ ਸਾਹਿਬ ਦੀ ਬੇਅਦਬੀ ਦਾ ਅਸੀਂ ਬਦਲਾ ਜ਼ਰੂਰ ਲੈਣਾ ਹੈ। ਤੇ ਭਾਈ ਸਤਵੰਤ ਸਿੰਘ, ਕਹਿਰ ਸਿੰਘ ਔਰ ਬੇਅੰਤ ਸਿੰਘ ਨੇ ਜਦੋਂ ਇੰਦਰਾ ਗਾਂਧੀ ਦਾ ਕਤਲ ਕੀਤਾ ਤੇ ਪੂਰੇ ਹਿੰਦੁਸਤਾਨ ਦੇ ਵਿੱਚ 10,000 ਲੋਕਾਂ ਦਾ ਬੇਰਹਿਮੀ ਨਾਲ ਕਤਲ ਕਰਵਾਇਆ ਇਸ ਕਾਂਗਰਸ ਸਰਕਾਰ ਨੇ। ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਸਿੱਖਾਂ ਦੇ ਨਾਲ ਬਹੁਤ ਵੱਡਾ ਅਤਿਆਚਾਰ ਕੀਤਾ। ਅੱਜ ਆਪਾਂ ਉਸ 39 ਸਾਲ ਪਹਿਲਾਂ ਦੀ ਜਿਹੜੀ ਹੈਗੀ ਹੈ ਇਹ ਉਸ ਨੂੰ ਯਾਦਦਾਸ਼ਤ ਮਨਾਉਣ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 2 ਜੂਨ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਅੱਜ ਭੋਗ ਪਾਏ ਗਏ ਨੇ ਔਰ ਰਾਗੀ ਸਿੰਘਾਂ ਨੇ ਗੁਰਬਾਣੀ ਕੀਰਤਨ ਗਾਇਨ ਕੀਤੇ ਨੇ। ਮੇਰੇ ਤੋਂ ਪਹਿਲਾਂ ਧਰਮ ਪ੍ਰਚਾਰ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਜੀ, ਸਾਡੇ ਮੈਂਬਰ ਸਾਹਿਬ ਗੁਰਪ੍ਰੀਤ ਸਿੰਘ ਜੱਸਾ ਜੀ ਵੀ ਇੱਥੇ ਪਹੁੰਚੇ ਆ, ਭੁੱਲਰ ਸਾਹਿਬ ਵੀ ਪਹੁੰਚੇ ਆ ਔਰ ਸਤਨਾਮ ਸਿੰਘ ਜੀ ਵੀ ਪਹੁੰਚੇ ਆ ਔਰ ਬਹੁਤ ਸਾਰੇ ਪ੍ਰਬੰਧਕ ਸਾਡੇ ਦਿੱਲੀ ਕਮੇਟੀ ਦਾ ਸਟਾਫ ਇੱਥੇ ਪਹੁੰਚਿਆ ਹੈ। ਜੀਐਮ ਸਾਹਿਬ ਵੀ ਪਹੁੰਚੇ, ਧਰਮ ਪ੍ਰਚਾਰ ਦੇ ਬਹੁਤ ਸਾਰੇ ਸਟਾਫ ਸਾਡੇ ਇੱਥੇ ਪਹੁੰਚਿਆ, ਹਾਜ਼ਰੀ ਭਰ ਰਿਹਾ ਹੈਗਾ। ਤੁਸੀਂ ਦੇਖਿਆ ਕਿ ਜਿੰਨੀ ਵੀ ਸਰਕਾਰਾਂ ਸਾਡੇ ਨਾਲ ਜਾਸੀਆਂ ਕਰ ਲੈਣ, ਲੇਕਿਨ ਗੁਰੂ ਮਹਾਰਾਜ ਦੀ ਕਿਰਪਾ ਹੈਗੀ ਹੈ ਸਿੱਖਾਂ ਦੇ ਉੱਤੇ। ਤੇ ਗੁਰੂ ਗੋਬਿੰਦ ਸਿੰਘ ਨੇ ਵੀ ਇਸ ਲੜਾਈ ਨੂੰ ਲੜਦੇ ਹੋਏ ਆਪਣੇ ਪਰਿਵਾਰ ਦੇ 4 ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ, ਆਪ ਸ਼ਹੀਦ ਹੋ ਗਏ। ਬਹੁਤ ਵੱਡੀ ਕੁਰਬਾਨੀ ਸਿੱਖਾਂ ਦੀ ਹੈਗੀ ਹੈ। ਅੱਜ ਆਪਾਂ ਉਹਨਾਂ ਦਾ ਦਿਨ ਮਨਾ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡੇ ਪ੍ਰੋਗਰਾਮ ਕੀਤੇ ਹੈ। ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨਾਂ ਅਸੀਂ ਇਸੇ ਸਾਲ ਲਾਲ ਕਿਲੇ ਦੇ ਉੱਤੇ ਇੱਕ ਫਤਿਹ ਮਾਰਚ ਕੱਢ ਕੇ ਬਹੁਤ ਵਿਸ਼ਾਲ ਪ੍ਰੋਗਰਾਮ ਕੀਤਾ ਗਿਆ ਔਰ ਗੁਰਬਾਣੀ ਦਾ ਪ੍ਰਚਾਰ ਵਾਸਤੇ ਅਸੀਂ ਪਿਛਲੇ ਦਿਨੇ ਇਸੇ ਮਹੀਨੇ 21 ਮਈ ਨੂੰ ਸਾਧਪੁਰੀ ਪਿੰਡ ਅਲਵਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਗੁਰਮਤਿ ਸਮਾਗਮ ਕਰਕੇ ਆਏ ਹਾਂ ਔਰ ਉੱਥੇ ਬਹੁਤ ਘੱਟ ਤੋਂ ਘੱਟ 2000 ਪ੍ਰਾਣੀਆਂ ਨੇ ਅੰਮ੍ਰਿਤਪਾਨ ਕਰਨ ਵਾਸਤੇ ਆਏ ਸੀਗੇ ਔਰ ਅੰਮ੍ਰਿਤਪਾਨ ਕਰਕੇ ਗਏ ਆ। ਸਾਡੀ ਟੀਮ, ਸਾਡੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੀ, ਜਨਰਲ ਸੈਕਟਰੀ ਜਗਦੀਪ ਸਿੰਘ ਕਾਲੋਂ ਜੀ, ਚੇਅਰਮੈਨ ਸਾਹਿਬ ਔਰ ਸਾਰੇ ਮੈਂਬਰ ਸਾਹਿਬ, ਵਿਸ਼ੇਸ਼ ਤੌਰ ਤੇ ਸਿਰਸਾ ਜੀ ਵੀ ਉੱਥੇ ਪਹੁੰਚੇ ਸੀਗੇ ਔਰ ਸਾਡੀ ਦਿੱਲੀ ਕਮੇਟੀ ਦਾ ਬਹੁਤ ਸਾਰਾ ਸਟਾਫ ਔਰ 5 ਪਿਆਰੇ ਸਾਹਿਬਾਨ ਉੱਥੇ ਪੁੱਜ ਕੇ ਇੰਨਾ ਵੱਡਾ ਪ੍ਰੋਗਰਾਮ ਕਰਕੇ ਆਏ ਆ। ਜਿਸ ਤਰ੍ਹਾਂ ਕਿ ਚੇਅਰਮੈਨ ਸਾਹਿਬ ਦੱਸ ਰਹੇ ਸੀਗੇ ਕਿ ਇਹਨਾਂ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਅਸੀਂ ਪੰਜਾਬੀ ਦਾ ਗੁਰਮਤਿ ਕੈਂਪ ਲਗਾ ਰਹੇ ਹਾਂ। ਦੇਖੋ ਵਾਕਈ ਇਹ ਸੱਚ ਗੱਲ ਹੈ, ਜਦੋਂ ਸਾਡੇ ਕੋਲ ਮਿਨੋਰਟੀ ਦਾ ਸਰਟੀਫਿਕੇਟ ਲੈਣ ਵਾਸਤੇ ਬੱਚੇ, ਪੜ੍ਹੇ ਲਿਖੇ ਬੱਚੇ ਸਰਟੀਫਿਕੇਟ ਲੈਣ ਵਾਸਤੇ ਆਉਂਦੇ ਨੇ, ਜਦੋਂ ਉਹਨਾਂ ਤੋਂ ਪੁੱਛਿਆ ਜਾਏ ਕਿ 10 ਗੁਰੂਆਂ ਦੇ ਨਾਂ ਦੱਸੋ ਤੇ ਨਾਂ ਦੱਸਣ ਵਾਸਤੇ ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਅਸੀਂ ਪੁੱਛਦੇ ਹਾਂ ਕਿ ਬੰਗਲਾ ਸਾਹਿਬ ਦਾ ਇਤਿਹਾਸ ਕੀ ਹੈ, ਇਸ ਦਾ ਗੁਰੂ ਦਾ ਕਿਹੜਾ ਘਰ ਹੈਗਾ ਜਿੱਥੇ ਨਾਂ ਤੇ ਇੱਕ ਬੰਗਲਾ ਸਾਹਿਬ ਬਣਿਆ, ਕੋਈ ਦੱਸਣ ਨੂੰ ਤਿਆਰ ਨਹੀਂ ਹੁੰਦਾ। ਬੜੀ ਤਕਲੀਫਾਂ ਹੁੰਦੀਆਂ ਨੇ। ਇਸ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਦੀ ਤਰ੍ਹਾਂ ਧਰਮ ਪ੍ਰਚਾਰ ਨੂੰ ਅੱਗੇ ਵਧਾਉਂਦੇ ਹੋਏ ਗੁਰਮਤਿ ਕੈਂਪ ਲਗਾ ਰਹੇ ਹਾਂ ਔਰ ਪੰਜਾਬੀ ਦਾ ਵੀ ਵਿਸਤਾਰ ਕੀਤਾ ਜਾਏ, ਕਿਸ ਤਰ੍ਹਾਂ ਕੀਤਾ ਜਾਏ, ਇਹਦੇ ਵਾਸਤੇ ਵੀ ਬਹੁਤ ਸਾਰੇ ਪ੍ਰੋਗਰਾਮਾਂ ਦੀ ਲੜੀ ਚਲਾਈ ਜਾ ਰਹੀ ਹੈ। ਆਪਾਂ ਅੱਜ ਦਾ ਦਿਨ, ਕਿਉਂਕਿ ਜਿਹੜਾ ਵੀ ਗੁਰਸਿੱਖ ਹੈਗਾ ਉਹ ਕਦੀ ਵੀ ਨਹੀਂ ਭੁੱਲੇਗਾ ਕਿ ਕੋਈ ਵੀ ਸਰਕਾਰ ਜਿਹਨੂੰ ਅਸੀਂ ਚੁਣ ਕੇ ਅਸੀਂ ਪ੍ਰਧਾਨ ਮੰਤਰੀ ਚੁਣਦੇ ਹਾਂ, MP ਚੁਣਦੇ ਹਾਂ ਔਰ ਫਿਰ ਸਰਕਾਰ ਬਣਾਉਂਦੇ ਹਾਂ ਔਰ ਉਹ ਸਾਡੇ ਦੇ ਉੱਤੇ ਜ਼ੁਲਮ ਢਾਏ, ਬਹੁਤ ਵੱਡਾ ਕਹਿਣਾ ਬੜਾ ਆਸਾਨ ਹੈ ਲੇਕਿਨ ਬੜਾ ਕਠਿਨ ਕੰਮ ਹੈਗਾ। ਇਸ ਕਰਕੇ ਆਪਾਂ ਉਸ ਵੇਲੇ ਦੀ ਸਰਕਾਰ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਤੁਸੀਂ ਸਾਡੇ ਨਾਲ ਜੋ ਕੀਤਾ, ਲੇਕਿਨ ਜਿਹੜੇ ਕਰਾਉਣ ਵਾਲੇ ਸੀ ਉਹ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ ਔਰ ਜਿਨ੍ਹਾਂ ਨੇ 1984 ਨਵੰਬਰ 1984 ਕਰਾਈ ਉਹ ਵੀ ਇਸ ਦੁਨੀਆ ਵਿੱਚ ਨਹੀਂ ਰਹੇ।
ਜਿਨ੍ਹਾਂ ਵੀ ਗੁਰਸਿੱਖਾਂ ਦੇ ਨਾਲ ਔਰ ਗੁਰੂਆਂ ਨਾਲ ਟਾਕਰਾ ਲਿਆ ਉਹ ਉੱਥੇ ਨਹੀਂ ਰਹੇ, ਨਾ ਉਹਨਾਂ ਨੂੰ ਕੋਈ ਪੁੱਛਦਾ ਹੈਗਾ। ਲੇਕਿਨ ਜਿੱਥੇ ਵੀ ਸਾਡੇ ਨਾਲ ਜਾਦਸੀ ਹੋਈ ਹੈ, ਅੱਜ ਅਸੀਂ ਵੱਧ ਚੜ ਕੇ ਤੁਹਾਡੇ ਸਾਹਮਣੇ ਹੈਗੇ ਹਾਂ। ਇਸ ਕਰਕੇ ਆਪਾਂ ਇਹ ਦਿਨ ਸਾਡੇ ਮਨਾਉਣੇ ਬੜੇ ਜ਼ਰੂਰੀ ਨੇ। ਅੱਜ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ ਕਿ ਜਿਹੜੇ ਵੀ ਜੂਨ 1 2 3 4 6 ਜੂਨ ਤੱਕ ਜੋ ਵੀ ਸ਼ਹੀਦ ਹੋਏ ਨੇ ਉਹਨਾਂ ਨੂੰ ਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਰੱਖੇ ਔਰ ਚੜ੍ਹਦੀ ਕਲਾ 'ਚ ਰੱਖੇ, ਕੌਮ ਨੂੰ ਚੜ੍ਹਦੀ ਕਲਾ ਬਖਸ਼ੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਦੂਤ ਤਦ ਵਸ, ਕੀਤੇ ਕਾਲ ਕੰਟਕ ਮਾਰਿਆ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੋਣ ਤੇ ਪੁਨੀਤ ਕਹਿਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਤਰਤ ਮਹਾਤ। ਦਿਵਸ ਰਾਤ ਦੁਇ ਦਾਈ ਦਾਇਆ, ਖਿਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਪਹਿ ਅਰਦਾਸ। ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜੁਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੋ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਖ ਚਲਾਈ ਤੇ ਗਵਾਹੀ। ਦੇਖ ਕੇ ਅੰਡਠ ਕੀਤਾ